Hey everyone, welcome to Kenkast Show. आज अपना India's first classic physique pro विक्की सिंह भाजी ने गल की है। बहुत ही वधिया कॉन्वर्सेशन सी। इस कॉन्वर्सेशन बारे मैं ज़्यादा नहीं दसूँगा। आप बहुत ही डिफरेंट वेरिएशंस दे टॉपिक से गल की है, जिवें बॉडी बिल्डिंग, सिखिज़म, वैज डाइट ते नॉन वैज डाइट से की फर्क हुंदा है, एनाबोलिक्स दे की नुकसान ने, बहुत ही सारिया गल्ला, बचपन दियाँ यादा। बहुत ही हंबल ते बहुत ही काइंड नेचर है भाजी का। होप थानू ये वीडियो वधिया लगेगी। दिस इज़ कैनकास्ट बाय सोहंग राजपूत। वॉच द फुल वीडियो। थैंक्स। इंडियाज फर्स्ट IFBB क्लासिक प्रो फिजिक, की हाल है भाजी? चढ़ दी कला महाराज, बताना तुम बुलाया हूँ अपने चैनल पर, आपका मौका दिता। नहीं नहीं, थैंक यू भाजी, तुम साढ़े लिए टाइम कटिया। टाइम किमें हो तुम? वधिया, चढ़ दी कला, कृपा महाराज दी जी। किमें लग रहा कैनेडा? बड़ा वधिया, मैंने तो बड़ा मजा आता कैनेडा के। सरी साइड चल जाओ, इधर आ जाओ, मेरे तो दिल्ली बड़ा लगता, मैं तो गड्डी चलाई जाने। तुम उदा US के सिटीजन हो, राइट? हाँ जी, मैं न्यूयॉर्क रहना, तो US का सिटीजन हाँ। पर बॉर्न तुम पंजाब हुए? हाँ जी, पंजाब तो बोर्न। उतों कितों? उतों मेरा पिंड है जी वड्डी मियानी, टांडे के लागे डिस्ट्रिक्ट आना पैंता, हुशियारपुर है, जलंधर के भी लागे पै जाता है। ओके। इधर अमृतसर तो भी लागे, मतलब मिडल जे पै जाता काम। ओके। दुआबा साइड, दुआबा ब्लॉक। तो सब तो पहला मैं आही पुछूंगा तुहानू, तुहाडी स्टार्टिंग जर्नी कितों तुसी स्टार्ट कीता, क्यों बॉडी बिल्डिंग चूज की थी? मैं बाबा जी, मैं स्टार्ट किया, मैं हज तक भी याद है, मेरे डैड आए सी, पापा मेरे आए सी इंडिया, अमेरिका तो शुरू तो अमेरिका से, आप उन्होंने बेस से अमेरिका आके सैटल किए। मैं इदा कोई आके कोई इदा अपन करना, मैं ग्रीन कार्ड से अमेरिका आया सीधा। ओके। ठीक है जी, 2004 मैं आया ही पहली बार, पर उस तो पहले की गल जो मैं जिम दी, मैं तीजी क्लास में ही मैं याद है, हूँ तीजी का बच्चा ला लो गैस कि एज होगी वो, है ना, तो दूजी के तीजी शायद दूजी सी शायद, तो मेरे डैडी ना जिम तो आए, तो जाते जुदे नहीं उदे चल गए होने कितने, तो आए तो आके बैठे तो मैनू कहते बिक्की मज जिम गया ही, मैंने पता ही नहीं जिम क्या होता, पता हेल्थ क्लब सुने ही। हाँ, इंडिया च हेल्थ क्लब गई होता सी ना पहले, हेल्थ क्लब गए, मैं कहो की होंगे, तो कहते हेल्थ क्लब, मैं अच्छा, मैं ठीक है, मैं डैडी जी गए हेल्थ क्लब, मैं भी जावगा, मैं भी जिद पाती, मैं मैं जाना हेल्थ क्लब जाना, मैं भी जाना, मैं भी जाया करना। फिर साढ़े मुहल्ले ना सारे वड्डे भाजी जाते होंगे ही, भाजे भाजे लुकअप कर देना, जिन्होंने वड्डे भाजी तकड़े होंगे, जिन्होंने कहे भाजी गन्ना नहीं टुटन, गन्ना तोड़ दो, इदा के किन्ना काम कही दे, स्ट्रोंग साढ़े लिए सुपरमैन होंगे उस टाइम, जिवें मेरे लिए तुसी उस टाइम। चलो तो फिर ना वो जाते तो मैंने एक यार मैं भी जाया करना, मैं भी कराया करना, क्योंकि उदो इदा हों बाबा जी, उदो ना फोन फान इन्ने नहीं होंगे ही, उदो मुंडे ने ताश खेड ली, संडे को सारे कट्ठे होकर वेट लिफ्टिंग, उ घर संडे जिम बंद होंगे ही, तो घर ही ना सीमेंट के वेट बनाए होंगे ही, सीमेंट के ब्लॉक बना के टब्बल्स बनाए होंगे, सरिए पाए होंगे ही, तो उद्दे कपड़ा लपेट के उदने लाते रहते, जनून होंगे से पहले, तो मैंने होंगे कि मैं भी करना, तो फिर मैं उदू जाना शुरू करता सी, मैं दूजी तीजी च मैं जाना शुरू करता सी, उसके बाद फिर ना जिदा पता नहीं कहते एक मजा जहा ला पे उस चीज़ च, जा फिर सारे करते उ गेम भी घट हों, तो ऐसे कि कुछ करिए आप, मैं याद है कि मैं ही सारा उठाता हूँ बाबे, मैं तीजी चौथी चाहता ही, चौथी पंजवीं चला लो इन्ना कि पंजवीं छेवीं चाहवागा हद, तो आप शनि मैं कॉन्वेंट च पढ़े, तो शनि एतवार छुट्टी होंगी ही, तो मुहल्ले तो सारे वे पढ़ गए ही, तो जोड़े है ही थोड़े बहुते स्कूल जाना, तुम्हें पता पिंड किदा होंगे, वह सारा मैच आके सवेरे ठंड हों 4 बजे कि खेड चलीए, मतलब जनून शुरू तो ही खेडन का, कुछ करा दा स्पोर्ट्स जाना, तो बस उदू ही हौली हौली जर्नी स्टार्ट होगी, फिर पता नहीं लगा कि कदों है, मैं बॉडी बिल्डिंग भी करना पाया, समझ नहीं आई उस चीज़ की कभी। मोस्टली अपने पंजाबी ब्लड स्पोर्ट्स का ही है बाबा जी, बिल्कुल हैगा, इस कोई डाउट नहीं है, साढ़े जिहड़े जीन्स ने ना, जीन्स छड्डो जी सानू जिहड़ियां आप चीज़ां पढ़िया सुनिया कीतियां उह सानू गेमां करा दिंदियां, हुण जिन्ने पहलवान ते कबड्डी दे जां फिर इदां दे प्लेयर तुसीं देखो दुआबे ते मोस्टली माझे च ने किते वी नहीं, राइट, तकड़े तकड़े। हाँ। एक मैनू जस्सा पट्टी भाजी जिहड़े साडे, आप मैं उन्होंने पहली बार मिले ही अद कि मैं फैन हाँ भाई का, मैं उन्होंने कहा, मैं कहा भाई आप मिलते हैं ना, तो वह मिलन आए मैं इतने, मैं उत्थे गया ही अमृतसर, तो कहते ही घर आ जा, मैं कहा भाई घर नहीं आ सकता, मैंने काम में मर जा, मैं एयरपोर्ट किसी ड्रॉप करना, वो भाजी आप ही मिलन आ गए, तो आप स्टारबक्स चल गए, तो उत्थे वो बिल जो होंगे नहीं, मैं पे करता, मैं पे करता, तो मैं पे कर लगा, मैं नहीं भाई मैं करता, उन्हें भाई ने मेरा गुट फटा, भाई मैंने हिलन नहीं दिता, मैं जाम ही हो गया उत्थे,
ਮੈਂ ਕਿਹਾ ਆਪਣੇ ਆਪ 'ਚ ਮੈਂ ਤਕੜਾ ਹੀ, ਮੈਂ ਕਿਹਾ ਭਾਈ ਕਰ ਦਿਓ ਵੀ ਆਹ ਸਾਡੇ ਬਲੱਡ 'ਚ ਨਹੀਂ ਚੀਜ਼ਾਂ ਵਾ, ਆਪਾਂ ਬਹੁਤ ਤਕੜੇ ਹਾਂ, ਸਾਡੇ ਜੀਨਸ ਬੜੇ ਤਕੜੇ ਨੇ, ਸਾਡੇ 'ਚ ਜੰਗਾਂ ਜੁੱਧਾਂ ਤੋਂ ਆਏ ਹਾਂ ਆਪਾਂ, ਕੋਈ ਛੋਟੀ ਚੀਜ਼ ਥੋੜ੍ਹਾ, ਆਜ਼ਾਦੀਆਂ ਜਿੱਤੀਆਂ ਨੇ, ਲੜਾਈਆਂ ਲੜੀਆਂ ਨੇ, ਹੱਕ ਲਿੱਤੇ ਨੇ, ਉਹ ਚੀਜ਼ਾਂ ਤਾਂ ਵੀ ਖੂਨ 'ਚ ਨਹੀਂ, ਉਹ ਨਹੀਂ ਜਾਂਦੀਆਂ ਕਿਤੇ, ਉਹ ਖੂਨ 'ਚ ਹੀ ਰਹਿੰਦੀਆਂ। ਸਹੀ ਗੱਲ ਹੈ, ਜਿੱਦਾਂ ਹੁੰਦੀ ਨਹੀਂ ਕਿ ਐਂਗਜ਼ਾਇਟੀ ਡਿਪਰੈਸ਼ਨ ਕਈ ਵਾਰ ਕਹਿ ਨਹੀਂ ਦਿੰਦੇ ਫੈਮਿਲੀ 'ਚੋਂ ਲੱਗ ਜਾਂਦਾ, ਜੋ ਆਪਾਂ ਦੇਖੀ ਤਾਂ ਉਦਾਂ ਆਪਾਂ ਬਣਨੇ ਆ ਬਲੱਡ 'ਚ, ਜੋ ਆਪਾਂ ਦੇਖ ਕੇ ਬਣਨੇ, ਆਪਾਂ ਦੇਖੀਏ ਉਹ ਚੀਜ਼ਾਂ ਨੇ, ਵਾਰੀਅਰ ਵਾਰੀਅਰ ਮਾਈਂਡਸੈਟ। ਮੈਂ ਮੇਰੇ ਪ੍ਰੀ ਵਰਕਆਊਟ ਹੀ ਆ ਹੁੰਦੇ ਨੇ, ਮੈਂ ਕਥਾ ਲਾ ਰਹਾ ਨਹੀਂ ਕੋਈ ਜੰਗੀ ਕਥਾ, ਮੋਸਟਲੀ ਮੈਂ ਗਿਆਨੀ ਸ਼ੇਰ ਸਿੰਘ ਜੀ ਦੀ ਕੋਈ ਕਥਾ ਲਾ ਰਹਾ ਨਹੀਂ ਮਿਊਜ਼ਿਕ ਵਾਲੀ। ਮੈਂ ਤੁਹਾਨੂੰ ਦੱਸਦਾ ਨਾ, ਜਦੋਂ ਮੈਂ ਪਹਿਲੇ ਜਿੰਮ ਸਟਾਰਟ ਕੀਤਾ ਸੀ, ਉਦੋਂ ਆਪਾਂ ਜਿੰਮ ਜਾਈਦਾ ਸੀ, ਅਤੇ ਮੈਂ ਨਾ ਇੱਕ ਰਾਤ ਪਹਿਲੇ ਆਪਾਂ ਲੰਮੇ ਪਈਦਾ ਸੀ, ਫੋਨ ਹੁੰਦੇ ਨਹੀਂ ਸੀ, ਆਪਾਂ ਸੋਚੀ ਤਾਂ ਹੁੰਦਾ ਸੀ ਕੱਲ੍ਹ ਕੀ ਕਰਨਾ, ਕੱਲ੍ਹ ਪੂਰਾ ਦਿਨ ਕਿੱਦਾਂ ਕੱਢਣਾ, ਆਪਾਂ ਇੱਕ ਰਾਤ ਪਹਿਲੇ ਸੋਚ, ਮੈਂ ਆਪਣੀ ਗੱਲ ਕਰ ਰਿਹਾ, ਮੈਂ ਇੱਦਾਂ ਸੋਚਦਾ ਹੁੰਦਾ ਸੀ, ਅੱਛਾ ਕੱਲ੍ਹ ਸਵੇਰੇ ਓਕੇ ਮੈਂ 9 ਵਜੇ ਤੋਂ 9 ਵਜੇ ਤੱਕ ਕਾਰਡੀਓ ਕਰ ਲਵਾਂਗਾ, ਓਕੇ 9 ਵਜੇ ਫਿਰ ਮੇਰਾ ਸਕੂਲ ਹੈ, ਸਕੂਲ ਤੋਂ ਮੈਂ ਆਵਾਂਗਾ ਅਤੇ ਆ ਕੇ ਮੈਂ ਇੱਥੋਂ ਪ੍ਰੋ, ਮੇਰੇ ਕੋਲ ਨਾ ਇੱਕ ਨੋਟ ਵੀ ਪਿਆ ਸੀ, ਜਿਵੇਂ ਕੋਈ ਵੀਡੀਓ ਇੱਕ ਮੈਂ ਤੁਹਾਨੂੰ ਭੇਜਾਂਗਾ ਸ਼ਾਇਦ, ਦੋ ਹਜ਼ਾਰ ਅਤੇ 7-8 ਦਾ ਹੋਣਾ ਨੋਟ, ਮੈਂ ਉੱਥੇ ਲਿਖਿਆ ਕਿ ਮੈਂ 9 ਵਜੇ ਜਿੰਮ ਜਾਣਾ ਅਤੇ 9 ਵਜੇ ਮੇਰਾ ਪ੍ਰੋਟੀਨ ਸ਼ੇਕ ਹੋਣਾ, 9 ਤੋਂ 9 ਮੈਂ ਹੋਮਵਰਕ ਕਰਨਾ। ਉਦੋਂ ਉਹ ਲਿਖਿਆ ਵੀ ਕਿਤੇ ਅਤੇ ਰਿਪੋਰਟ ਕਾਰਡ ਨਹੀਂ ਆਉਂਦਾ, ਰਿਪੋਰਟ ਕਾਰਡ ਤਾਂ ਪੜ੍ਹਿਆ ਹੀ ਨਹੀਂ, ਉਹਨੇ ਰਿਪੋਰਟ ਕਰਕੇ ਉਹਦੇ ਪਿੱਛੇ ਲਿਖਤਾ, ਕਿਉਂਕਿ ਪਤਾ ਸੀ ਕਿ ਇਹੀ ਕਰਨਾ, ਪਤਾ ਨਹੀਂ ਸ਼ੁਰੂ 'ਚ ਹੀ ਕਿ ਮੈਨੂੰ ਇਹ ਨਹੀਂ ਪਤਾ ਕਿ ਮੈਂ ਇਹ 'ਚੋਂ ਪੈਸੇ ਬਣਾਉਣੇ ਨੇ, ਇਹ ਨਹੀਂ ਮੈਨੂੰ ਪਤਾ ਸੀ, ਪਰ ਮੈਨੂੰ ਇਹ ਪਤਾ ਸੀ ਕਿ ਮੈਂ ਇਹ ਚੀਜ਼ ਛੱਡ ਨਹੀਂ ਸਕਦਾ। ਅਤੇ ਫਿਰ ਕੰਪੀਟੀਸ਼ਨ ਖੇਡਣ ਦਾ ਕਦੋਂ ਸੋਚਿਆ? ਪਹਿਲਾਂ ਕੰਪੀਟੀਸ਼ਨ ਕੀਤਾ ਜੀ ਬਾਬਾ ਜੀ 2000 ਜੇ ਤਾਂ ਸਰਚ ਕੀਤਾ ਹੀ ਤਾਂ ਕਿਹਾ ਨੇ ਸਾਰਾ ਸਰਚ ਕੀਤਾ, ਅਤੇ ਮੇਰਾ ਪਹਿਲਾਂ ਨਹੀਂ ਸਰਚ ਕੀਤਾ ਹੋਣਾ, ਪਹਿਲਾਂ ਵਿਖਿਆ ਹੀ ਨਹੀਂ, ਪਹਿਲਾਂ ਤੁਹਾਨੂੰ ਵਿਖਿਆ ਨਹੀਂ ਹੋਣਾ, ਸਿਰਫ ਆ ਆਇਆ ਕਿ 2015 ਤੱਕ ਤੁਹਾਡੇ ਕੋਲ 9 ਮੈਡਲ। ਪਹਿਲਾਂ ਕਿਹੜਾ ਸੀ ਜਿਹੜਾ ਪਹਿਲਾਂ ਲੱਭੇ ਸੀ? ਉਹ ਸੀਗਾ ਕਿ ਤੁਸੀਂ 9 ਸਾਲ ਦੀ ਉਮਰ 'ਚ ਸ਼ੁਰੂ ਕਰਤਾ ਸੀਗਾ ਜਿੰਮ ਜੁੰਮ। ਹਾਂਜੀ, ਨਹੀਂ ਕੰਪੀਟੀਸ਼ਨ ਪਹਿਲਾਂ ਤੁਹਾਨੂੰ ਕਿਹੜਾ ਲੱਭਾ? ਨਹੀਂ ਮਿਲਿਆ ਕੰਪੀਟੀਸ਼ਨ, ਤੁਹਾਨੂੰ ਮਿਲਣਾ ਹੀ ਨਹੀਂ, ਮੈਂ ਕਹਿੰਦਾ ਦੱਸਿਆ ਹੀ ਨਹੀਂ ਇੱਦਾਂ ਦਾ ਕੀ ਸੀਗਾ ਜਿਹੜਾ ਤੁਸੀਂ ਦੱਸਿਆ? ਮਤਲਬ ਉਹ ਕੰਪੀਟੀਸ਼ਨ ਹੀ ਨਹੀਂ ਸੀ। ਅੱਛਾ, ਉੱਦਾਂ ਸੀ ਕਿ 2000 ਅਤੇ 2007 ਦੀ ਗੱਲ ਸੀ, 6-7 ਦੀ, ਉੱਥੇ ਮੈਨਹਟਨ 'ਚ ਹੀ ਉੱਥੇ ਕੰਪੀਟੀਸ਼ਨ ਸੀ, ਈਸਟਰਨ USA ਕਿ ਇੱਦਾਂ ਹੀ ਕੁਛ ਸੀ, ਮਤਲਬ NPC ਦਾ ਸ਼ੋਅ ਸੀ। ਓਕੇ, ਅਤੇ ਸਾਨੂੰ 4 ਦਿਨ ਪਹਿਲੇ ਪਤਾ ਲੱਗਾ, ਮਤਲਬ ਪਤਾ ਕੀ ਲੱਗਾ ਐਵੇਂ, ਮੈਂ ਅਤੇ ਮੇਰੇ ਕਜ਼ਨ ਸ਼ੋਅ ਕਰਦੇ ਆ, ਪਤਾ ਹੀ ਨਹੀਂ ਕੰਪੀਟੀਸ਼ਨ ਹੁੰਦਾ ਕੀ, ਟ੍ਰੈਨਿੰਗ ਵੀ ਹੁੰਦੀ, ਪਤਾ ਥੋੜ੍ਹਾ ਹੀ ਕੁਛ। ਅਤੇ ਉੱਥੇ ਇੱਕ ਜਿੰਮ 'ਚ ਨਾ ਇੱਕ ਬੋਡੀ ਬਿਲਡਰ ਆਉਂਦਾ ਸੀ, ਅਤੇ ਉਹ ਕਹਿੰਦਾ ਮੈਂ ਉਦੋਂ ਤਕੜਾ ਹੁੰਦਾ ਸੀ, ਵੱਡਾ ਹੁੰਦਾ, ਤਕੜਾ ਹੁੰਦਾ, ਖਾਂਦਾ ਪੀਂਦਾ ਮੈਂ ਰੱਜ ਕੇ, ਮੈਨੂੰ ਕਹਿੰਦਾ ਬ੍ਰੋ ਯੂ ਲੁੱਕ ਗੁੱਡ, ਮਤਲਬ ਵੱਡਾ ਤੂੰ ਨਾ, ਉਹਨੂੰ ਉਹ ਪਾਸੇ ਗਿਆ, ਮੈਂ ਕਿਹਾ ਮੈਂ ਕੰਪੀਟੀਸ਼ਨ ਕਰ ਲਵਾਂਗਾ 4 ਦਿਨ ਤੱਕ, ਕਹਿੰਦਾ ਅੱਛਾ, ਕਹਿੰਦਾ ਲੋਡਿੰਗ ਸਟਾਰਟ ਹੋ ਗਈ, ਮੈਂ ਕਿਹਾ ਉਸ ਟਾਈਮ ਪਤਾ ਨਹੀਂ ਹੁੰਦਾ, ਇੱਦਾਂ ਹੁੰਦਾ, ਕਹਿੰਦਾ ਇੱਦਾਂ ਹੁੰਦਾ ਕਿ ਚਿਕਨ ਰਾਈਸ ਖਾਣਾ ਹੁੰਦਾ, ਇੱਦਾਂ ਕਰਨਾ ਹੁੰਦਾ, ਮੈਂ ਕਿਹਾ ਅੱਛਾ ਚਿਕਨ ਰਾਈਸ ਖਾਣਾ ਹੁੰਦਾ, ਮੈਂ ਰੋਟੀ ਗ੍ਰੀਕ ਹੀ ਨਹੀਂ ਹੁੰਦੀ ਚਿਕਨ ਰਾਈਸ, ਚਿਕਨ ਦੇ ਉੱਤੇ ਥਾਈ ਵਾਲਾ ਚਿਕਨ ਹੁੰਦਾ ਅਤੇ ਰਾਈਸ ਹੁੰਦੇ ਤੇਲ ਵਾਲੇ, ਤੋਂ ਉੱਤੇ ਕਰੀਮ ਪਾਈ ਹੁੰਦੀ, ਕਹਿੰਦਾ ਦਿਨ 'ਚ 5-6 ਵਾਰ ਤੁਹਾਨੂੰ ਇੱਦਾਂ ਖਾਣਾ ਹੁੰਦਾ, ਤੈਨੂੰ ਪਤਾ ਨਹੀਂ? ਮੈਂ ਕਹਿੰਦਾ ਨਹੀਂ, ਕਹਿੰਦਾ ਇੱਦਾਂ ਤਾਂ ਕਰਨਾ ਹੁੰਦਾ, ਮੈਂ 5-6 ਵਾਰ ਚਿਕਨ ਰਾਈਸ ਖਾਈ ਜਾਵਾਂ ਉਹ ਰੇਹੜੀ ਵਾਲੇ, ਪਤਾ ਨਹੀਂ ਸੀ ਨਾ। ਅਤੇ ਕੰਪੀਟੀਸ਼ਨ ਕਰਨ ਚੱਲ ਗਏ, ਪਤਾ ਵੀ ਨਹੀਂ ਟ੍ਰੈਨਿੰਗ ਹੁੰਦੀ ਉਹ, ਤਾਂ ਚਲੋ ਉਹਨਾਂ ਨੇ ਉੱਥੇ ਪ੍ਰੋਵਾਈਡ ਕਰਤੀ, ਆਪਾਂ ਲਾ ਲਈ ਪ੍ਰੋਟੈਨ ਜੀ, ਨਹੀਂ ਪ੍ਰੋਟੈਨ ਨਹੀਂ, ਕਿਹੜੀ ਡ੍ਰੀਮ ਟੈਨ ਹੁੰਦੀ ਸੀ ਉਦੋਂ, ਡ੍ਰੀਮ ਟੈਨ ਜੀ ਲਾ ਕੇ ਸ਼ੋਅ ਸ਼ਾਇ ਕਰ ਲਿਆ, ਉਦੋਂ ਪਹਿਲਾਂ ਕੀਤਾ ਇਹ ਸ਼ੋਅ, ਪਰ ਉਸ ਤੋਂ ਬਾਅਦ ਫਿਰ ਪਤਾ ਲੱਗਿਆ ਨਹੀਂ ਕਿ ਸ਼ੋਅ ਇੱਦਾਂ ਨਹੀਂ ਹੁੰਦੇ। ਉਹਦੇ 'ਚ ਤੁਹਾਡਾ ਕੀ ਰਿਜ਼ਲਟ ਆਇਆ ਸੀਗਾ? ਪਤਾ, ਮੇਰਾ ਕਜ਼ਨ 4th ਆਇਆ, ਮੈਂ 5th ਆਇਆ ਸੀ। ਓਕੇ, ਇੱਦਾਂ ਹੀ ਕੁਛ, ਅਤੇ ਉਹ ਤਾਂ ਇੱਦਾਂ ਹੀ ਜਿੱਦਾਂ ਹੁਣ ਆਊਟ ਆਫ ਸ਼ੇਪ ਆ, ਇੱਦਾਂ ਹੀ ਚੱਲ ਗਏ ਸੀ, ਉਦੋਂ ਕੋਈ ਇੱਦਾਂ ਥੋੜ੍ਹਾ ਹੀ ਕਿ ਆਪਾਂ ਪ੍ਰੈਪ ਕੀਤੀ, ਪ੍ਰੈਪ ਤਾਂ ਪਤਾ ਹੀ ਨਹੀਂ ਕਿ ਪ੍ਰੈਪ ਹੁੰਦੀ ਕੀ ਹੈ, ਕੁਛ ਪਤਾ ਹੀ ਨਹੀਂ। ਉਹਦੇ ਬਾਅਦ ਪਤਾ ਲੱਗਾ ਕਿ ਨਹੀਂ ਇੱਦਾਂ ਨਹੀਂ ਹੁੰਦਾ, ਇਹਦਾ ਇੱਕ ਤਰੀਕਾ ਹੈ ਕਰਨ ਦਾ, ਆਹ ਨਹੀਂ ਹੁੰਦਾ ਕਿ ਮੂੰਹ ਚੱਕ ਕੇ ਚੱਲ ਗਏ, ਹੈ ਨਾ। ਹੁਣ ਜਿਹੜੇ ਕਈ ਆਉਂਦੇ ਨੇ ਨਾ, ਜਿੱਦਾਂ ਆਪਾਂ ਕਈ ਕੰਪੀਟੀਸ਼ਨ ਦੇਖਦੇ, ਕਈ ਆਊਟ ਆਫ ਸ਼ੇਪ ਆਉਂਦੇ ਇੰਡੀਆ 'ਚ ਵੀ, ਮਤਲਬ ਕਿ ਉਹਨਾਂ 'ਤੇ ਹੱਸਣਾ ਨਹੀਂ ਚਾਹੀਦਾ, ਮੈਂ ਕਹਾਂਗਾ ਕਿ ਠੀਕ ਆ, ਪਰ ਉਹਨਾਂ ਨੂੰ ਸਮਝਾ ਦੇਣਾ ਚਾਹੀਦਾ ਕਿ ਇਹਦੇ ਨਾਲ ਇੱਕ ਤਰੀਕਾ ਹੁੰਦਾ ਕਰਨ ਦਾ। ਓਕੇ, ਹੁਣ ਜਿੱਦਾਂ ਆਪਾਂ ਕੰਪੀਟੀਸ਼ਨ ਕਰਾਈ ਦਾ, ਜੀਤ ਕਲਾਸਿਕ ਦਾ ਨਾਮ ਤੋਂ ਸ਼ੁਰੂ ਕੀਤਾ ਲਾਸਟ ਈਅਰ, ਇਸ ਸਾਲ ਆਪਾਂ ਅਗਲੇ ਸਾਲ ਫਿਰ ਕਰਾਉਣਾ ਫੈਬਰੁਅਰੀ 'ਚ। ਹੁਣ ਉੱਥੇ ਸਾਡੀ ਇਹ ਕੰਡੀਸ਼ਨ ਹੈ ਕਿ ਤੁਹਾਨੂੰ ਸ਼ੇਪ 'ਚ ਆਉਣਾ ਪੈਣਾ, ਕੰਪੀਟੀਸ਼ਨ ਫ੍ਰੀ ਹੈ, ਤੁਹਾਨੂੰ ਸਟੇ ਵੀ ਫ੍ਰੀ, ਖਾਣਾ ਪੀਣਾ ਫ੍ਰੀ, ਤੁਹਾਨੂੰ ਡਾਇਟ ਵੀ ਫ੍ਰੀ, ਤੁਹਾਨੂੰ ਸਭ ਕੁਛ ਫ੍ਰੀ। ਓਕੇ, ਅਤੇ ਜਿਹੜੇ ਦੂਰੋਂ ਆਉਣਗੇ, ਜਿਹਨਾਂ ਨੂੰ ਲੋਡ ਹੋਏਗੀ, ਉਹਨਾਂ ਨੂੰ ਆਪਾਂ ਟਰਾਂਸਪੋਰਟੇਸ਼ਨ ਦੇ ਵੀ ਪੈਸੇ ਦਾਂਗੇ, ਸਭ ਕੁਛ ਫ੍ਰੀ ਹੈ, ਪਰ ਸ਼ੇਪ 'ਚ ਆਓ। ਸ਼ੇਪ 'ਚ ਆਉਣ ਦਾ ਮਤਲਬ ਤੁਹਾਡੇ ਐਬਸ ਉਬਸ ਵਿਜ਼ੀਬਲ ਹੋਣੇ ਚਾਹੀਦੇ ਥੋੜ੍ਹਾ ਬਹੁਤਾ, ਆ ਨਹੀਂ ਕਿ ਫ੍ਰੀ 'ਚ ਹੀ ਰੋਟੀ ਵੀ ਮਿਲਣ ਦੀ, ਆਨੰਦ ਵੀ ਮਿਲ, ਚਲ ਘੁੰਮੀ ਜਾਂਦੇ ਆ, ਉਹ ਕੰਮ ਨਹੀਂ ਆਪਾਂ ਕਰੇ। ਅਤੇ ਉਸ ਤੋਂ ਬਾਅਦ ਪਤਾ ਲੱਗਾ ਨਾ ਕਿ ਇੱਕ ਤਰੀਕਾ, ਫਿਰ ਉਸ ਪਤਾ ਲੱਗਾ, ਓਕੇ, ਫਿਰ ਥੋੜ੍ਹੀ ਬਹੁਤੀ ਸਟੱਡੀ ਕੀਤੀ, ਜਿੰਨਾ ਕੁਦੋਂ ਇੰਟਰਨੈਟ ਹੁੰਦਾ ਉਹਦੀ, ਇੰਨਾ ਇੰਟਰਨੈਟ ਤਾਂ ਹੁੰਦਾ ਨਹੀਂ, ਲਾਇਬ੍ਰੇਰੀ 'ਚ ਜਾਣਾ ਪੈਂਦਾ ਸੀ ਇੰਟਰਨੈਟ ਵਾਸਤੇ, ਇੰਟਰਨੈਟ 'ਤੇ ਥੋੜ੍ਹਾ ਜਿਹਾ ਪੜ੍ਹਿਆ, ਅੱਛਾ ਠੀਕ ਹੈ, ਹਾਂਜੀ ਉਹ ਪ੍ਰੋਟੀਨ ਖਾਣ ਨਾਲ ਬੋਡੀ ਬਣਦੀ ਜੀ, ਜੇ ਕਟਲਰ ਦੀ ਇੱਦਾਂ ਬਣੀ, ਹਾਂਜੀ ਪ੍ਰੋਟੀਨ ਖਾਣ ਨਾਲ ਬਣ ਜਾਓ, ਉਹਦੇ ਬਾਅਦ 'ਚ ਪਤਾ ਲੱਗਾ ਕਿੱਦਾਂ ਬਣਦੀ,
ਤੇ MHP ਦਾ ਹੀ ਮੈਂ ਪਹਿਲੇ ਸਾਲ ਨਾਲ ਪਹਿਲੇ ਲਿੱਤਾ ਸੀ ਗੇਨਰ ਉਦੋਂ ਗੇਨਰ ਜਿੱਦਾਂ ਹੁਣ ਨਹੀਂ ਮੈਨੂੂੰ ਮੁੰਡੇ ਪੁੱਛਦੇ ਕਿ ਭਾਜੀ ਕਿਹੜਾ ਗੇਨਰ ਖਾਈ ਗੇਨਰ ਨਹੀਂ ਖਾਣਾ ਉਹਦੇ ਪ੍ਰੋਟੀਨ ਖਾਣੀ ਹੁੰਦੀ ਓਕੇ ਮੈਂ ਅੱਜ ਤੱਕ ਵੀ ਇਹੀ ਕਹਿੰਦਾ ਕਿ ਗੇਨਰ ਨਹੀਂ ਖਾਣਾ ਮੈਂ ਕਦੀ ਵੀ ਰਿਕਮੈਂਡ ਨਹੀਂ ਕਰਦਾ ਪਤਾ ਨਹੀਂ ਕਿਉਂ ਵੇਟ ਗੇਨਰ ਮੈਂ ਆਪ ਉਦੋਂ ਖਾਧੇ ਨੇ ਪਰ ਨਹੀਂ ਉਹ ਨਹੀਂ ਰਿਕਮੈਂਡ ਕਰਦਾ ਪ੍ਰੋਟੀਨ ਖਾਓ ਪਰ ਨੈਚੁਰਲ ਸੋਰਸ ਬਾਕੀ ਜਿੰਨੇ ਵਧਾ ਸਕਦੇ ਵਧਾਓ ਫਿਰ ਉਸ ਤੋਂ ਬਾਅਦ ਫਿਰ ਆਪਾਂ ਤਰੀਕਾ ਪਤਾ ਲੱਗਾ ਓਕੇ 4 ਮਹੀਨੇ ਦੀ ਪ੍ਰੈਪ ਹੁੰਦੀ ਪ੍ਰੈਪ ਇੱਦਾਂ ਕਰਨੀ ਹੁੰਦੀ ਜੇ ਫਿਰ ਉਸ ਦੇ ਬਾਅਦ 'ਚ ਮੈਂ ਫੁੱਲ ਔਨ ਆਹ ਚੀਜ਼ ਆ ਗਿਆ ਕਿਉਂਕਿ ਪਤਾ ਨਹੀਂ ਕਦੋਂ ਮੈਨੂੰ ਇੱਦਾਂ ਹੀ ਕਿ ਮੈਂ ਜਿੱਤਣਾ ਮਾੜੀ ਚੀਜ਼ ਹੈ ਵਧੀਆ ਵੀ ਹੈ ਪਰ ਮਾੜੀ ਹੈ ਇੱਕ ਜਜ਼ਬਾ ਜਿਹਾ ਲੱਗ ਜਾਂਦਾ ਹੈ ਮਤਲਬ ਵਧੀਆ ਵੀ ਇੱਕ ਪਾਸਿਓਂ ਕਿ ਜਿੱਦਾਂ ਹੁਣ ਮੇਰੀ ਫੈਮਿਲੀ ਵੈਲ ਆਫ ਸੀ ਸਾਰਾ ਕੁਛ ਸਹੀ ਮੈਂ ਨਸ਼ਿਆਂ 'ਚ ਇੱਦਾਂ ਪੈ ਸਕਦਾ ਸੀ ਹਾਂਜੀ ਬੋਡੀ ਬਿਲਡਿੰਗ ਨੇ ਮੈਨੂੰ ਪੈਣ ਨਹੀਂ ਦਿੱਤਾ ਜਿੰਨੇ ਪੈਸੇ ਆਉਂਦੇ ਸੀ ਪ੍ਰੋਟੀਨ 'ਤੇ ਲਾ ਦਈਦੇ ਸੀ ਸਪਲੀਮੈਂਟ 'ਤੇ ਲਾ ਦਈਦੇ ਹੁੰਦੇ ਸੀ ਕੱਪੜੇ ਵੀ ਨਹੀਂ ਖਰੀਦਣੇ ਮਾੜਾ ਕੀ ਹੈ ਕੀ ਇਹਦੇ 'ਚ ਤੁਸੀਂ ਕਿਹਾ ਚੰਗਾ ਵੀ ਆ ਮਾੜਾ ਮੈਂ ਜਾਂਦੀ ਨਾ ਬੰਦੇ 'ਚ ਮੈਂ ਪਰ ਆਪਣੇ ਮਨ ਚ ਰੱਖਣੀ ਕਿ ਮੈਂ ਉਹਨੂੰ ਹਰਾਉਣਾ ਮੈਨੂੰ ਚੀਜ਼ ਫਿਰ ਮਾੜੀ ਲੱਗਣ ਲੱਗ ਪਈ ਤੇ ਪਰ ਹਾਂ ਜੇ ਕੋਈ ਅੱਗੂ ਆਇਆ ਕਿ ਆਹ ਲੜ ਕੇ ਦੇਖ ਫਿਰ ਉਹ ਗੱਲ ਹੋ ਰਹੀ ਫਿਰ ਲੜ ਲਾਂਗੇ ਫਿਰ ਕਰ ਲਾਂਗੇ ਫਿਰ ਜਾਣ ਦੀ ਬਾਜੀ ਲਾ ਦਾਂਗੇ ਪਰ ਉਹ ਕਿ ਆਪ ਆਪਣੇ ਆਪ 'ਚ ਲੈ ਕੇ ਆਉਣੀ ਉਹ ਚੀਜ਼ ਫਿਰ ਜਿੱਦਾਂ ਹੰਕਾਰ ਜਿਹਾ ਬਣਨ ਲੱਗ ਪਿਆ ਜਿੱਤੇ ਜਾਂਦਾ ਬੰਦਾ ਨਾ ਉਹ ਚੀਜ਼ ਜਿਹੜੀ ਚੀਜ਼ਾਂ ਤੋਂ ਆਪਾਂ ਦੂਰ ਜਾਣਾ ਚਾਹੁੰਦੇ ਉਹ ਚੀਜ਼ਾਂ ਦੇ ਲਾਗੇ ਆਉਣ ਲੱਗ ਪੈਂਦੇ ਆ ਫਿਰ ਮਤਲਬ ਕਿ ਮੈਂ ਬਾਬਾ ਜੀ ਮੈਂ ਨਾ ਥੋੜ੍ਹੀ ਮੈਂ ਹਰ ਚੀਜ਼ ਨਾ ਆਪਣੇ ਜਦੋਂ ਬੋਡੀ ਬਣਾ ਲਓ ਮੈਂ ਥੋੜ੍ਹੇ ਵੱਖਰੇ ਤਰੀਕੇ ਨਾਲ ਇਹਨੂੰ ਦੇਖਣਾ ਸਿਰਫ ਮੈਨੂੰ ਮਨੀ ਮੇਕਿੰਗ ਚੀਜ਼ ਨਹੀਂ ਦੇਖਦਾ ਮੈਨੂੰ ਸ਼ੋ ਵਿਨਿੰਗ ਚੀਜ਼ ਨਹੀਂ ਦੇਖਦਾ ਇਹ 'ਚ ਬੜਾ ਕੁਛ ਹੈ ਬੋਡੀ ਬਿਲਡਿੰਗ 'ਚ ਇਹ 'ਚ ਇਹ ਬੜੀ ਲਿਮਿਟਡ ਕਰਤੀ ਲੋਕਾਂ ਨੇ ਬੋਡੀ ਬਿਲਡਿੰਗ ਨੂੰ ਕਿ ਬੋਡੀ ਬਣਾ ਲਓ ਕੰਪੀਟੀਸ਼ਨ ਜਿੱਤ ਲਓ ਐਬਸ ਕੱਢ ਲਓ ਤੁਹਾਡੇ ਵੇਖਣ ਦਾ ਕੀ ਤਰੀਕਾ ਹੈ ਸਾਰਾ ਕੁਛ ਇਹਦੇ 'ਚ ਤੂੰ ਨਾ ਤੂੰ ਦੱਸੋ ਕੀ ਨਹੀਂ ਇਹਦੇ 'ਚ ਤੁਹਾਨੂੰ ਪਰਿਵਾਰ 'ਚ ਰਹਿਣਾ ਆ ਜਾਂਦਾ ਡਿਸਿਪਲਿਨ ਆ ਜਾਂਦਾ ਤੁਹਾਨੂੰ ਖਾਣ ਪੀਣ ਦੀ ਅਕਲ ਆ ਜਾਂਦੀ ਤੁਹਾਨੂੰ ਰਹਿਣ ਦੀ ਅਕਲ ਆ ਜਾਂਦੀ ਤੁਹਾਨੂੰ ਸੌਣ ਦੀ ਅਕਲ ਆ ਜਾਂਦੀ ਤੁਹਾਨੂੰ ਪਾਣੀ ਪੀਣ ਦਾ ਪਤਾ ਲੱਗ ਜਾਂਦਾ ਤੁਹਾਨੂੰ ਕਿਹੜੀ ਚੀਜ਼ ਦਾ ਨਹੀਂ ਪਤਾ ਲੱਗਦਾ ਮਾਈਂਡ ਕੰਟਰੋਲ ਤੁਸੀਂ ਕੁਛ ਵੀ ਕਰ ਸਕਦੇ ਹੋ ਕੁਛ ਵੀ ਕਰ ਸਕਦੇ ਹੋ ਇਹ 'ਚ ਸੌਣਾ ਵੀ ਇੱਕ ਜੋਬ ਹੈ ਤੁਹਾਨੂੰ ਕਿੰਨੇ ਘੰਟੇ ਸੌਣਾ ਸਟੱਡੀ ਕਰਨੀ ਆਪਣੇ ਸਰੀਰ ਦਾ ਪਤਾ ਕਰਨਾ ਜਿੰਨਾ ਇੱਕ ਬੋਡੀ ਬਿਲਡਰ ਇੱਕ ਚੰਗੇ ਬੋਡੀ ਬਿਲਡਰ ਨੂੰ ਜਿੰਨਾ ਆਪਣੇ ਸਰੀਰ ਦਾ ਪਤਾ ਹੁੰਦਾ ਨਾ ਉਹ ਕਿਸੇ ਨੂੰ ਨਹੀਂ ਪਤਾ ਹੁੰਦਾ ਅਤੇ ਆ ਚੀਜ਼ਾਂ ਤੁਹਾਨੂੰ ਬੜਾ ਕੁਛ ਸਿਖਾਉਂਦੀਆਂ ਹੁਣ ਦੇਖੋ ਜਿਹੜਾ ਬੰਦਾ ਮੈਂ ਆਰਮੀ 'ਚ ਵੀ ਮੇਰਾ ਜਾਣ ਦਾ ਮਨ ਸੀ ਮੈਂ ਗਿਆ ਵੀ ਸੀ 2 ਸਾਲ ਪੜ੍ਹਾਈ ਪੜ੍ਹੂਈ ਵੀ ਕੀਤੀ 2 ਸਾਲ ਨਹੀਂ 2-3 ਮਹੀਨੇ ਮੇਰਾ ਬੜਾ ਮਨ ਸੀ ਅਤੇ ਕਪੂਰਥਲੇ ਤੁਹਾਡੇ ਤੁਸੀਂ ਕਪੂਰਥਲੇ ਤੁਸੀਂ ਅੰਮ੍ਰਿਤਸਰ ਤੋਂ ਓਕੇ ਕਪੂਰਥਲੇ ਮੈਂ ਕਿਹਨਾਂ ਲੱਗੇ ਸ਼ਾਇਦ ਉਹ ਹੀ ਹਾਂ ਅਤੇ ਉੱਥੇ ਅਕੈਡਮੀ ਵੀ ਸੀ ਕੋਈ ਅਕੈਡਮੀ ਆਰਮੀ ਦੀ ਹੈਗੀ ਨਾ ਕਪੂਰਥਲੇ ਹਾਂਜੀ ਹੈਗਾ ਨਾ ਮੈਂ ਉੱਥੇ ਜਾਣ ਦੀ ਵੀ ਟਰਾਈ ਕੀਤੀ ਬਾਅਦ 'ਚ ਇੰਨਾ ਫਿਰ ਉਹ ਪੜ੍ਹਾਈ ਪੜ੍ਹੂਈ ਨਹੀਂ ਹੋਈ ਉਹ 'ਚ ਟੈਸਟ ਟੁਸਟ ਦੇਣੇ ਪੈਂਦੇ ਉਹ ਨਹੀਂ ਹੋਈ ਪਰ ਜਜ਼ਬਾ ਸੀ ਕਿ ਆਰਮੀ 'ਚ ਜਾਣਾ ਇੰਡੀਅਨ ਆਰਮੀ 'ਚ ਜਾਵਾਂਗੇ ਹੱਸ ਤੱਕ ਵੀ ਆ ਗਿਆ ਮੇਰਾ ਦਾਦਾ ਆਰਮੀ 'ਚ ਹੀ ਆਪਣੇ ਪੰਜਾਬੀ ਤਾਂ ਮਹਾਰਾਜ ਸਾਡੇ ਆਪਾਂ ਤਾਂ ਜਾਈਦਾ ਆਰਮੀ 'ਚ ਹੈ ਨਾ ਉਹ ਤਾਂ ਮੈਂ ਦੱਸਿਆ ਸ਼ੁਰੂ ਤੋਂ ਇੱਦਾਂ ਉਹ ਵੀ ਕੀਤਾ ਫਿਰ ਮੈਂ ਇੱਥੇ ਆ ਕੇ ਅਮੈਰੀਕਨ ਫੁੱਟਬਾਲ ਵੀ ਖੇਡਿਆ ਰਗਬੀ ਜਿਹੜਾ ਅਮੈਰੀਕਨ ਫੁੱਟਬਾਲ ਉਹ ਵੀ ਖੇਡਿਆ ਮੈਨੂੰ ਪਤਾ ਸੀ ਕਿ ਮੈਂ ਸਪੋਰਟਸ ਵਾਲੇ ਫਿਰ ਮੈਂ ਬੜਾ ਕੁਛ ਕਰਕੇ ਦੇਖਿਆ ਫਿਰ ਮੈਂ ਦੇਖਿਆ ਨਹੀਂ ਬੋਡੀ ਬਿਲਡਿੰਗ ਮੈਂ ਕਰ ਸਕਦਾ ਇਹ 'ਚ ਮੇਰਾ ਵਧੀਆ ਦਿਲ ਲੱਗਦਾ ਨਾਲ ਇਹਦੇ 'ਚ ਮੈਨੂੰ ਪਤਾ ਮੈਂ ਕੀ ਆਪਣੇ ਆਪਣਾ ਕਰਨਾ ਜਿੱਦਾਂ ਮੈਂ ਇਹਨੂੰ ਇੰਡੀਵਿਜੁਅਲ ਸਪੋਰਟ ਤਾਂ ਨਹੀਂ ਕਹਿੰਦਾ ਪਰ ਹੈ ਇੰਡੀਵਿਜੁਅਲ ਜੀ ਕਾਇੰਡ ਆਫ ਲਾ ਲਓ ਸ਼ੁਰੂਆਤ ਆਪਾਂ ਇਕੱਲੇ ਕਰਨੇ ਹਾਂ ਬਸ ਜਿੱਦਾਂ ਹੁਣ ਤੁਸੀਂ ਮਿਲ ਗਏ ਭਾਜੀ ਮਿਲ ਗਏ ਹੋਰ ਬੰਦੇ ਮਿਲ ਗਏ ਜਿੱਦਾਂ ਹੁਣ ਮੈਂ ਜਿੰਮਾਂ 'ਚ ਜਾਂਦਾ ਮੈਨੂੰ ਮੁੰਡੇ ਮਿਲਦੇ ਬਾਹਰ ਜਾਂਦਾ ਮੁੰਡੇ ਮਿਲਦੇ ਉਹਨਾਂ ਕਰਕੇ ਗੇਮ ਹੋਈ ਜਾਂਦੀ ਵੀ ਹਾਂਜੀ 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 ਦਿਲ ਲੱਗਿਆ ਰਹਿੰਦਾ ਪਿਆਰ ਦਿੰਦੇ ਨੇ ਤੁਹਾਡੀ ਕਈ ਵੀਡੀਓਜ਼ ਵੇਖੀ ਸੀ ਜੁਨੇਦ ਭਾਜੀ ਨਾਲ ਹੱਸਦੇ ਖੇਡਦੇ ਰਹਿੰਦੇ ਹੁਣ ਪਿਆਰ ਮਿਲਦਾ ਨਾ ਹੁਣ ਚੀਜ਼ਾਂ ਹੋਰਾਂ ਲੱਗ ਪਈਆਂ ਮਤਲਬ ਕਿ ਬਸ ਚੱਲਣ ਡਿਆ ਬੜਾ ਵਧੀਆ ਹਾਂਜੀ ਇਹ ਸਾਨੂੰ ਇੱਕ ਜ਼ਿੰਦਗੀ ਜੀਣ ਦਾ ਨਾ ਤਰੀਕਾ ਸਿਖਾ ਦਿੰਦੀ ਬੋਡੀ ਬਿਲਡਿੰਗ ਇਹਦੇ ਕਰਕੇ ਸਾਨੂੰ ਹੋਰ ਬੜੀ ਚੀਜ਼ਾਂ ਸੌਖ ਆ ਜਾਂਦੀ ਸਾਨੂੰ ਆਪਣਾ ਮਨ ਮਾਰਨਾ ਆ ਜਾਂਦਾ ਹਰ ਚੀਜ਼ ਤੋਂ ਜਿੱਦਾਂ ਮੇਰੀ ਕੁੜੀ ਦਾ ਪਹਿਲਾ ਬਰਥਡੇ ਸੀ ਮੇਰਾ ਕੰਪੀਟੀਸ਼ਨ 2019 ਵਾਲੀ ਤਿਆਰੀ ਸੀ ਅਤੇ ਪਹਿਲਾ ਬਰਥਡੇ ਸੀ ਮੈਂ ਨਹੀਂ ਮਨਾਇਆ ਪਹਿਲਾ ਫਾਦਰਸ ਡੇ ਸੀ ਮੈਂ ਨਹੀਂ ਮਨਾਇਆ ਬੜਾ ਕੁਛ ਇੱਦਾਂ ਦਾ ਪਹਿਲਾ ਜਿਹੜਾ ਮੈਂ ਨਹੀਂ ਮਨਾਇਆ ਮੇਰੀ ਮੰਮਾ ਮੈਨੂੰ ਕਹਿੰਦੇ ਥੋੜ੍ਹਾ ਜਿਹਾ ਮੇਰੀ ਮੰਮੀ ਨੇ ਮੇਰੀ ਬੜੀ ਸਪੋਰਟ ਕੀਤੀ ਮੇਰੀ ਵਾਈਫ ਨੇ ਮੇਰੀ ਬੜੀ ਸਪੋਰਟ ਕੀਤੀ ਮੇਰੀ ਪੂਰੀ ਫੈਮਿਲੀ ਨੇ ਮੇਰੀ ਭੈਣ ਨੇ ਸਾਰਿਆਂ ਨੇ ਬੜੀ ਸਪੋਰਟ ਕੀਤੀ ਹੈ ਗੇਮ 'ਚ ਮੇਰੀ ਮੰਮੀ ਕਹਿੰਦੀ ਇੰਨਾ ਜੀਪ ਤਾਂ ਲਾ ਲਾ ਕੀ ਫਰਕ ਪੈਂਦਾ ਮੈਂ ਕਿਹਾ ਤਾਂ ਹੀ ਤਾਂ ਲਾਉਣਾ ਨਹੀਂ ਕਿਉਂਕਿ ਫਰਕ ਨਹੀਂ ਪੈਂਦਾ ਸੈਕਰੀਫਾਈਜ਼ ਕਰਨਾ ਆ ਜਾਂਦਾ ਮੈਂ ਕੋਟ ਪੜ੍ਹਿਆ ਸੀਗਾ ਕਿ ਜੇ ਤੁਸੀਂ ਬਿਜ਼ਨਸ ਕਰਨਾ ਚਾਹੁੰਦੇ ਹੋ ਜਾਂ ਬਹੁਤ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਪਹਿਲਾਂ ਜਿਮ ਜਾ ਕੇ ਡਿਸਿਪਲਿਨ ਤਰੀਕੇ ਦੇ ਨਾਲ ਫਿਜ਼ੀਕ ਬਣਾ ਕੇ ਦਿਖਾਓ ਜੇ ਤੁਸੀਂ ਉਹ ਕਰ ਲਿਆ
ਫਿਰ ਤੁਸੀਂ ਆਰਾਮ ਨਾਲ ਬਿਜ਼ਨਸ ਕਰ ਸਕਦੇ ਹੋ। ਬਿਲਕੁਲ, ਜੇ ਤੁਸੀਂ ਉਹ ਨਹੀਂ ਕਰ ਪਾਏ ਫਿਰ ਤੁਸੀਂ ਬਿਜ਼ਨਸ ਵੀ ਨਹੀਂ ਕਰ ਸਕਦੇ, ਕਿਉਂਕਿ ਉਹਦੇ 'ਚ ਵੀ ਡਿਸਿਪਲਿਨ, ਮਾਈਂਡ ਸਟਰੋਂਗ, ਅਪ ਐਂਡ ਡਾਊਨ, ਜੋ ਕਿ ਸਾਰਾ ਕੁਝ ਆਪਾਂ ਨੂੰ ਜਿਮ 'ਚ ਵੇਖਣ ਨੂੰ ਮਿਲਦਾ, ਉੱਥੇ ਵੀ ਵੇਖਣਾ ਪੈਂਦਾ। ਬਿਲਕੁਲ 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 100%, ਮਤਲਬ ਕਿ ਇਹ ਚੀਜ਼ ਨਾਲ ਤੁਸੀਂ ਕੁਛ ਵੀ ਕਰ ਸਕਦੇ ਹੋ। ਆਹ ਚੀਜ਼ ਬੰਦਾ ਈਵਨ ਜੇ ਟੈਕਸੀ ਵੀ ਚਲਾਉਣ ਰਿਹਾ ਉਹਨੂੰ ਵੀ ਸੇਮ ਚੀਜ਼ ਡਿਸਿਪਲਿਨ 'ਚ ਰਹਿਣਾ ਪੈਂਦਾ। ਸਵੇਰੇ 3 ਵਜੇ ਉਹਨੂੰ ਰਜਾਈ ਚੱਕ ਕੇ ਮਾਰਨੀ ਪੈਂਦੀ। ਮੈਂ ਟੈਕਸੀ ਚਲਾਈ 5 ਸਾਲ, ਨਿਊਯਾਰਕ 'ਚ ਮੈਂ ਯੈਲੋ ਕੈਬ ਚਲਾਈ, ਸਾਰੇ ਕੰਮ ਕੀਤੇ ਨੇ। ਤੇ ਉਸ ਫਿਰ ਮੈਂ ਚੀਜ਼ਾਂ ਦੇਖਣਾ ਕਿ ਸਾਰਿਆਂ ਦਾ ਨਾ ਬੇਸ ਸੇਮ ਹੀ ਹੈ। ਮੈਂ ਦੇਖਿਆ ਸੀ ਤੁਸੀਂ ਕੰਸਟਰਕਸ਼ਨ ਵੀ ਜਾਂਦੇ ਸੀਗੇ ਫਾਦਰ ਨਾਲ। ਹਾਂਜੀ, ਮੈਂ ਡੈਡੀ ਦੀ ਕੰਪਨੀ ਕੰਸਟਰਕਸ਼ਨ ਦੋ ਵੀ ਜਾਈਦਾ, ਜਿਹਨਾਂ ਜਦੋਂ ਕੋਈ ਕੰਮ ਨਹੀਂ ਹੁੰਦਾ ਉਦੋਂ ਆਪਾਂ ਉੱਧਰੋਂ ਥੋੜ੍ਹੇ ਬਹੁਤੇ ਪੈਸੇ ਬਣਾ ਲਈਦੇ। ਇੱਥੇ ਤਾਂ ਮੈਂ ਬਾਅਦ 'ਚ ਆਊਂਗਾ ਕਿੱਥੋਂ ਇਨਕਮ ਸੋਰਸ ਹੁੰਦਾ। 2015 ਤੋਂ ਬਾਅਦ ਤੁਸੀਂ ਸਿੱਧਾ 2019 'ਚ, ਮਤਲਬ ਇੰਨਾ ਗੈਪ ਕਿਉਂ? ਵੈਸੇ ਹੀ ਇਹਦਾ ਕੋਈ ਏਡਾ ਕੋਈ ਰੀਜ਼ਨ ਨਹੀਂ ਸੀ। ਮੈਂ ਆਪਣੇ ਉਸਤਾਦ ਨੂੰ ਜੋਰਜ ਫੈਰਾ ਨੂੰ 2011 'ਚ ਮਿਲਿਆ ਸੀ। ਉਸ ਤੋਂ ਪਹਿਲੇ ਮੈਂ ਕੰਪੀਟੀਸ਼ਨ ਕੀਤੇ ਸੀ 2005 'ਚ, ਮੈਂ 3-5 'ਚ ਕੀਤਾ ਸੀ। ਫਿਰ ਮੈਂ ਕੀਤਾ 2008 'ਚ ਕਿ 9 'ਚ ਕੀਤਾ ਸੀ। ਫਿਰ ਮੈਂ ਉਦੋਂ 2-3 ਕੰਪੀਟੀਸ਼ਨ ਉੱਤੇ ਥੱਲੇ ਕੀਤੇ ਸੀ ਅਤੇ ਆਲਮੋਸਟ ਉਹਨਾਂ 'ਚ ਮੈਂ ਸਾਰਿਆਂ 'ਚ ਜਿੱਤਿਆ ਸੀ। ਅਤੇ ਉਸ ਤੋਂ ਬਾਅਦ ਫਿਰ 11 'ਚ ਕੀਤਾ ਸੀ ਅਤੇ ਉਹ 'ਚ ਮੇਰੀ ਪਲੇਸਿੰਗ ਇੱਡੀ ਵਧੀਆ ਨਹੀਂ ਆਈ ਸੀ 11 'ਚ। ਅਤੇ ਉਦੋਂ ਨਾ ਮੈਂ ਜ਼ਿਆਦਾ ਹੀ ਵੇਟ ਡਰੋਪ ਜ਼ਿਆਦਾ ਹੀ ਹੋ ਗਏ ਅਤੇ ਉੱਥੇ ਫਿਰ ਮੈਨੂੰ ਮਿਲੇ ਹੀ ਸ਼ੇਰੂ ਭਾਅ ਜੀ, ਸ਼ੇਰੂ ਅੰਗਰੇਜ਼, ਹੈ ਨਾ, ਉਹ ਮੈਨੂੰ ਮਿਲੇ ਉੱਥੇ। ਅਤੇ ਮੈਂ ਉਹਨਾਂ ਤੋਂ ਸੁਣਿਆ ਹੀ ਸੀ, ਮੈਂ ਦੇਖਿਆ ਨਹੀਂ ਸੀ ਕਦੇ, ਉਹ ਤੋਂ ਕਿਹੜਾ ਇੰਟਰਨੈਟ ਹੁੰਦਾ ਸੀ। ਮੈਂ ਇੰਨਾ ਸੁਣਿਆ ਕਿ ਇੱਕ ਪੰਜਾਬੀ ਮੁੰਡਾ ਬੜਾ ਤਕੜਾ, ਵੱਡੇ ਵੱਡੇ ਡੋਲੇ, ਅਤੇ ਭਾਅ ਜੀ ਨੇ ਨਾ ਕੜਾ ਪਾਇਆ ਸੀ, ਚਾਂਦੀ ਦਾ ਕੜਾ ਸੀ। ਮੈਂ ਆਈਡੀਆ ਲਾਇਆ, ਮੈਂ ਕਿਹਾ ਸ਼ੇਰੂ ਭਾਅ ਜੀ ਜੇ ਕੱਟ ਲੈਣਾ ਖੜੇ। ਕਹਿੰਦੇ ਹਾਂਜੀ। ਅਤੇ ਮੈਂ ਉਹਨਾਂ ਨੂੰ ਫਿਰ ਜਿਹੜਾ ਆਪਾਂ ਸਵਾਲ ਸਾਰੇ ਤੋਂ ਪੁੱਛੇ ਤਾਂ ਭਾਅ ਜੀ ਕੀ ਖਾਇਆ ਕਰਾਂ, ਕੀ ਖਾਇਆ ਕਰਾਂ। ਫਿਰ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਦੇਖ, ਕਹਿੰਦੇ ਹੁਣ ਤੱਕ ਤੂੰ ਜਿੰਨਾ ਕਰਦਾ ਰਿਹਾ ਠੀਕ ਹੈ, ਪਰ ਇੱਕ ਕੋਚ ਦੇ ਅੰਡਰ ਆ ਕੇ ਸਾਰਾ ਕੁਛ ਕਰਨਾ ਹੁੰਦਾ ਜੇ ਤੂੰ ਨੈਕਸਟ ਲੈਵਲ 'ਤੇ ਲੈ ਕੇ ਜਾਣਾ। ਅਤੇ ਫਿਰ ਉਸ ਤੋਂ ਬਾਅਦ ਫਿਰ ਮੈਂ ਕੋਚ ਦੇ ਅੰਡਰ ਆਇਆ, ਜੋਰਜ ਫੈਰਾ ਨਾਲ ਮੇਰੇ ਨਾਲ ਗੱਲ ਹੋਈ ਹੈ ਨਾ, ਅਤੇ ਉਹਨੇ ਫਿਰ ਮੈਨੂੰ ਦੱਸਿਆ ਕਿ ਕਿੱਦਾਂ ਕਿੱਦਾਂ ਆਪਾਂ ਖਾਣਾ, ਕਿੱਦਾਂ ਕਿੱਦਾਂ ਕਰਨਾ। 2011 'ਚ ਮੈਂ ਉਹਨਾਂ ਜੁੜਿਆ ਸੀ, 11 ਐਂਡ 'ਚ ਕੇ 12 'ਚ ਆਈ ਗਿਆ ਸੀ। 2013 'ਚ ਆਪਾਂ ਪਹਿਲਾ ਸ਼ੋਅ ਕੀਤਾ, ਰੋਚੈਸਟਰ ਕਲਾਸਿਕ ਆਪਾਂ ਜਿੱਤ ਲਿਆ। ਦੂਜਾ ਕੀਤਾ ਆਪਾਂ 2 ਸਾਲ ਬਾਅਦ 2015 'ਚ, ਸਾਇਰਾ ਕਿਉਂਸ ਕਲਾਸਿਕ ਜੀ ਤੁਸੀਂ ਸਰਚ ਕੀਤਾ ਹੋਣਾ, ਉਹ ਵੀ ਆਪਾਂ ਜਿੱਤ ਲਿਆ। ਉਸ ਤੋਂ ਬਾਅਦ ਇੱਦਾਂ ਸੀ, ਤੁਹਾਨੂੰ ਮੈਂ ਕਿਹਦੇ 'ਚ ਛੋਟੀ ਜਿਹੀ ਚੀਜ਼ ਹੋਰ ਦੱਸਣਾ ਕਿ ਉਦੋਂ 2015 'ਚ ਮੇਰੀ ਉਮਰ ਲਾ ਲਓ ਜੇ ਅੱਜ ਮੈਂ 33 ਦਾ, ਉਦੋਂ ਮੈਂ 24-25 ਦਾ ਸੀ। ਅਤੇ ਬੋਡੀ ਬੋਡੀ ਵਧੀਆ, ਸਾਰਾ ਕੁਛ ਵਧੀਆ, ਮੈਨੂੰ ਜਿਹੜਾ ਵੀ ਮਿਲਦਾ। ਹਾਂਜੀ, ਏਜ ਕਿੰਨੀ? ਮੈਂ 23 ਸਾਲ ਹੈ ਨਾ, ਜਿੰਨੀ ਵੀ 25 ਬੜਾ ਟਾਈਮ ਹੈ ਤੇਰੇ ਕੋਲ। ਅੱਛਾ, ਟਾਈਮ ਹੈਗਾ ਜਿਹੜਾ ਮਿਲਦਾ, ਬੜਾ ਹਾਂਜੀ ਟਾਈਮ। ਪਰ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਤੇਰੇ ਕੋਲ ਬੜਾ ਟਾਈਮ, ਮੈਨੂੰ ਵੇਸਟ ਨਾ ਕਰੀ। ਫਿਰ ਮੈਂ 2-3 ਸਾਲ ਵੇਸਟ ਕਰਤੇ ਘੁੰਮਣ ਫਿਰਨ 'ਚ, ਮੋਟਰ ਗਸਤੀ ਜੇ ਵੋ, ਹੈ ਨਾ, ਪੁੱਟੇ ਸਿੱਧੇ ਕੰਮ, ਇਹ ਮੈਂ 2-3 ਸਾਲ ਇਹਨਾਂ 'ਚ ਵੇਸਟ ਕਰਤੇ, ਜੋ ਕਿ ਮੈਨੂੰ ਹਾਂ ਅਗਲਿਆਂ ਨੇ ਪੂਰੀ ਗੱਲ ਨਹੀਂ ਦੱਸੀ। ਮੈਂ ਉਹਨਾਂ ਦੀ ਗਲਤੀ ਨਹੀਂ ਕਰਦਾ, ਗਲਤੀ ਮੇਰੀ ਹੈ। ਪਰ ਹੁਣ ਜਿਹਨੂੰ ਮੈਨੂੰ ਕੋਈ ਮਿਲਦਾ ਨਾ, ਮੈਂ ਉਹਨੂੰ ਇਸ ਜ਼ਰੂਰ ਕਹਿਣਾ ਹੁੰਦਾ, ਜਿੱਦਾਂ ਕੋਈ ਮੈਨੂੰ ਮਿਲਦਾ, ਕੋਈ ਕਿਸੇ ਦੀ ਫਿਜ਼ੀਕ ਬੜੀ ਵਧੀਆ ਹੋਇਆ ਨਾ, ਅਤੇ ਮੈਂ ਉਹਨੂੰ ਦੇਖ ਕੇ ਕਹਿੰਦਾ ਹੁੰਦਾ, ਉਮਰ ਕਿੰਨੀ? ਭਾਅ ਜੀ 21 ਸਾਲਾਂ ਦਾ। ਬੜਾ ਟਾਈਮ ਹੈ, ਪਰ ਟਾਈਮ ਵੇਸਟ ਨਾ ਕਰੀ, ਮੈਂ ਨਾਲ ਕਹਿ ਦਿੰਦਾ ਹੁੰਦਾ ਕਿ ਮਿਹਨਤ ਵਾਲਾ ਟਾਈਮ ਹੈ, ਕੋਟ ਚੇਂਜ, ਹਾਂ ਮੈਂ ਤੁਹਾਡੀ ਉਹਨੂੰ ਐਡਿਟ ਕਰਤੀ ਕਿ ਟਾਈਮ ਵੇਸਟ ਨਾ ਕਰੀ। ਉਸ ਤੋਂ ਬਾਅਦ 2-3 ਸਾਲ ਨਾ ਆਪਾਂ ਇੱਦਾਂ ਟਾਈਮ ਵੇਸਟ ਜਿਹਾ ਕਰ ਲਿਆ। ਅਤੇ ਉਹਦੇ ਬਾਅਦ 'ਚ 17 'ਚ ਮੇਰਾ ਵਿਆਹ ਹੋਇਆ ਅਤੇ 18 'ਚ ਮੇਰੀ ਬੇਟੀ ਹੋਈ। ਹਾਂਜੀ। ਅਤੇ ਫਿਰ ਮੈਨੂੰ ਇੱਦਾਂ ਹੈ ਕਿ ਹੁਣ ਥੋੜ੍ਹਾ ਸੀਰੀਅਸ ਹੋਣਾ ਪੈਣਾ ਚੀਜ਼ਾਂ ਨੂੰ ਲੈ ਕੇ, ਕਿ ਹੁਣ ਉੱਦਾਂ ਕੰਮ ਨਹੀਂ ਚੱਲਣਾ। ਹਾਂਜੀ। ਫਿਰ ਮੈਂ ਤਿਆਰੀ ਕੀਤੀ ਪ੍ਰੋ ਕਾਰਡ ਵਾਸਤੇ, ਅਤੇ ਲੱਕੀਲੀ ਭਾਈ ਯਾਰਾਂ ਨੇ ਸ਼ੋਅ ਕਰਾਉਣਾ ਸੀ, ਠੀਕ ਹੈ ਜੀ। ਅਤੇ ਉਹ ਤਿਆਰੀ ਮੇਰੀ ਹੁਣ ਤੱਕ ਦੀ ਮੈਂ ਬੈਸਟ ਪ੍ਰੈਪ ਕੀਤੀ ਉਦੋਂ। ਹਾਂਜੀ, ਬੈਸਟ ਪ੍ਰੈਪ ਕੀਤੀ। ਮੈਂ ਇੰਨਾ ਕੁ ਸ਼ਰੈਡਿਡ ਸੀ ਨਾ, ਮਤਲਬ ਕਿ ਮੈਂ ਦੱਸ ਨਹੀਂ, ਮੈਂ ਆਪ ਆਪਣੇ ਆਪ ਤੋਂ ਅਮੇਜ਼ ਰਹੀ ਸੱਚੀ ਇੱਡੀ ਤਕੜੀ ਪ੍ਰੈਪ। ਪਰਮਾਤਮਾ ਕਰਾਉਂਦਾ, ਸਾਡੇ ਹੱਥ 'ਚ ਨਹੀਂ ਹੈਗਾ ਕਰਨਾ। ਦੇਖੋ ਪਰਮਾਤਮਾ ਕੀ ਕਰਦਾ, ਤੁਹਾਡੀ ਬੁੱਧੀ ਭ੍ਰਿਸ਼ਟ ਕਰ ਦਿੰਦਾ ਮਿੰਟ 'ਚ। ਹਾਂਜੀ, ਇੱਦਾਂ ਸਹੀ ਗੱਲ। ਜੇ ਬੰਦਾ ਹੰਕਾਰ 'ਚ ਆਉਂਦਾ, ਕਿਸੇ ਚੀਜ਼ 'ਚ ਆਉਂਦਾ, ਉਹ ਜੋ ਪ੍ਰੈਪ ਹੋਈ ਹੈ ਨਾ, ਜੇ ਕੁਛ ਹੋਇਆ ਉਹਦੇ ਆਸ਼ੀਰਵਾਦ ਨਾਲ ਹੀ ਹੋਇਆ। ਇਹਨੇ ਤਾਂ ਕੁਛ ਵੀ ਹੋ ਸਕਦੇ, ਬੰਦੇ ਨੂੰ ਪ੍ਰੈਪ ਰੁਕ ਸਕਦੀ ਹੈ। ਇੱਕ ਵਾਰ ਸਦੀਕ ਹੀ ਪ੍ਰੈਪ ਕਰਨ ਲਈ ਮੈਨੂੰ ਪੁੱਛਿਆ ਕਿ ਬਰੋ ਪ੍ਰੈਪ ਕਾ ਤੂੰ ਬੰਦ ਕਰਦੇ, ਕਹਿੰਦਾ ਮੇਰਾ ਬਲੱਡ ਵਰਕ ਨਹੀਂ ਵਧੀਆ, ਪ੍ਰੈਪ ਬੰਦ ਕਰਨੀ ਪਈ। ਵੱਡੇ ਰੀਜ਼ਨ ਆ ਜਾਂਦੇ ਨੇ, ਕੁਛ ਵੀ ਹੋ ਸਕਦਾ। ਤੁਹਾਨੂੰ ਵੀ ਬੁਖਾਰ ਸੀ? ਹਾਂਜੀ, ਇੱਕ ਟਾਈਮ ਤੇ ਤੁਹਾਨੂੰ ਵੀ ਬੁਖਾਰ ਸੀ? ਨਹੀਂ, ਉਹ ਸ਼ੋਅ ਤੇ ਸੀ, ਉਹ ਵੀ ਮਤਲਬ ਉਹ ਤੇ ਵੀ ਆਨੇ ਆਪਾਂ। ਤੇ ਉਹ ਪ੍ਰੈਪ ਮੇਰੀ ਬੜੀ ਵਧੀਆ ਹੋਈ। ਮੈਂ 5-6 ਮਹੀਨੇ 'ਚ ਪ੍ਰੈਪ ਕੀਤੀ ਸੀ, ਆਈ ਗੈਸ, ਮੈਨੂੰ ਲੱਗਦਾ 4-5-6 ਮਹੀਨੇ ਮੈਂ ਬੜੀ ਵਧੀਆ ਪ੍ਰੈਪ ਕੀਤੀ। ਕੋਈ ਸੋਡਾ ਨਹੀਂ, ਕੋਈ ਚੁਇੰਗਮ ਨਹੀਂ, ਕੋਈ ਕੁਛ ਨਹੀਂ, ਬਸ ਪਾਣੀ ਅਤੇ ਜਿਹੜੀ ਮੀਲ ਸੀ ਬਸ ਉਹ। ਅਤੇ ਉਹ ਇੱਦਾਂ ਸੀ ਕਿ ਗਲੂਟਸ ਐਸਟਰਾਈਜੇਸ਼ਨ, ਸਾਰੇ ਪਾਸੇ ਐਸਟਰਾਈਜੇਸ਼ਨ, ਉਹ ਬੈਸਟ ਪ੍ਰੈਪ ਹੋਈ ਸੀ ਹੁਣ ਤੱਕ ਮੇਰੀ। ਫਿਰ ਮੈਂ 19 'ਚ ਸ਼ੋਅ ਕੀਤਾ। ਫਿਰ ਮੈਂ ਉਹਦੇ ਬਾਅਦ 'ਚ ਆਪਾਂ ਇੱਕ ਸ਼ੋਅ ਕੀਤਾ ਸੀ 20 ਦੇ ਐਂਡ, ਉਹ
19 ਦੇ ਐਂਡ 'ਚ ਹੀ ਆਈ ਗੈਸ ਹਾਂ ਟੈਕਸਸ ਪ੍ਰੋ ਉਹ ਤੁਸੀਂ ਉੱਥੇ ਤਾਂ ਪਹੁੰਚੇ ਨਹੀਂ ਹੋਣੇ ਹੈ ਨਾ ਟੈਕਸਸ ਪ੍ਰੋ ਇੱਕ ਸ਼ੋਅ ਕੀਤਾ ਉਹਦੇ ਤੋਂ ਬਾਅਦ ਕੋਈ ਨਹੀਂ ਹੈਗਾ ਤੁਹਾਡਾ ਕਿ ਸ਼ੋਅ ਹੋਵੇ ਯੂਟਿਊਬ ਤੇ ਜਾਂ ਵਿਕੀਪੀਡੀਆ ਤੇ ਕਿ 2019 ਤੋਂ ਬਾਅਦ ਕੋਈ ਇਨਫੋਰਮੇਸ਼ਨ ਨਹੀਂ ਮੈਨੂੰ ਕਿਹਾ ਕਿ ਤੁਹਾਡੀ ਇਨਫੋਰਮੇਸ਼ਨ ਮੈਂ ਪੜ੍ਹਨੀ ਮੈਂ ਕਿਹਾ ਮੇਰੀ ਇਨਫੋਰਮੇਸ਼ਨ ਨਹੀਂ ਤੁਸੀਂ ਪੜ੍ਹਨੀ ਭਾਜੀ ਮੈਂ ਬਹੁਤ ਪੜ੍ਹਿਆ ਮੈਨੂੰ ਤਾਂ ਇਹ ਵੀ ਰਹਿ ਗਈਆਂ ਸੀਗੀਆਂ ਕਿ ਉਹ ਨਹੀਂ ਬਾਬਾ ਆਪਣੀ ਇਨਫੋਰਮੇਸ਼ਨ ਕਿਤੇ ਆਪਾਂ ਮੇਰੀ ਕਿੰਨੇ ਲਿਖਣੀ ਇਨਫੋਰਮੇਸ਼ਨ ਤੇ 19 ਦੇ ਐਂਡ 'ਚ ਸ਼ੋਅ ਕੀਤਾ ਉਹਦੀ ਆਪਾਂ ਤਿਆਰੀ ਕੀਤੀ 5-6 ਹਫ਼ਤੇ 'ਚ ਕਿਉਂਕਿ ਤੁਸੀਂ ਪਹਿਲਾਂ ਹੀ 19 'ਚ ਸ਼ੋਅ ਕਰ ਚੁੱਕੇ ਸੀ ਐਵੇਂ ਹੀ ਓਕੇ ਐਵੇਂ ਕਿ ਕਰਨੇ ਆ ਚਲੋ ਆਪਾਂ ਕਰ ਲਿਆ ਵਧੀਆ ਪ੍ਰੈਪ ਹੋ ਗਈ ਸੀ ਵਧੀਆ ਪਲੇਸ ਮੇਰੀ ਪਲੇ ਮੈਂ ਗਲਤ ਕਿਸੇ ਨੂੰ ਕੋਈ ਗਲਤ ਨਹੀਂ ਕਹਿੰਦਾ ਮੇਰੀ ਪਲੇਸ ਵਧੀਆ ਟੋਪ 5 'ਚ ਆਈ ਥਿੰਕ ਮੇਰੇ ਕੋਚ ਵੀ ਕਹਿੰਦਾ ਕੋਚ ਤਾਂ ਮੇਰੇ ਕਹਿੰਦਾ ਟੋਪ 3 'ਚ ਮੇਰੇ ਕੋਚ ਕਦੀ ਦਿਲਾਸੇ ਨਹੀਂ ਦਿੰਦਾ ਕਹਿੰਦਾ ਟੋਪ 3 'ਚ ਤੂੰ ਈਜ਼ੀਲੀ ਬਣਦਾ ਮੇਰੀ 16ਵੀਂ ਪਲੇਸ ਕੱਢੀ ਉਹਨਾਂ ਨੇ ਮੈਂ ਬੜਾ ਖੁਸ਼ ਸੀ ਮੈਂ ਕਿਹਾ ਮੇਰੇ ਕੋਚ ਨੇ ਕਹਿਤਾ ਮੈਨੂੰ ਪਤਾ ਮੇਰੇ ਕੋਚ ਦਾ ਮੇਰੇ ਕੋਚ ਨੇ ਮੈਨੂੰ 8 ਬਾਅਦ ਕਿਹਾ ਸੀ ਵਿੱਕੀ ਆਮ ਪ੍ਰਾਊਡ ਆਫ ਯੂ 8 ਲੱਗੇ ਉਹਨੂੰ ਇਹ ਕਹਿਣ 'ਤੇ ਇਹ ਸੁਣਨ 'ਤੇ ਮੈਨੂੰ ਕਿ ਵਿੱਕੀ ਆਮ ਪ੍ਰਾਊਡ ਆਫ ਯੂ ਜੋਰਜ ਫੈਰਾਇਡ ਮੇਰਾ ਕੋਚ ਹੈ ਅਤੇ 8 ਬਾਅਦ ਉਹਨੇ ਮੈਨੂੰ ਫੋਲੋ ਕੀਤਾ ਇੰਸਟਾਗ੍ਰਾਮ 'ਤੇ ਇੰਨੀ ਦੇਰ ਤੋਂ ਕੋਚ ਇਹ ਕਦੇ ਫੋਲੋ ਨਹੀਂ ਕੀਤਾ ਕਹਿੰਦਾ ਹੁਣ ਤੂੰ ਅਰਨ ਕੀਤਾ ਕਹਿੰਦਾ ਹੁਣ ਮੈਂ ਤੈਨੂੰ ਫੋਲੋ ਕਰਦਾ ਕੋਚ ਮੇਰਾ ਦਿਲ ਨਹੀਂ ਰੱਖਦਾ ਫਿਰ ਆਪਾਂ ਉਹ ਕੀਤਾ ਉਹ 'ਤੇ ਆਪਣੀ ਬੋਡੀ ਵਧੀਆ ਸੀ ਬਣਦੀ ਸੀ ਪਲੇਸ ਉਹਦੇ ਬਾਅਦ 'ਚ ਫਿਰ ਆਪਾਂ ਇੱਕ ਹੋਰ ਤਿਆਰੀ ਕੀਤੀ ਉਹ ਵੀ ਆਪਾਂ 5 ਹਫ਼ਤੇ 'ਚ ਕੀਤੀ ਸ਼ੇਰੂ ਕਲਾਸਿਕ ਓਲੰਪੀਆ ਹੋਇਆ ਸੀ ਉਦੋਂ ਮੇਰੀ ਫਿਜ਼ੀਕ ਨਹੀਂ ਸੀ ਵਧੀਆ ਉਦੋਂ ਮੈਂ ਸਟ੍ਰੈੱਸ ਜ਼ਿਆਦਾ ਲੈ ਕੇ ਸਟ੍ਰੈੱਸ ਨੇ ਕੰਮ ਖਰਾਬ ਕਰਤਾ ਸੀ ਅਤੇ ਉਸ ਤੋਂ ਬਾਅਦ ਆਪਾਂ ਇੱਕ ਪ੍ਰੈਪ ਕੀਤੀ ਸੀ ਈਜਿਪਟ ਪ੍ਰੋ ਕੀਤਾ ਸੀ ਈਜਿਪਟ ਵਿੱਚ ਅਤੇ ਉਹ ਆਪਾਂ ਕਰਨ ਗਏ ਸੀ ਮੈਂ ਪਹੁੰਚਿਆ ਵੀ ਉੱਥੇ ਪਰ ਸ਼ੋਅ ਵਾਲੇ ਦਿਨ ਮੇਰਾ ਕੋਚ ਕਹਿੰਦਾ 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 ਤੇਰੀ ਬੋਡੀ ਨਹੀਂ ਸੀ ਕਹਿੰਦਾ ਯੂ ਸ਼ੁਡਨਟ ਬੀ ਡੂਇੰਗ ਦਿਸ ਕਹਿੰਦਾ ਫਾਇਦਾ ਨਹੀਂ ਹੋਣਾ ਤੈਨੂੰ ਕਰਨ ਦਾ ਆਪਾਂ ਗਏ ਵੀ ਖਰਚਾ ਵੀ ਕੀਤਾ ਸਾਰਾ ਕੁਛ ਕੀਤਾ ਆਪਾਂ ਨਹੀਂ ਕੀਤਾ ਸ਼ੋਅ ਮਤਲਬ ਕਿ ਇੰਨਾ ਮੇਰਾ ਕੋਚ ਹੈ ਕਿ ਉਹ ਕਹਿੰਦਾ ਕਿ ਨਹੀਂ ਜਦੋਂ 100% ਨਹੀਂ ਲੱਗਦਾ ਉਦੋਂ ਨਹੀਂ ਜਦੋਂ ਉਹਨੂੰ ਲੱਗਦਾ ਕਿ ਨਹੀਂ ਆਪਾਂ ਨੂੰ ਨਹੀਂ ਕਰਨਾ ਚਾਹੀਦਾ ਵਾ ਆਪਾਂ ਸ਼ੋਅ ਵਾਲੇ ਦਿਨ ਹੀ ਸਵੇਰੇ ਪੁੱਲ ਆਊਟ ਕੀਤਾ ਉਹ ਨਹੀਂ ਕਰਨਾ ਗੱਲ ਖਤਮ ਅਤੇ ਆਹ ਉਸਤਾਦ ਦੀ ਮੰਨ ਕੇ ਅਤੇ ਹੁਣ ਤੱਕ ਤਾਂ ਹੀ ਉਹ ਪਰ ਇਹ ਵੀ ਮੈਂ ਇੱਕ ਵਾਰ ਜ਼ੋਰ ਜਾਣ ਲੱਗਾ ਸੀ ਮੈਂ ਕਿਹਾ ਉਸਤਾਦ ਮੈਂ ਕਿਹਾ ਆਪਾਂ ਉਸਤਾਦ ਨਾਲ ਮੈਂ ਕਿਹਾ ਮੈਂ ਤੇਰਾ 3 ਸ਼ੋਅ ਕੀਤਾ ਮੈਂ ਪ੍ਰੋ ਬਣ ਗਿਆ ਕਹਿੰਦਾ ਹੁਣ ਇੱਦਾਂ ਚਾਹੀਦਾ ਕਹਿੰਦਾ ਆਪਣਾ ਟਾਈਮ ਲਓ ਕਹਿੰਦਾ ਹਰ ਇੱਕ ਬੰਦੇ ਨਾ ਟਾਈਮ ਹੁੰਦਾ ਮਸਲ ਮਚੋਰਿਟੀ ਹੁੰਦੀ ਹਰ ਚੀਜ਼ ਹੁੰਦੀ ਆਪਣਾ ਲੱਗੇ ਰਹੋ ਪਰ ਕਹਿੰਦਾ ਇਹ ਥੋੜ੍ਹਾ ਕਿ ਤੂੰ ਸ਼ੋਅ ਕਰੀ ਜਾ ਕਰੀ ਆਪਣੀ ਬੋਡੀ ਨੂੰ ਸਟ੍ਰੈਸ 'ਚ ਪਾ ਦਿੱਤਾ ਕਹਿੰਦਾ ਬੋਡੀ ਨੂੰ ਕਦੀ ਸਟ੍ਰੈਸ 'ਚ ਨਹੀਂ ਪਾਉਣਾ ਕਿਉਂਕਿ ਮੇਰੇ ਜਿੱਦਾਂ ਮੇਰਾ ਕੋਚ ਉਹਦੀ ਇੱਕ ਲਾਈਨ ਹੈ ਦੇਰ ਇਜ਼ ਲਾਈਫ ਆਫਟਰ ਬੋਡੀ ਬਿਲਡਿੰਗ ਉਹ ਬੜੀ ਜ਼ਰੂਰੀ ਹੈ ਕਹਿੰਦਾ ਅਤੇ ਆਪਾਂ ਉਹਨੂੰ ਬੜੇ ਨਜ਼ਰ 'ਚ ਰੱਖ ਕੇ ਬੜੇ ਧਿਆਨ 'ਚ ਰੱਖ ਕੇ ਆਪਾਂ ਉਹਨੂੰ ਚੱਲੇ ਜਾ ਜਿੱਦਾਂ ਹੁਣ ਮੈਂ ਕੰਪੀਟ ਕਾਹਤੋਂ ਨਹੀਂ ਕਰਨ ਰਿਹਾ ਮੇਰਾ ਕ੍ਰੀਟਿਨਾਈਨ ਲੈਵਲ ਨਾ ਪਹਿਲੇ ਬੜਾ ਵੱਧ ਜਾਂਦਾ ਸੀ ਜਦੋਂ ਮੈਂ ਆਪਣੇ ਕੋਚ ਕੋਲ ਆਇਆ ਸੀ ਮੇਰੇ ਕੋਲ ਉਸਦਾ ਵੀ ਬਲੱਡ ਵਰਕ ਪਿਆ 2012 ਦਾ ਮੇਰਾ 1.4 ਸੀ ਉਦੋਂ ਕ੍ਰੀਟਿਨਾਈਨ ਜੋ ਕਿ 1.1-1.2 ਮੈਕਸ ਹੋਣਾ ਚਾਹੀਦਾ ਅਤੇ ਜਿਹੜਾ ਆਪਾਂ ਲਾਸਟ ਸ਼ੋਅ ਕੀਤਾ ਸੀ ਉਦੋਂ ਮੇਰਾ ਪਹੁੰਚ ਗਿਆ 1.75 ਅਤੇ ਮੇਰਾ ਜਿਹੜੀ ਕਿਡਨੀ ਫਿਲਟਰੇਸ਼ਨ ਹੁੰਦੀ ਉਹ ਮੇਰੀ ਆ ਗਈ ਸੀ 57 'ਤੇ ਜੋ ਕਿ 60 ਤੋਂ ਥੱਲੇ ਨਹੀਂ ਆਉਣੀ ਚਾਹੀਦੀ ਸੀ ਮਤਲਬ ਸਟੇਜ 1 ਕਿਡਨੀ 'ਤੇ ਆ ਗਿਆ ਸੀ ਮੈਂ ਅਤੇ ਉਹ ਫਿਰ ਹੁਣ ਇਸ ਟਾਈਮ ਉਹਦੇ ਬਾਅਦ 'ਚ ਕੋਈ ਦਵਾਈ ਨਹੀਂ ਖਾਧੀ ਆਪਾਂ ਕੋਈ ਮੈਡੀਕਲ ਦਵਾਈ ਨਹੀਂ ਖਾਧੀ ਆਯੁਰਵੈਦਿਕ ਚੀਜ਼ਾਂ ਖਾਧੀਆਂ ਥੋੜ੍ਹੀਆਂ ਮੇਰੇ ਕੋਚ ਨੇ ਮੈਨੂੰ ਦੱਸਿਆ ਆਹ ਲੈ ਇੰਨਾ ਲੈ ਇਹਨੂੰ ਘੋਲ ਪੀ ਸਾਰਾ ਕੁਛ ਕਰ ਹੁਣ ਮੇਰੀ ਕ੍ਰੀਟਿਨਾਈਨ 0.9 'ਤੇ ਮੇਰਾ GFR 115 'ਤੇ ਆਯੁਰਵੈਦਿਕ ਤੋਂ ਯਾਦ ਆਇਆ ਤੁਸੀਂ 2019 ਦੇ ਕੰਪੀਟੀਸ਼ਨ 'ਚ ਆਪਣਾ ਵੈਕਿਊਮ ਕਰਕੇ ਅਤੇ ਉਹ ਇੱਕੋਦਮ ਤੁਹਾਡੇ ਕਿਵੇਂ ਵਿੱਚ ਚੱਲਦੇ ਹੋਏ ਕੰਪੀਟੀਸ਼ਨ 'ਤੇ ਵੀ ਅਤੇ ਐਂਡ 'ਚ ਵੀ ਤੁਸੀਂ ਕੀਤਾ ਸੀ ਰਾਈਟ ਉਹ ਕਿਉਂ ਕੀਤਾ ਸੀਗਾ ਤੁਸੀਂ ਮੈਨੂੰ ਲੱਗਾ ਕਿ ਇੱਕ ਹੋਣਾ ਨਹੀਂ ਮੈਂ ਕਰਦਾ ਮੈਂ ਉੱਦਾਂ ਹੀ ਵੀਡੀਓ ਵੇਖੀ ਅੱਜ ਦੀ ਡੇਟ 'ਚ ਵੀ ਲੋਕੀ ਵੈਕਿਊਮ ਕਰਨੇ ਇੰਡੀਆ 'ਚ ਪਰ ਐਪ ਰੋਲ ਕੋਈ ਨਹੀਂ ਕਰਦਾ ਵੈਕਿਊਮ ਵੀ ਕੀਤਾ ਤੇ ਉਹ ਵੀ ਐਪ ਰੋਲ ਵੀ ਕੀਤਾ ਹਾਂ ਅੱਜ ਵੀ ਮੈਨੂੰ ਮੈਂ ਕਹਿੰਦਾ ਨਾਮ ਦੇਣ ਕਹਿੰਦਾ ਯਾਦ ਆ ਗਿਆ ਪ੍ਰੋ ਕਿਸੇ ਨੂੰ ਕੋਈ ਚੈਲੰਜ ਨਹੀਂ ਹੈਗਾ ਐਵੇਂ ਮਜ਼ਾਕ ਕਰ ਰਹੇ ਹਾਂ ਆਪਾਂ ਅਸੀਂ ਇੰਟਰਵਿਊ ਨੂੰ ਕਿਸੇ ਸੀਰੀਅਸ ਨਹੀਂ ਲੈਣਾ ਮੈਂ ਪਹਿਲੇ ਦੱਸਦਾ ਐਵੇਂ ਕੋਈ ਮੂੰਹ 'ਚ ਪਾਈ ਕੋਈ ਗੱਲ ਨਿਕਲ ਜਾਂਦੀ ਅਗਲੇ ਕੋਈ ਇਸ਼ੂ ਬਣਾ ਲੈਂਦੇ ਆਪਾਂ ਦਾ ਇਸ਼ੂ ਵਾਲਾ ਕੋਈ ਚੱਕਰ ਨਹੀਂ ਹੈਗਾ ਅਰ ਹਾਸਾ ਮਜ਼ਾਕ ਕਰਦੇ ਹਾਂ ਆਪਾਂ ਇੱਥੇ ਬੈਠੇ ਹਾਂ ਗੱਲਾਂ ਸਾਂਝੀਆਂ ਕਰਨੇ ਪਏ ਜਿੰਨਾ ਕੁ ਥੋੜ੍ਹਾ ਜਿਹਾ ਪਤਾ ਜਿੰਨਾ ਕੁ ਭਾਈ ਨੂੰ ਪਤਾ ਤੁਹਾਡੇ ਨਾਲ ਸਾਂਝਾ ਕਰਨੇ ਪਿਆ ਕੋਈ ਆਪਣੇ ਦਿਲ 'ਤੇ ਨਾ ਲੈ ਕੇ ਜਾਏ ਕਿਸੇ ਗੱਲ ਨੂੰ ਸਹੀ ਗੱਲ ਅਤੇ ਉਹ ਬਾਬਾ ਜੀ ਉਹ ਦੱਸਿਆ ਮੈਂ ਤੁਹਾਨੂੰ ਦੱਸਾਂਗੀ ਉਹਦੇ ਨਾਲ ਨਵਾਂ ਨਵਾਂ ਰਾਮਦੇਵ ਹੋਇਆ ਸੀ ਤੀਜੀ 'ਚ ਮੈਂ ਤੀਜੀ 'ਚ ਹੁੰਦਾ ਸੀ ਮੈਨੂੰ ਯਾਦ ਹੈ ਚੰਗੀ ਤਰ੍ਹਾਂ ਯਾਦ ਹੈ ਮੰਮੀ ਮੇਰੇ ਨਾਲ ਪਰਦੇ ਸੀ ਇੰਡੀ ਸੀ ਆਪਾਂ ਥੱਲੇ ਬੈਠੇ ਸੀ ਉਹ ਪਰਦੇ ਸੀ ਇੰਡੇ ਸੀ ਅਤੇ ਰਾਮਦੇਵ ਲੱਗਾ ਸੀ ਕਹਿੰਦੇ ਰਾਮਦੇਵ ਇੱਦਾਂ ਕਰਨਾ ਤਾਂ ਇਹ ਪਿਛਲੀ ਹੱਡੀ ਉੱਡੀ ਆਈ ਜਾਵੇ ਲਾਉਣਾ ਹੁੰਦਾ ਸੀ ਉਹ ਮੈਂ ਵੀ ਕਰ ਲੈਂਦਾ ਸੀ ਮੈਂ ਕਹਿੰਦਾ ਕਿਉਂ ਮੈਂ ਕਹਾਂ ਉਹਨੂੰ ਦੀ ਹੱਡੀਆਂ ਕੱਢਤੀਆਂ ਪਿੱਛੋਂ ਦੀ ਢਿੱਡ ਲਾਉਣਾ ਤਾਂ ਮੈਂ ਕਹਾਂ ਉਹਨੂੰ ਮੈਂ ਵੀ ਲਾ ਦਿੰਦਾ ਇਹ ਢਿੱਡ ਲਾਉਣਾ ਅੱਜ ਮੈਨੂੰ ਉੱਦਾਂ ਹੁੰਦਾ ਸੀ ਤੀਜੀ ਕਲਾਸ ਦਾ ਨਹੀਂ
ਉਹਦੇ ਪੁਆਇੰਟ ਥੋੜਾ ਨੇ ਉਹਦੇ ਐਵੇਂ ਬਸ ਐਂਡ ਤੇ ਵੀ ਹੱਸਦੇ ਹੋਏ ਭਾਜੀ ਜਾ ਰਹੇ ਕਰਦੇ ਹੋਏ ਮੈਂ ਵੇਖਿਆ ਉਦੋਂ ਮੈਂ ਤੂੰ ਧੋਸਣ ਡਿਆ ਅੰਦਰੋਂ ਤਾਂ ਕੰਮ ਖਰਾਬ ਹੋਇਆ ਸੀ ਮੇਰਾ ਸਾਰਾ ਅੰਦਰੋਂ ਤੇ ਮੈਨੂੰ ਬਾਅਦ 'ਚ ਇਹਨਾਂ ਨੇ ਦੱਸਿਆ ਇੱਕ ਸਾਡੀ ਇੰਡੀਅਨ ਫਿਟਨੈਸ ਇੰਡਸਟਰੀ ਦੀ ਬੜੀ ਵਧੀਆ ਐਥਲੀਟ ਹੈ ਦੀਪਿਕਾ ਦੀਪਿਕਾ ਚੌਧਰੀ ਬਹੁਤ ਵਧੀਆ ਐਥਲੀਟ ਹੈ ਮੈਂ ਬਹੁਤ ਰਿਸਪੈਕਟ ਕਰਦਾ ਉਹ ਹੀ ਅਤੇ ਇੱਕ ਮੇਰਾ ਦੋਸਤ ਹੈ ਅਤੇ ਜੁਨੀਦ ਮੈਨੂੰ ਬੁਖਾਰ ਤੈਨੂੰ ਤਾਂ ਨੀ ਪਹਿਲੇ ਦੱਸਿਆ ਕਿ ਤੇਰੇ ਦਿਮਾਗ ਚ ਆਉਣਾ ਜੇ ਕਿ ਮੈਨੂੰ ਬੁਖਾਰ ਮੈਂ ਪ੍ਰੈਜੈਂਟੇਸ਼ਨ ਕਿੱਦਾਂ ਦਾਂਗਾ ਉਹ ਰੱਬ ਦੀ ਕਿਰਪਾ ਹੋ ਗਈ ਮੈਂ ਤੈਨੂੰ ਸੱਚੀ ਦੱਸਦਾ ਉੱਥੇ ਮੇਰੇ ਕਹਿੰਦਾ ਗੁਰਦੁਆਰਾ ਬੰਗਲਾ ਸਾਹਿਬ ਸੀ ਆਪਾਂ ਉਹ ਤੋਂ ਬਾਹਰ ਜਾਣ ਡੇ ਮੈਂ ਅਰਦਾਸ ਕਰਕੇ ਗਿਆ ਸੀ ਮੈਂ ਕਿਹਾ ਬਾਬਾ ਮੈਨੂੰ ਨਾ ਉਦੋਂ ਹੋਇਆ ਕਿ ਪਹਿਲੇ ਮੈਨੂੰ ਲੂਜ਼ ਮੋਸ਼ਨ ਹੋ ਗਏ ਫਿਰ ਮੈਨੂੰ ਕਬਜ਼ ਹੋ ਗਈ ਸ਼ੋਅ 'ਤੇ ਇੱਕ ਦੋ ਦਿਨ ਪਹਿਲੇ ਉੱਤੇ ਹੇਠ ਅਤੇ ਮੈਂ ਅਰਦਾਸ ਕੀਤੀ ਮੈਂ ਬਾਬਾ ਅਰਦਾਸ ਕਰਨੀ ਤੈਨੂੰ ਜਿੰਨੀ ਕੁ ਆਉਂਦੀ ਸੀ ਮੱਥ ਜੋੜ ਕੇ ਨਿਕਲਣ ਡੇ ਮੈਂ ਕਿਹਾ ਬਾਬਾ ਜੀ ਮੇਰੇ ਕੋਲ ਤੈਨੂੰ ਕੁਛ ਹੋਣਾ ਜੋਤ ਹੀ ਕਰਾ ਦੋਗੇ ਆਪਾਂ ਕਰ ਲਾਂਗੇ ਉਹਨਾਂ ਕਰਾ ਦਿੱਤਾ ਤਾਂ ਆਪਾਂ ਜਿੱਤ ਗਏ ਇੱਕ ਹਫ਼ਤੇ ਪਹਿਲਾਂ ਬਹੁਤ ਹਾਰਡ ਹੁੰਦਾ ਤੁਹਾਨੂੰ ਸੋਲਟ ਛੱਡਣਾ ਪੈਂਦਾ ਨਹੀਂ ਸੋਲਟ ਆਪਾਂ ਤਾਂ ਨਹੀਂ ਛੱਡਦੇ ਨਹੀਂ ਛੱਡੀ ਤੇ ਮੈਂ ਸੁਣਿਆ ਸੀਗਾ ਮੈਨੂੰ ਬਿਲਕੁਲ ਨੌਲੇਜ ਨਹੀਂ ਹੈਗੀ ਇਹ ਚੀਜ਼ ਦੀ ਜੋ ਮੈਂ ਸੁਣਿਆ ਮੈਂ ਤੁਹਾਨੂੰ ਉਹ ਪੁੱਛੂਗਾ ਤੇ ਸੋਲਟ ਛੱਡਦੇ ਆ ਲੋਕ ਵਾਟਰ ਛੱਡਦੇ ਆ ਪਾਣੀ ਪੀਣਾ ਘੱਟ ਕਰਦੇ ਆ ਜਾਂ ਛੱਡਦੇ ਆ ਤੇ ਕਾਬ ਘੱਟ ਆਊਟ ਕਰਦੇ ਨੇ ਤੇ ਸਟੇਜ 'ਤੇ ਕਿੱਦਾਂ ਦੀ ਫੀਲ ਹੁੰਦੀ ਕਿਉਂਕਿ ਐਨਰਜੀ ਮੈਨੂੰ ਨਹੀਂ ਲੱਗਦਾ ਪਾਣੀ ਛੱਡਣ ਤੋਂ ਬਾਅਦ ਕਾਬ ਛੱਡਣ ਤੋਂ ਬਾਅਦ ਰਹਿੰਦੀ ਹੋਣੀ ਪਾਪੀ ਇੱਕ ਨਾ ਜਿਹੜਾ ਯੋਧਾ ਹੁੰਦਾ ਨਾ ਵਾਰੀਅਰ ਹੁੰਦਾ ਹੈ ਨਾ ਉਹ ਭੁੱਖੇ ਲੜ ਪੈਂਦਾ ਉਹ ਜਿਹੜੇ ਆਪਣੇ ਪੁਰਾਣੇ ਸਿੰਘ ਸੀ ਉਹਨਾਂ ਨੂੰ ਕੀ ਜੰਗਲਾਂ 'ਚ ਰਹਿੰਦੇ ਹੁੰਦੇ ਸੀ ਉਹਨਾਂ ਕੋਲ ਸੌਣ ਦੀ ਜਗ੍ਹਾ ਘੋੜੇ ਤੋਂ ਥੱਲੇ ਉਤਰਨ ਦੀ ਜਗ੍ਹਾ ਨਹੀਂ ਚਿੱਕੜ ਹੋਇਆ ਹੁੰਦਾ ਸੀ ਮੀਂਹ ਪੈ ਜਾਂਦਾ ਸੀ ਮੌਸਮ ਹੋ ਜਾਂਦਾ ਸੀ ਘੋੜਿਆਂ 'ਤੇ ਲੜਦੇ ਰਹੇ ਉਹ ਕੀ ਖਾਂਦੇ ਸੀ ਲੱਕੜ ਤੋੜ ਕੇ ਖਾਂਦੇ ਹੁੰਦੇ ਸੀ ਜਿਹੜੀ ਲੱਕੜ ਦਰਖਤਾਂ ਦੇ ਬਾਹਰ ਲੱਕੜ ਜਾਂਦੀ ਆਪਾਂ ਛਿਲਤਰ ਜੀ ਲਾ ਦੀ ਤੀ ਇਹ ਪੱਤੇ ਖਾਂਦੇ ਪੱਤੇ ਮੋਗ ਕੇ ਲੱਕੜ ਖਾਣੀ ਸ਼ੁਰੂ ਕਰਤੀ ਜਿਹੜਾ ਇੱਕ ਵਾਰੀਅਰ ਹੁੰਦਾ ਨਾ ਉਹਨੂੰ ਭੁੱਖਾ ਉਹ ਭੁੱਖ ਜਿਹੜਾ ਭੁੱਖਾ ਅਤੇ ਜ਼ਖਮੀ ਸ਼ੇਰ ਜ਼ਿਆਦਾ ਖਤਰਨਾਕ ਹੁੰਦਾ ਉਸ ਟਾਈਮ ਉਹ ਚੀਜ਼ ਹੁੰਦੀ ਦਿਮਾਗ 'ਚ ਕਿ ਇੰਨਾ ਕੁਛ ਕੀਤਾ ਹੁਣ ਥੋੜ੍ਹਾ ਹਰਮਨ ਨਹੀਂ ਹੁਣ ਤਾਂ ਕਰੋ ਮਰੋ ਵਾਲਾ ਕੰਮ ਹੈ ਹੁਣ ਤਾਂ ਕਰਨਾ ਹੈ ਇਸ ਤੋਂ ਬਾਅਦ ਖਾਵਾਂਗੇ ਰੱਜ ਕੇ ਮੈਂ ਤਾਂ ਇਹ ਕੀਤਾ ਸੀ ਮੈਂ ਮੈਨੂੰ ਮੁੰਡੇ ਕਹਿੰਦੇ ਤੁਸੀਂ ਖਾਣਾ ਕੀ ਇਸ ਤੋਂ ਬਾਅਦ ਨਾਲ ਜਿਹੜੇ ਆਏ ਸੀ ਮੇਰੇ ਦੋਸਤ ਇੰਡੀਆ ਦੇ ਮੈਂ ਕੜਾਹ ਪ੍ਰਸ਼ਾਦ ਆਪਾਂ 10-15 ਕੜਾਹ ਪ੍ਰਸ਼ਾਦ ਕਰਾਏ ਮੈਂ ਪਹਿਲੇ ਤਿਆਰ ਚੰਗੀ ਅਤੇ ਉਹ ਵਾਰੀਅਰ ਮਾਇੰਡ ਸੈੱਟ ਹੁੰਦਾ ਬਾਬਾ ਉਹ ਉਹ ਉਹੀ ਕਰਦਾ ਜਿੰਨੇ ਦੇਖੋ ਜਿੰਨੇ ਜਿਹੜਾ ਜਿੱਤਦਾ ਹੈ ਨਾ ਜਿਹੜਾ ਬੰਦਾ ਜਿੱਤਦਾ ਉਹਨੇ ਬੜਾ ਸਟਰਗਲ ਕਰਕੇ ਨਾ ਉੱਥੇ ਤੱਕ ਉਹ ਆਇਆ ਹੁੰਦਾ ਪਰ ਉਹ ਸਟਰਗਲ ਨਾ ਹੁਣ ਇੱਦਾਂ ਹੁੰਦਾ ਕਿ ਕੋਈ ਰੀਜ਼ਨ ਹੁੰਦਾ ਕਿ ਉਹ ਇੰਨਾ ਸ਼ਰੈਡਿਡ ਹੈ ਹਨਾ ਰਾਈਟ ਕਿ ਉਹਨੇ ਆਪਣਾ ਡਾਇਟ ਕੰਟਰੋਲ ਕੀਤੀ ਉਹਨੇ ਆਪਣਾ ਮੈਂਟਲੀ ਆਪਣੇ ਆਪ ਨੂੰ ਫੋਕਸ ਕਿਉਂਕਿ ਮੈਂਟਲੀ ਫੋਕਸ ਹੋਣਾ ਵੀ ਇੱਕ ਬੜੀ ਜ਼ਰੂਰੀ ਚੀਜ਼ ਹੈ ਜੇ ਤੁਸੀਂ ਸਟ੍ਰੈਸ ਲੈਂਦੇ ਪਿਓ ਨਾ ਤੁਹਾਡੀ ਬੋਡੀ ਨੇ ਵਾਟਰ ਹੋਲਡ ਕਰ ਲੈਣਾ ਵਾਟਰ ਹੋਲਡ ਕਰੇਗਾ ਤੁਹਾਡੀ ਕਿਡਨੀ 'ਤੇ ਸਟ੍ਰੈਸ ਪੈਣੀ ਤੁਹਾਡੇ ਦਿਲ 'ਤੇ ਸਾਰੇ ਪਾਸੇ ਬੰਦੇ ਨੇ ਨਾ ਬੜਾ ਕੰਟਰੋਲ ਕੀਤਾ ਹੁੰਦਾ ਆਪਣੇ ਆਪ ਨੂੰ ਅਤੇ ਉਹਦੇ ਲਈ ਨਾ ਉਹਦੇ ਲਈ ਇਹ ਛੋਟੀਆਂ ਮੋਟੀਆਂ ਚੀਜ਼ਾਂ ਨੇ ਆਪਾਂ ਨਹੀਂ ਛੱਡਣਾ ਜੇ ਉਹ ਕਰਨਾ ਕਿੰਨਾ ਕੁ ਛੱਡਣਾ ਹੁੰਦਾ ਇੱਕ ਦਿਨ ਛੱਡ ਲਾਂਗੇ ਇੰਨਾ ਕੋਈ ਹੁੰਦਾ ਨਹੀਂ ਹੈਗਾ ਫੀਲ ਕਿੱਦਾਂ ਦੀ ਆਉਂਦੀ ਆ ਸਟੇਜ 'ਤੇ ਨਰਵਸਨੈਸ ਹੁੰਦੀ ਹੈ ਕਿ ਮੈਨੂੰ ਹੁਣ ਇੰਟਰਵਿਊ ਤੋਂ ਪਹਿਲੇ ਹੁੰਦੀ ਸੀ ਇੱਥੇ ਕੀ ਨਰਵਸਨੈਸ ਹੁੰਦੀ ਹੈ ਹਾਂਜੀ ਉਹ ਥੋੜ੍ਹਾ ਜਿਹਾ ਬੈਕ ਐਂਡ ਮਾਈਂਡ 'ਤੇ ਹੁੰਦਾ ਨਾ ਥੋੜ੍ਹਾ ਜਿਹਾ ਹੁਣ ਤਾਂ ਕੁਛ ਨਾ ਕੁਛ ਹੁੰਦਾ ਪਤਾ ਨਹੀਂ ਹੈ ਕੁਛ ਵੀ ਡਰਨਾ ਕਰਦਾ ਕੁਛ ਵੀ ਭਰਾ ਹੀ ਬੈਠੇ ਹਾਂ ਜਦੋਂ ਤੁਸੀਂ ਜਿੱਤੇ ਸੀਗੇ ਉਦੋਂ ਹੱਥ ਐਂ ਫੜ ਕੇ ਕਿ ਜਿਵੇਂ ਬਹੁਤ ਤੁਸੀਂ ਸੋਚ ਰਹੇ ਹੁੰਦੇ ਹੋ ਕਿ ਕੀ ਹੋਊਗਾ ਕੀ ਯਕੀਨ ਨਹੀਂ ਆਉਂਦਾ ਯਕੀਨ ਨਹੀਂ ਆਉਂਦਾ ਹੁਣ ਜਿੰਨਾ ਕੋ ਮੈਂ ਜਿੱਤਿਆ ਸੀ ਉਹ ਵੀ ਮੰਜੀ ਹੋ ਖਿਲਾੜੀ ਸੀ ਸਾਰੇ ਹਾਂਜੀ ਹਾਂਜੀ ਹੁਣ ਇੱਦਾਂ ਸੀ ਕਿ ਮਨਾ ਕੇ ਇੱਦਾਂ ਨਹੀਂ ਲਾਂਗਾ ਕਿਉਂਕਿ ਪਹਿਲੇ ਉਹਨਾਂ ਨੇ ਬੜਾ ਨਾਂ ਨੂੰ ਲੈ ਕੇ ਕੰਟਰੋਵਰਸੀਆਂ ਕਰੀ ਜਾਣ ਡੇ ਆਪਾਂ ਬਾਬਾ ਜੀ ਕਿਸੇ ਦਾ ਨਾਂ ਲੈਣ ਵਾਲਾ ਕੰਮ ਨਹੀਂ ਹੈਗਾ ਆਪਣਾ ਹੁਣ ਇੱਕ ਮੁੰਡਾ ਸੀ ਉਹ ਸ਼ੇਪ 'ਚ ਨਹੀਂ ਆਇਆ ਓਕੇ ਉਹ ਬੜੀ ਵਧੀਆ ਉਹਦੇ ਉਹ ਬੈਸਟ ਜੈਨੈਟਿਕਸ ਨੇ ਵਨ ਆਫ ਦਾ ਬੈਸਟ ਜੈਨੈਟਿਕਸ ਉਹ ਸ਼ੇਪ 'ਚ ਨਹੀਂ ਆਇਆ ਹੋਇਆ ਉਦੋਂ ਅਤੇ ਉਹਦੀ ਮੇਰੇ ਨਾਲ ਬਾਅਦ 'ਚ ਗੱਲ ਹੋਈ ਸੀ ਅਤੇ ਉਹ ਕਹਿੰਦਾ ਸੀ ਕਹਿੰਦਾ ਬਿਮਾਰ ਹੋ ਗਿਆ ਕਿ ਕੁਛ ਇੱਦਾਂ ਸੀ ਹੈ ਨਾ ਉਹਦੇ ਕਰਕੇ ਦੂਜਾ ਮੁੰਡਾ ਸਟੇਜ 'ਤੇ ਪਸੀਨੇ ਮਤਲਬ ਪਸੀਨਾ ਨਹੀਂ ਪਾਣੀ ਨਿਕਲੀ ਜਾਣ ਡਈ ਉਹਦੇ ਵੀ ਮਤਲਬ ਕਿ ਵਾਟਰ ਹੋਲਡ ਕੀਤਾ ਸੀ ਉਹਨੇ ਥੋੜ੍ਹਾ ਅਤੇ ਅਗਰ ਤੀਜਾ ਮੁੰਡਾ ਉਹਨੂੰ ਸਟੇਜ 'ਤੇ ਕਰੈਂਪ ਪੈਣ ਲੱਗ ਪਏ ਸੀ ਉਹ ਹੈ ਮੈਂ ਵੀ ਬਿਮਾਰੀ ਸੀ ਪਰ ਚਲੋ ਜਿਸ ਦਿਨ ਜਿਹੜਾ ਉਸ ਦਿਨ ਜਿੱਤ ਗਿਆ ਹਾਂਜੀ ਹੈ ਸਾਰੇ ਵਧੀਆ ਸੀ ਮਾੜਾ ਕਿ ਸੱਚੀ ਕਹਿ ਰਿਹਾ ਮੈਂ ਕਿਹਾ ਦਿਲ ਰੱਖਣ ਨੂੰ ਮੈਨੂੰ ਲੋੜ ਹੀ ਨਹੀਂ ਕਿਹਾ ਦਿਲ ਰੱਖਣ ਦੀ ਨਾ ਹੀ ਮੈਂ ਉਹਨਾਂ ਨੂੰ ਕਦੀ ਹੁਣ ਬੁਲਾਉਣਾ ਅਤੇ ਨਾ ਹੀ ਮੇਰਾ ਬੋਲਚਾਲ ਆਇਆ ਅਤੇ ਨਾ ਹੈਲੋ ਹਾਏ ਹੈਗੀ ਅਤੇ ਨਾ ਹੀ ਮੈਂ ਉਹਨਾਂ ਤੋਂ ਲੈ ਕੇ ਖਾਣਾ ਅਤੇ ਨਾ ਹੀ ਮੈਂ ਉਹਨਾਂ ਨੂੰ ਕੁਛ ਦੇਣਾ ਹਾਂਜੀ ਆਪਣਾ ਕੋਈ ਸਿਸਟਮ ਨਹੀਂ ਹੈਗਾ ਉਹ ਪਰ ਹੈ ਸਾਰੇ ਵਧੀਆ ਸੀ ਪਰ ਜਿਹੜਾ ਉਸ ਦਿਨ ਜਿੱਤ ਗਿਆ ਉਹ ਜਿੱਤ ਗਿਆ ਗੱਲ ਖਤਮ ਹੁਣ ਰੇਸ ਹੋਣ ਦੀ ਹੁਸੈਨ ਬੋਲਟ ਸਾਰਿਆਂ ਨਾਲੋਂ ਫਾਸਟੈਸਟ ਜਿਹੜਾ ਬੰਦਾ ਉਹ ਡਿੱਗ ਗਿਆ ਉਸ ਦਿਨ ਸਮੋਲ ਦੂਜਾ ਜਿੱਤ ਗਿਆ ਫਿਰ ਕੀ ਹੋ ਗਿਆ
ਉਸ ਦਿਨ ਉਹ ਜਿੱਤ ਗਿਆ। ਹਾਂ ਫਾਸਟੈਸਟ ਉਹ ਹੋਏਗਾ, ਠੀਕ ਹੈ ਹੋਏਗਾ, ਪਰ ਉਸ ਦਿਨ ਉਹ ਜਿੱਤ ਗਿਆ। ਹਾਂ ਉਹ ਬੈਸਟ ਹੋ ਗਿਆ, ਉਹ ਬੈਸਟ ਹੋ ਗਿਆ ਉਸ ਦਿਨ। ਇੱਡੀ ਕੋਈ ਦਿਲ 'ਤੇ ਲਾਉਣ ਵਾਲੀ ਗੱਲ ਨਹੀਂ ਹੁੰਦੀ ਕਿ ਮੈਂ ਜਿੱਤ ਰਿਹਾ ਥਾ, ਉਹ ਐਸੇ ਹੋ ਗਿਆ ਵਾ, ਉਹ ਫਿਰ ਹੋ ਗਿਆ। ਪਰ ਉਹ ਜਿੱਤ ਗਏ। ਮੈਂ ਬੜੀ ਵਾਰ ਹਾਰਿਆ। ਹਾਰਨਾ ਵੀ ਬੜਾ ਜ਼ਰੂਰੀ ਹੈ, ਹਾਂਜੀ, ਹਾਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਹਾਰ ਕੇ ਅਤੇ ਮੈਨੂੰ ਬੜੀ ਲੇਟ 'ਚ ਜੇ ਪਤਾ ਲੱਗੀਆਂ, ਪਹਿਲੇ ਮੈਨੂੰ ਹਾਰ ਮਨਜ਼ੂਰ ਨਹੀਂ ਹੁੰਦੀ ਸੀ, ਮੈਂ ਬੜੀ ਟੈਨਸ਼ਨ ਲੈਂਦਾ ਸੀ ਹਾਰ ਮੈਨੂੰ ਮਨਜ਼ੂਰ ਨਹੀਂ ਹੁੰਦੀ। ਉਹ ਤੋਂ ਬਾਅਦ 'ਚ ਪਤਾ ਲੱਗਾ ਕਿ ਫਿਰ ਕੀ ਹੋ ਗਿਆ, ਕਿੱਥੋਂ ਆ ਰਿਹਾ। ਰਾਈਟ, ਇੱਕ ਐਥਲੀਟ ਹੀ ਹੈ ਯਾਰ, ਇੱਕ ਨੇ ਜਿੱਤਣਾ, ਉਹ ਬਾਅਦ 'ਚ ਚੀਜ਼ਾਂ ਪਤਾ ਲੱਗੀਆਂ, ਅਕਲ ਆਈ, ਮਚਿਓਰ ਹੋ ਗਏ ਥੋੜ੍ਹੇ। ਹਾਂਜੀ, ਤੁਸੀਂ ਪਹਿਲਾਂ ਵੀ ਇੰਨੇ ਧਾਰਮਿਕ ਸੀਗੇ? ਨਾ, ਮੈਂ ਵੇਖਿਆ ਤੁਸੀਂ ਕੇਸ ਵੀ ਨਹੀਂ ਸੀ ਰੱਖੇ ਪਹਿਲਾਂ। ਛੋਟਾ ਹੁੰਦਾ ਹੁੰਦਾ ਸੀ, ਛੋਟੇ ਹੁੰਦੇ ਰੱਖੇ ਸੀ। ਨਹੀਂ ਪਰ ਜਦੋਂ ਕੰਪੀਟੀਸ਼ਨ ਖੇਡ ਰਹੇ ਸੀਗੇ ਉਦੋਂ ਕੋਈ ਨਹੀਂ, ਫਿਰ ਅਮੈਰੀਕਾ ਗਏ ਨਾ ਮਹਾਰਾਜ, ਫਿਰ ਉਹ ਸਟਾਈਲਿਸ਼ ਬਣ ਗਏ ਆਪਾਂ। ਹਾਂ, ਫਿਰ ਦੁਬਾਰਾ ਤੁਹਾਡੇ ਕਿਵੇਂ ਸਿੱਖੀਜ਼ਮ ਨੂੰ ਫਿਰ ਪਤਾ ਲੱਗਾ ਕਿ ਇਹ ਸਟਾਈਲ ਆਈ ਹੈ, ਸਟਾਈਲ ਉਹ ਨਹੀਂ ਹੈਗਾ। ਮੋਸਟਲੀ ਲੋਕ ਜਿਹੜੇ ਅਬਰੋਡ ਆਉਂਦੇ ਨੇ, ਤੈਨੂੰ ਮਜ਼ਾਕ ਕਰਦੇ ਆ, ਕੋਈ ਧਾਰਮਿਕ ਬੰਦੇ ਦੇ ਕੇ ਗੁੱਸਾ ਨਾ ਕਰ ਦਿਓ, ਮਜ਼ਾਕ ਚੱਲ ਰਿਹਾ। ਨਹੀਂ ਨਹੀਂ, ਹਾਂਜੀ ਨਹੀਂ, ਇੱਦਾਂ ਹੀ ਕਿ ਬਾਬੇ ਬਾਹਰ ਆਏ ਨਾ, ਅਤੇ ਬਾਹਰ ਹੁੰਦਾ ਨਾ ਆਪਾਂ ਜਿੱਥੇ ਜਾਈਏ, ਜੈਸਾ ਦੇਸ਼ ਉਹ ਸੁਣੀਆਂ ਹੀ ਚੀਜ਼ਾਂ, ਪਰ ਇੱਦਾਂ ਹੋਣਾ ਨਹੀਂ ਚਾਹੀਦਾ, ਹੋਣਾ ਨਹੀਂ ਚਾਹੀਦਾ। ਹੁਣ ਮੇਰੀ ਕੁੜੀ ਹੈ ਛੋਟੀ, ਹੈ ਨਾ, ਇੰਗਲਿਸ਼ ਬੋਲੇ, ਰੱਜ ਕੇ ਬੋਲੇ, ਪਰ ਜਿੱਥੇ ਪੰਜਾਬੀ ਕੋਈ ਉਹਨੂੰ ਮਿਲੇ ਉਹਦੇ ਨਾਲ ਪੰਜਾਬੀ ਬੋਲੇ, ਪਾਠ ਕਰੇ ਆਪਣਾ ਜੇ ਕਰਨਾ ਚਾਹੁੰਦੀ ਹੈ ਤਾਂ, ਪਰ ਜਿੱਥੇ ਉਹਨੂੰ ਆਪਣੇ ਮਾਂ ਪਿਓ ਨਾਲ ਪੰਜਾਬੀ ਬੋਲੇ, ਆਪਣੇ ਕੋਈ ਭੈਣ ਭਰਾ ਉਹਦੇ ਨਾਲ ਪੰਜਾਬੀ ਬੋਲੇ, ਸ਼ਰਮਾਏ ਨਾ ਆਪਣੀ ਚੀਜ਼ ਤੋਂ। ਸਾਨੂੰ ਕਈ ਆਪਾਂ ਵਾਲ ਕਟਾ ਦਿੱਤੇ ਕਿ ਸਾਨੂੰ ਸ਼ਰਮ ਆਉਂਦੀ, ਰਾਈਟ, ਹੈ ਨਾ, ਕਿ ਸਾਰੇ ਗੋਰੇ ਇਹ 'ਚ ਮੈਂ ਹੀ ਹਾਂ, ਮੈਨੂੰ ਪਿੱਕ ਕਰਨਗੇ ਜਾਂ ਮੇਰੇ ਬਾਰੇ ਗੱਲਾਂ ਕਰਦੇ ਹੋਣਗੇ। ਛੋਟੀ ਬੱਚੇ ਸੀ ਨਾ, ਸੋਚ ਲਿਆ ਸੋਨਾ ਵੀ ਖਲੀ। ਹਾਂ, ਮੋਸਟਲੀ ਲੋਕ ਸੋਨਾ ਵੀ ਖਲੀ ਕਟਾ ਦਿੰਦੇ, ਮਤਲਬ ਕਿ ਜਿੱਦਾਂ, ਹਾਂ, ਸੋਨਾ ਜੋ ਵੀ ਲਾ ਲਓ, ਪਰ ਸੋਨਾ ਇੱਦਾਂ ਮੈਨੂੰ ਲੱਗਦਾ ਪਿਆ, ਮੈਨੂੰ, ਮੈਂ ਸੱਚ ਦੱਸ ਲੱਗਾ, ਇਹ 'ਚ ਕੋਈ ਮੈਂ ਕੋਈ ਬਣਾ ਕੇ ਗੱਲ ਨਹੀਂ ਕਰਨ ਲੱਗਾ। ਜਦੋਂ ਮੈਂ ਵਾਲ ਕਟਾਏ ਸੀ ਨਾ, ਮੈਨੂੰ ਨਾ ਇਨਕੰਪਲੀਟ ਫੀਲ ਹੁੰਦਾ ਸੀ ਕਿਸੇ ਪਾਸੇ, ਮੈਨੂੰ ਪਤਾ ਨਹੀਂ ਸੀ ਕੀ ਹੋ। ਜਦੋਂ ਮੈਂ ਆਪਣੇ ਆਪਣੇ ਸ਼ੀਸ਼ੇ 'ਚ ਦੇਖਦਾ ਸੀ ਨਾ, ਮੈਨੂੰ ਇਨਕੰਪਲੀਟ ਜਿਹਾ ਫੀਲ ਹੁੰਦਾ ਕਿ ਕੁਛ ਕਮੀ ਹੈ, ਪਰ ਮੈਨੂੰ ਸਮਝ ਨਹੀਂ ਆਈ ਕਮੀ ਕੀ ਸੀ। ਕਦੀ ਮੈਂ ਥੋੜ੍ਹੀ ਜਿਹੀ ਦਾੜ੍ਹੀ ਰੱਖ ਲੈਣੀ, ਕਦੀ ਮੈਂ ਸ਼ੇਵ ਕਰ ਦੇਣੀ, ਕਦੀ ਮੈਂ ਥੋੜ੍ਹੇ ਵਾਲ ਵਧਾ ਦੇਣੇ, ਕਦੀ ਮੈਨੂੰ ਕਮੀ ਪੂਰੀ ਨਹੀਂ ਹੁੰਦੀ ਸੀ। ਮੈਨੂੰ ਸਮਝ ਨਹੀਂ ਆਉਂਦੀ ਕੀ ਕਮੀ, ਹੁਣ ਪੂਰੀ ਹੋ ਗਈ। ਫਿਰ ਤੁਹਾਨੂੰ ਫੀਲ ਕਿੱਦਾਂ ਹੋਇਆ ਕਿ ਇਹ ਕਮੀ ਆ, ਹੁਣ ਮੈਂ ਕੇਸ ਰੱਖਣੇ? ਨਹੀਂ ਨਹੀਂ, ਮੈਂ ਇੱਦਾਂ ਥੋੜ੍ਹਾ ਰੱਖੇ ਸੀ। ਹਾਂਜੀ, ਉਹ ਤਾਂ ਗਿਆਨੀ ਸ਼ੇਰ ਸਿੰਘ ਜੀ ਆਏ ਸੀ ਸਾਡੇ ਉੱਥੇ, ਉਹ ਕਥਾ ਕਰਦੇ ਪਏ ਸੀ, ਮਹੀਨਾ ਇੱਕ ਉਹਨਾਂ ਕਥਾ ਕੀਤੀ। ਓਕੇ, ਅਤੇ ਮੈਂ ਮਹੀਨਾ ਹੀ ਕਥਾ ਸੁਣੀ, ਅਤੇ ਉਹਨਾਂ ਨੇ ਜਾਣ ਲੱਗੇ ਦਮਾਲਾ ਚੜ੍ਹਾ ਤਾ, ਅਤੇ ਫਿਰ ਆਪਾਂ ਵਧਾਇਆ ਹੀ ਨਹੀਂ ਕਦੀ, ਬਸ ਮੈਂ ਸੋਚ ਕੇ ਨਹੀਂ ਗਿਆ ਕਿ ਮੈਂ ਕਰਨ ਲੱਗਾ। ਹਾਂ ਨਾ, ਅਦ ਹੋ ਗਿਆ ਉਹਨਾਂ ਦੀਆਂ ਗੱਲਾਂ ਸੁਣ ਕੇ, ਆਪਣੀ ਹਿਸਟਰੀ ਪੜ੍ਹ ਕੇ ਸਾਰਾ ਕੁਛ ਜੋ ਸਾਨੇ ਕਿਹਾ। ਜਦੋਂ ਕੋਈ ਐਡਾ ਮਹਾਨ ਵਿਦਵਾਨ ਸੰਤ ਮਹਾਂਪੁਰਖ, ਹੁਣ ਉਹ ਬੋਲ ਕੇ ਤਾਂ ਕੁਛ ਕਹਿੰਦੇ ਨਹੀਂ, ਉਹਨਾਂ ਨੇ ਬੋਲ ਕੇ ਥੋੜ੍ਹਾ ਕਹਿਣਾ ਕਿ ਜੇ ਤੂੰ ਇੱਦਾਂ ਕਰ ਲਏਗਾ ਤੇਰਾ ਭਲਾ ਹੋ ਜਾਏਗਾ। ਹਾਂਜੀ, ਸਾਡੇ ਇੱਦਾਂ ਥੋੜ੍ਹਾ ਕਹਿੰਦੇ। ਹਾਂਜੀ ਹਾਂਜੀ, ਕੋਈ ਵੀ ਨਹੀਂ ਕਹਿੰਦਾ, ਜੇ ਕੋਈ ਮਹਾਂਪੁਰਸ਼ ਹੋਏ ਉਹ ਕਦੀ ਨਹੀਂ ਇੱਦਾਂ ਕਹੇਗਾ। ਉਹਦੇ ਪੈਸੇ ਬਣਾਉਣ ਵਾਲੇ ਬੰਦੇ ਹੁੰਦੇ ਜਿਹੜੇ ਕਹਿੰਦੇ ਉੱਥੇ ਜਾ ਕੇ ਆਹ ਕਰ ਦੀ, ਤੂੰ ਆਹ ਕਰ ਲਈ ਤੇਰਾ ਭਲਾ ਹੋ ਜਾਏਗਾ, ਇੱਦਾਂ ਕਰ ਲਈ ਤੇਰਾ ਮੁੰਡਾ ਹੋ ਜਾਏਗਾ, ਇੱਦਾਂ ਕਰ ਲਈ। ਉਹ ਬਸ ਐਂ ਕਹਿੰਦੇ ਰੱਬ ਦਾ ਨਾਂ ਲਿਆ ਕਰੋ, ਇਸ਼ਾਰੇ ਦੱਸ ਦਿੰਦੇ ਹੋ। ਉਹਨੇ ਦੁਮਾਲਾ ਚੜਾਇਆ, ਮੈਨੂੰ ਲੱਗਾ ਕਿ ਹਾਂ ਵੀ ਇਹ ਮੇ ਬੀ ਕੋਈ ਸਾਈਨ ਹੋਏ, ਤੇ ਫਿਰ ਉਹ ਬਾਅਦ 'ਚ ਫਿਰ ਮੇਰੀ ਮੰਮੀ 'ਚ ਮੈਂ ਆਪਣੀ ਮੰਮਾ ਨੂੰ ਏਅਰਪੋਰਟ 'ਚ ਛੱਡਿਆ ਸੀ, ਮੈਂ ਆਈ ਤੇ ਮੈਨੂੰ ਜ਼ੋਰਾ ਰੰਧਾਵਾ ਜਿਹੜਾ ਸਿੰਗਰ, ਉਹ ਭਾਜੀ ਮੇਰੇ ਨਾਲ ਹੀ, ਆਪਾਂ ਦੋਵੇਂ ਜਾ ਰਹੇ ਸੀ, ਮੰਮਾ ਨੂੰ ਛੱਡਿਆ ਆਪਾਂ ਏਅਰਪੋਰਟ, ਉੱਧਰ ਆਪਾਂ ਗੁਰਦੁਆਰਾ ਸਾਹਿਬ ਚੱਲ ਗਏ, ਗਿਆਨੀ ਜੀ ਨੇ ਉਸ ਦਿਨ ਚਾਲੇ ਪਾਣੀ ਅੱਗੇ ਜਾਣਾ ਸੀ, ਅਤੇ ਉਹਨਾਂ ਜਾਣ ਲੱਗੇ ਉਹਨਾਂ ਨੇ ਧਮਾਲਾ ਚੜ੍ਹਾ ਤਾ, ਅਤੇ ਕੋਈ ਪਤਾ ਹੀ ਨਹੀਂ ਸੀ, ਉਹਨੇ ਚੜ੍ਹਾ ਤਾ, ਆਪਾਂ ਫਿਰ ਵਧਾਇਆ ਹੀ ਨਹੀਂ। ਫਿਰ ਮੈਂ ਆਪਣੀ ਮੰਮੀ ਨੂੰ ਫੋਟੋ ਭੇਜ, ਮੈਂ ਵਾਈਫ ਨੂੰ ਦੱਸਿਆ, ਇਹਨਾਂ ਨੂੰ ਪਤਾ ਹੀ ਨਹੀਂ, ਮੈਨੂੰ ਆਪਣੇ ਪਤਾ ਹੀ ਇਹਨਾਂ ਨੂੰ ਕੀ ਪਤਾ ਹੋਣਾ ਕਿ ਮੈਂ, ਹੁੰਦਾ ਨਾ ਇੱਕ ਬੰਦਾ ਕਿ ਤਿਆਰ ਹੁੰਦਾ ਕਿ ਹੁਣ ਮੈਂ ਕਰਨ ਲੱਗਾ, ਹਾਂਜੀ ਇੱਦਾਂ ਮੈਂ ਕਰਾਂ, ਮੈਂ ਕੁਛ ਹੈ ਹੀ ਨਹੀਂ ਸੀ, ਬਸ ਹੋ ਗਿਆ। ਅਤੇ ਉਸ ਤੋਂ ਬਾਅਦ ਮੈਨੂੰ ਪਿਆਰ ਵੀ ਬੜਾ ਮਿਲਿਆ। ਅੱਜ ਦੀ ਡੇਟ 'ਚ ਜੇ ਮੈਨੂੰ ਲੋਕ ਜਾਣਦੇ ਨੇ ਨਾ, ਸਭ ਤੋਂ ਪਹਿਲਾਂ ਦੁਮਾਲੇ ਕਰਕੇ ਜਾਣਦੇ, ਹਾਂਜੀ, ਦੂਜੇ ਨੰਬਰ 'ਤੇ ਕਪਿਲ ਭਾਜੀ ਕਰਕੇ ਜਾਣਦੇ, ਹਾਂਜੀ ਹਾਂਜੀ, ਜੋ ਸੱਚ ਹੈ। ਹਾਂਜੀ, ਮਤਲਬ ਕਿ ਬੋਡੀ ਤਾਂ ਹੈ ਹੀ, ਉਹ ਤਾਂ ਆਪਾਂ ਚੀਜ਼ ਹੀ ਕੱਢਦੀ ਹੈ ਨਾ ਕਿ ਬੋਡੀ ਹੈਗੀ, ਪਰ ਜੇ ਬੋਡੀ ਨੂੰ ਲੈ ਕੇ ਜਿਹੜੀ ਮੇਰੀ ਪਛਾਣ ਹੈ ਨਾ, ਸਭ ਤੋਂ ਜ਼ਿਆਦਾ ਦਮਾਲੇ ਕਰਕੇ, ਹਾਂਜੀ, ਦੂਜੇ ਨੰਬਰ 'ਤੇ ਕਪਿਲ ਭਾਜੀ ਕਰਕੇ। ਮੈਂ ਵੀ ਜਿਹਨੂੰ ਦੱਸਦਾ ਸੀਗਾ ਕਿ ਜਿਹੜੇ ਆਪਣੇ ਪੰਜਾਬੀ ਭਾਜੀ ਨੇ ਸਰਦਾਰ, ਉਹ ਜਿਹੜੇ ਹੁਣ ਵੈਜ ਵੀ ਨੇ, ਮੈਂ ਇੱਦਾਂ ਤੁਹਾਡੀ ਉਹ ਐਕਸਪਲੇਨੇਸ਼ਨ ਦਿੰਦਾ ਉਹਨਾਂ ਦੇ ਅਗਲੇ ਨੂੰ, ਅਤੇ ਵੈਸੇ ਤਾਂ ਨਾਮ ਤੋਂ ਹੀ ਪਤਾ ਲੱਗ ਜਾਂਦਾ, ਪਰ ਜਿਹਨੂੰ ਨਹੀਂ ਪਤਾ ਸੀ ਫਿਰ ਕਹਿੰਦੇ ਹਾਂ ਹਾਂ ਹਾਂ। ਬਾਬਾ ਹੁਣ ਤੁਹਾਡੇ ਵਰਗੇ ਭਰਾਵਾਂ ਦੇ ਪਿਆਰ ਜਿਹੜੀ ਰੀਚ ਵੀ ਵੱਧ ਗਈ, ਹੈ ਨਾ, ਪਿਆਰ ਕਰਦੇ ਹੋ ਸਾਰੇ, ਇਕੱਲੇ ਬੰਦੇ ਦਾ ਕੰਮ, ਮੈਂ ਕਹਿੰਦਾ ਨਹੀਂ ਬਈ ਕਿ ਇਕੱਲੇ ਬੰਦੇ ਦੀ ਖੇਡ ਨਹੀਂ ਹੈਗੀ ਆ, ਹੁਣ ਉਹਨਾਂ ਸਾਰੇ ਸਾਨੂੰ ਸਾਰਿਆਂ ਨੂੰ ਮਿਲ ਕੇ ਚੱਲਣਾ ਪੈਂਦਾ, ਇਕੱਲੇ ਬੰਦੇ ਕੰਮ ਨਹੀਂ ਰਹਿ ਗਿਆ। ਅਤੇ ਇਨਸਾਈਟਸ ਦਿਓ, ਜਿਹੜੇ ਬੰਦੇ ਆਪਣੇ ਵਾਲ ਕਟਾ ਲੈਂਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕੁਛ ਜਿਹੜਾ ਤੁਸੀਂ ਪੜ੍ਹਿਆ ਹੋਊਗਾ? ਬਾਬਾ ਜੇ ਕਹਿੰਦਾ ਮਨ ਕਰਦਾ ਨਾ ਤਾਂ ਉਹ ਆਏ, ਉੱਦਾਂ ਨਾ ਆਏ, ਕਿਉਂਕਿ ਇਹਦੇ ਨਾਲ ਜ਼ਿੰਮੇਵਾਰੀ ਬੜੀ,
ਕਿਸੇ ਕੁੜੀ ਵੱਲ ਨਹੀਂ ਦੇਖ ਸਕਦੇ ਆਪਾਂ, ਕੋਈ ਪੁੱਠਾ ਕੰਮ ਨਹੀਂ ਕਰ ਸਕਦੇ ਆਪਾਂ, ਸਾਰੀ ਇਮੇਜ ਪੰਜਾਬੀ ਕਮਿਊਨਿਟੀ. ਮੈਂ ਹੁਣ ਜੇ ਇੱਕ ਬੰਦੇ ਨੇ ਵੀ ਠੱਗੀ ਮਾਰ ਲਈ ਨਾ, ਦੁਮਾਲਾ ਬੰਨ ਕੇ ਸਾਰੇ ਸਾਰਿਆਂ ਦੀ, ਉਹਨੇ ਸਾਰਿਆਂ ਦਾ ਨਾਮ ਬਦਨਾਮ ਕਰਨਾ, ਉਹਨੇ ਕਹਿਣਾ ਦੁਮਾਲੇ ਵਾਲੇ ਇੱਦਾਂ ਦੇ ਹੁੰਦੇ. ਜੇ ਮੈਂ ਕਹੇ ਇੱਕ ਕੁੜੀ ਨੂੰ ਛੇੜਤਾ ਨਾ, ਕੁੜੀ ਨੇ ਕਹਿਣਾ ਸਾਰੇ ਦੁਮਾਲੇ ਵਾਲੇ ਇੱਦਾਂ ਦੇ ਹੁੰਦੇ. ਰਾਈਟ. ਤੇ ਜੇ ਮੈਂ ਕਿਹਾ ਉਹ ਗਲਤ ਜਗ੍ਹਾ ਤੇ ਜਾ ਕੇ ਬਹਿ ਗਿਆ ਨਾ, ਉਹਨਾਂ ਨੇ ਕਹਿਣਾ ਸਾਰੇ ਦੁਮਾਲੇ ਵਾਲੇ ਇਹੋ ਜਿਹੇ ਹੁੰਦੇ. ਇੱਦਾਂ ਨਹੀਂ ਕਿ ਬਸ ਕਿ ਮੈਂ ਕਹਾਂ ਕਿ ਕਰ ਲਓ ਤੇ ਕਰ ਲਓ. ਰਾਈਟ. ਇੱਦਾਂ ਨਾ ਭਰਾ, ਆਪਣੀ ਤਿਆਰੀ ਕਰਕੇ ਫਿਰ. ਹੁਣ ਦੇਖੋ ਮੈਂ ਅੰਮ੍ਰਿਤ ਨਹੀਂ ਛਕਿਆ, ਪਰ ਮੈਂ ਹੁਣ ਪ੍ਰੈਕਟਿਸ ਕਰ ਰਿਹਾ ਸ਼੍ਰੀ ਸਾਹਿਬ ਆਉਣ ਦੀ. ਮੈਂ ਪ੍ਰੈਕਟਿਸ ਕਰਨਾ ਪਿਆ ਚੀਜ਼ਾਂ ਦੀ ਕਿ ਹਾਂਜੀ ਆਹ ਚੀਜ਼ ਡਿਸਿਪਲਿਨ ਹੁੰਦਾ. ਹੁਣ ਨਹਾਉਣ ਲੱਗੇ ਜੇ ਆਪਾਂ ਸਰੀਰ ਤੇ ਨਹਾਉਣਾ, ਇਹਨੂੰ ਉੱਤੇ ਬੰਨ ਲੈਣਾ, ਜੇ ਆਪਾਂ ਉੱਤੇ ਨਹਾਉਣਾ ਤੇ ਆਪਾਂ ਥੱਲੇ ਬੰਨ ਲੈਣਾ. ਹਾਂਜੀ. ਪ੍ਰੈਕਟਿਸ ਕਰ ਰਿਹਾ, ਮੈਨੂੰ ਮਜ਼ਾ ਆਉਂਦਾ ਪ੍ਰੈਕਟਿਸ ਕਰਨ ਦੀਆਂ ਚੀਜ਼ਾਂ ਦੇ. ਨਿਭਾ ਵੀ ਸਕਦੇ. ਹਾਂਜੀ. ਅੰਮ੍ਰਿਤ ਛਕਣਾ ਨਹੀਂ ਛਕਣਾ ਉਹ ਪਰਮਾਤਮਾ ਨੂੰ ਪਤਾ, ਪਰ ਮੈਂ ਬਸ ਜਿੰਨਾ ਕੁ ਮੇਰੇ ਕੋਲ ਹੋ ਸਕਦਾ ਹੈ ਕਿ ਜਿੱਦਾਂ ਮੈਂ ਤੁਹਾਨੂੰ ਦੱਸਿਆ ਨਾ ਡਿਸਿਪਲਿਨ 'ਚ ਰਹਿਣਾ ਮੇਰੀ ਆਦਤ ਹੈ, ਮੈਨੂੰ ਬੜਾ ਮਜ਼ਾ ਆਉਂਦਾ ਡਿਸਿਪਲਿਨ 'ਚ ਰਹਿਣਾ. ਆਪਾਂ ਬਸ ਮੈਂ ਡਿਸਿਪਲਿਨ ਹੈ ਜਿਹਦੇ ਕਰਕੇ ਮੈਂ ਕਰਨਾ ਪਿਆ, ਲਾ ਲਓ ਸਮਝ ਲਓ ਕਿ ਹਾਂ ਠੀਕ ਹੈ. ਬਾਕੀ ਪਿਆਰ ਵੀ ਮੈਨੂੰ ਮਿਲਿਆ ਅਤੇ ਜਿਹੜੀ ਮੇਰੇ ਮੈਂ ਇਨਕੰਪਲੀਟ ਹੀ ਮੈਂ ਕੰਪਲੀਟ ਵੀ ਹੋ ਗਿਆ, ਮਤਲਬ ਮੈਨੂੰ ਫਾਇਦਾ ਹੀ ਹੁੰਦਾ ਪਿਆ ਇਸ ਚੀਜ਼ ਦਾ, ਕਿਸੇ ਪਾਸੇ ਕੋਈ ਨੁਕਸਾਨ ਨਹੀਂ ਆਇਆ. ਉਸ ਤੋਂ ਬਾਅਦ ਫਿਰ ਮੈਨੂੰ ਇੱਦਾਂ ਦੇ ਮਿਲਦੇ ਨੇ, ਆਪਣੇ ਸਿੰਘ ਲਾ ਲਓ, ਆਪਣੇ ਯਾਰ ਦੋਸਤ ਤੁਸੀਂ ਲਾ ਲਓ, ਇੱਦਾਂ ਦੇ ਮਿਲਦੇ, ਇੰਨਾ ਪਿਆਰ ਮਿਲਣ ਲੱਗ ਪਿਆ ਸਾਰਾ ਕੁਛ. ਅਤੇ ਥੋੜ੍ਹੀ ਥੋੜ੍ਹੀ ਨਾ ਫਿਰ ਹੁਣ ਨੌਲੇਜ ਵੀ ਆਉਣੀ ਸ਼ੁਰੂ ਹੋ ਗਈ ਕਿ ਆਪਾਂ ਆਏ ਕਿੱਥੋਂ ਆ, ਰੂਟਸ ਕੀ ਆ, ਰੂਟਸ ਪਤਾ ਲੱਗਣੀਆਂ ਸ਼ੁਰੂ ਹੋ ਗਈਆਂ ਹੁਣ. ਪਹਿਲੇ ਨਹੀਂ ਸੀ ਪਹਿਲੇ, ਕਿਉਂਕਿ ਉਹ ਬੰਦ ਮਤਲਬ ਬਹੁਤ ਘੱਟ ਨੇ, ਮੈਂ ਨਹੀਂ ਕਹਿੰਦਾ ਕਿ ਇੱਦਾਂ ਨਹੀਂ ਹੈ, ਪਰ ਬਹੁਤ ਘੱਟ ਨੇ ਜਿਨ੍ਹਾਂ ਨੇ ਆਪਾਂ ਨੇ ਵਾਲ ਨਹੀਂ ਰੱਖੇ ਅਤੇ ਉਹ ਚੀਜ਼ਾਂ ਪੜ੍ਹਦੇ ਸੁਣਦੇ ਹੋਣ, ਬਹੁਤ ਘੱਟ ਨੇ. ਹਾਂਜੀ. ਸੱਚ ਹੈ. ਹਾਂਜੀ. ਹੈ ਨਾ, ਮੈਂ ਐਵੇਂ ਕਿਤੇ ਦਿਲ ਰੱਖਣ ਨੂੰ ਕੁਛ ਨਹੀਂ. ਸਹੀ ਗੱਲ. ਸੱਚ, ਮੈਂ ਆਪ ਨਹੀਂ ਕਰਦਾ ਸੀ. ਮੇਰੇ ਵੀ ਕਈ ਪੰਜਾਬੀ ਯਾਰ ਦੋਸਤ ਆ, ਕਈ ਚੀਜ਼ਾਂ ਮੈਂ ਤਾਂ ਹੁਣ ਪੜ੍ਹਦਾ ਰਹਿੰਦਾ ਹਾਂ, ਅਤੇ ਮੈਂ ਪੜ੍ਹਿਆ ਸੀਗਾ ਕੀ ਹੋਇਆ ਹਿਸਟਰੀ 'ਚ ਸਾਰਾ ਕੁਝ. ਮੈਂ ਉਹਨਾਂ ਨੂੰ ਪੁੱਛਦਾ, ਉਹਨਾਂ ਨੂੰ ਵੀ ਨਹੀਂ ਪਤਾ ਹੁੰਦਾ. ਮੈਂ ਕਿਹਾ ਤੁਸੀਂ ਤਾਂ ਪੜ੍ਹੋ ਯਾਰ. ਬਾਬਾ ਜੀ ਆਪਣਾ ਨਾ ਸਾਡੇ ਘਰਦਿਆਂ ਨੂੰ ਨਹੀਂ ਪਤਾ ਕਿ ਦਸਮ ਗ੍ਰੰਥ ਕੀ ਹੈ. ਮੇਰੇ ਘਰਦਿਆਂ ਨੂੰ ਨਹੀਂ ਪਤਾ ਸੀ. ਹਾਂਜੀ. ਬੜਿਆਂ ਦੇ ਨੂੰ ਪਤਾ. ਹਾਂਜੀ. ਕਿਆ ਚੀਜ਼ ਵੀ ਹੈ, ਬੜੀਆਂ ਚੀਜ਼ਾਂ ਨੇ ਜਿਹੜੀਆਂ ਸਾਨੂੰ ਪਤਾ ਹੀ ਨਹੀਂ, ਜਿਹਦੇ ਵੱਲ ਆਪਾਂ ਕਦੇ ਗੌਰ ਕੀਤੀ ਨਹੀਂ. ਤੁਸੀਂ ਫਾਰਮਰ ਪ੍ਰੋਟੈਸਟ 'ਤੇ ਵੀ ਗਏ ਸੀ, ਉੱਥੋਂ ਵੀ ਤੁਹਾਨੂੰ ਕੁਝ ਜਿੱਦਾਂ ਦਾ, ਉਦੋਂ ਵੀ ਤੁਸੀਂ ਕਟਿੰਗ 'ਚ ਸੀਗੇ ਕਿ ਉੱਥੇ ਸਾਰੇ ਬੇਸਿਕਲੀ ਆਪਣੇ ਲੋਕ ਕਿੰਨੇ ਸਾਰੇ ਆਏ ਸੀ, ਉਹਨਾਂ ਤੋਂ ਕੁਝ ਸਿੱਖਣ ਨੂੰ ਮਿਲਿਆ ਹੋਊਗਾ. ਉੱਥੋਂ ਬਾਬਾ ਸਿੱਖਣ ਨੂੰ, ਬਾਬਾ ਨਾਨਕ ਜੀ ਜਿਹੜੇ ਸਿੱਖ ਖਾ ਗਿਆ, ਲੰਗਰ ਲਾਓ, ਟੈਨਸ਼ਨ ਨਹੀਂ, ਹੱਸੀ ਜਾਂਦੇ, ਮਜ਼ੇ ਕਰਨ ਡੇ. ਵੇਖਿਆ ਤੁਸੀਂ ਪੈਟਰੋਲ ਪੰਪ 'ਤੇ ਜਿੰਮ ਲਾ ਰਹੇ ਹੋ ਉੱਥੇ. ਆਹੋ. ਹਾਂਜੀ. ਬੜਾ ਮਜ਼ਾ ਆਇਆ ਜੀ, ਉਹ ਫੀਲ ਹੀ ਲੱਗ ਗਈ. ਉਹ ਕਿ ਤੁਹਾਨੂੰ ਮੈਂ ਉੱਥੇ ਦੇ ਨਾ ਐਕਸਪੀਰੀਅੰਸ ਚੀਜ਼ ਦੱਸਦਾ. ਉੱਥੇ ਬਾਬੇ ਲੰਗਰ ਲੱਗੇ ਸੀ ਕੋਈ, ਆ ਇੱਥੇ 5 ਫੁੱਟ ਅੱਗੇ ਫਿਰ ਲੰਗਰ, ਅਤੇ ਲੰਗਰ ਖੁੱਲ੍ਹੇ, ਮੱਕੀ ਦੀ ਰੋਟੀ, ਉੱਥੇ ਸਾਗ ਅਤੇ ਘਿਓ, ਦੱਸੋ ਕਿੰਨਾ ਪਾਉਣਾ ਜਾਂਦੇ. ਹਾਂ. ਖੁੱਲੇ ਲੰਗਰ ਲੱਗੇ ਪ੍ਰੋਟੈਸਟ. ਓਕੇ. ਮੈਂ ਉੱਥੇ ਇੰਡੀਆ ਗਿਆ ਸੀ ਉਦੋਂ 10 ਕੁ ਦਿਨ ਲਈ ਗਿਆ ਸੀ ਉਹ ਦਿਨਾਂ 'ਚ, ਅਤੇ ਜਿੰਨੇ ਕੋ ਕਾਹਦ ਸੀ ਉਨੇ ਕੁ 50,000 ਰੁਪਏ ਜੇਬ 'ਚ ਸੀ. ਮੈਂ ਕਿਹਾ ਚਲੋ ਆਪਾਂ ਵੀ ਸੇਵਾ ਕਰੀਏ, ਕੋਈ ਲਿਆ ਨਹੀਂ ਪਏ, ਹੈ ਨਾ, ਚਲੋ ਆਪਾਂ ਚੱਲ ਗਏ. ਫਿਰ ਸਮਝ ਨਹੀਂ ਸੇਵਾ ਕੀ ਕਰੀਏ, ਹਰ ਚੀਜ਼ ਦੀ ਸੇਵਾ ਲੱਗੀ, ਹੈ ਨਾ, ਕਿਤੇ ਕੀ ਕਰੀਏ, ਇੰਨੇ ਤਾਂ ਲੰਗਰ ਲੱਗੇ ਅਨਲਿਮਿਟ. ਉੱਥੇ ਲਾਈਨ 'ਚ ਮੈਂ ਕੋਈ ਸਰਦਾਰ ਬੰਦਾ ਨਹੀਂ, ਆਪਣਾ ਪੰਜਾਬੀ ਨਹੀਂ ਲੱਗਿਆ ਦੇਖਿਆ, ਬਾਹਰਲੀ ਸਟੇਟਾਂ ਦੀ ਲਾਈਨਾਂ 'ਚ ਲੱਗੇ ਲੰਗਰ ਛਕਣ ਦੇ. ਆਪਣੇ ਬੰਦੇ ਜਿਨ੍ਹਾਂ ਨੇ ਤਾਂ ਲਾਏ ਉਹਨਾਂ ਨੇ ਉਹ ਲਾਈਨ 'ਚ ਲੱਗ ਕੇ ਥੋੜ੍ਹਾ ਛਕਣਾ. ਬਾਬੇ ਲਾਈਨਾਂ, ਦੋ ਦੋ ਘੰਟੇ ਦੀਆਂ ਲਾਈਨਾਂ ਦੀ ਵੇਟ. ਸੋ ਉੱਥੇ ਮੈਨੂੰ ਉੱਥੇ ਦੇ ਮੁੰਡਿਆਂ ਨੇ ਦੱਸਿਆ, ਕਹਿੰਦੇ ਯਾਰ ਚਾਹ ਤੱਕ ਨਹੀਂ ਬਣਾਉਣ ਦੇ ਘਰ ਜਿਹੜੇ ਉੱਥੇ ਏਰੀਏ ਦੇ ਰਹਿੰਦੇ ਸੀ, ਕਹਿੰਦੇ ਉੱਥੇ ਚਾਹ ਤੱਕ ਨਹੀਂ ਬਣਾਉਣ ਦੇ. ਓਕੇ. ਅਤੇ ਮੈਂ 50,000 ਰੁਪਏ ਲੈ ਗਿਆ ਸੀ, ਮੈਂ ਕਿਹਾ ਚਲੋ ਕੋਈ ਸੇਵਾ ਕਰਾਂਗੇ ਜਿੰਨੀ ਕੁ ਹੋਏਗੀ, ਪਾਣੀ ਦਾ ਕਰਦਾ. ਉੱਥੇ ਸਾਰਾ ਕੁਛ ਹੀ ਅਨਲਿਮਿਟਡ ਸੀ. ਅਤੇ ਫਿਰ ਮੈਂ ਜਿੱਥੇ ਜਾਂਦਾ ਸੀ, ਮੈਂ ਕਿਹਾ ਬਾਬਾ ਜੀ ਆ ਮੇਰੇ ਵੱਲੋਂ ਮੈਂ ਜਿੱਦਾਂ 5 ਜਗ੍ਹਾ 'ਤੇ 10,000 ਰੁਪਇਆ, ਮੈਂ ਕਿਹਾ ਚਲੋ ਮੇਰੇ ਵੱਲੋਂ ਸੇਵਾ ਲੈ ਲਓ. ਉਹ ਕਹਿੰਦੇ ਲੋੜ ਹੀ ਨਹੀਂ, ਪੈਸੇ ਨੂੰ ਕੌਣ ਨਾ ਕਰਦਾ. ਸੱਚ ਹੈ, ਮੈਂ ਆਪਣੇ ਦੱਸਣ ਡਿਆ. ਕਹਿੰਦੇ ਲੋੜ ਹੀ ਨਹੀਂ, ਕਹਿੰਦੇ ਨਹੀਂ ਲੈਣਾ. ਫਿਰ ਇੱਕ ਉੱਥੇ ਮਲੇਰਕੋਟਲੇ ਦੇ ਮੁਸਲਮਾਨ ਸੀ, ਉਹਨਾਂ ਨੇ ਲੰਗਰ ਲਾਇਆ ਸੀ, ਸ਼ਾਇਦ ਤੁਹਾਨੂੰ ਪਤਾ ਹੈ, ਜਿਹਦੇ ਦੇਖਿਆ ਇੱਕ ਵੱਡਾ ਜਿਹਾ ਟੈਂਟ ਲਾਇਆ. ਅਤੇ ਫਿਰ ਮੈਂ ਉਹਨਾਂ ਨੂੰ ਕਿਹਾ, ਮਤਲਬ ਕਿ ਮੈਂ 2 ਕੁ ਜਗ੍ਹਾ 'ਤੇ ਫਿਰ ਮੈਂ ਧੱਕੇ ਨਾਲ ਜਿੱਦਾਂ ਮਨਾ ਕੇ ਦਿੱਤੇ, ਫਿਰ ਮੈਂ ਉੱਥੇ ਪਹੁੰਚਿਆ 3-4 ਨੰਬਰ 'ਤੇ ਉੱਥੇ ਪਹੁੰਚਿਆ. ਮੈਂ ਕਿਹਾ ਮੈਂ ਉਹਨਾਂ ਨੂੰ ਬੁਲਾਇਆ ਨਾ, ਅਤੇ ਫਿਰ ਮੈਂ ਹੈਲੋ ਹਾਈ ਕੀਤੀ, ਅਤੇ ਮੈਂ ਕਿਹਾ ਇੱਦਾਂ ਮੈਂ ਕਿਹਾ ਸੇਵਾ ਮੈਂ ਕਰਨਾ ਚਾਹੁੰਦਾ, ਪਰ ਮੈਂ ਕਿਹਾ ਮੈਨੂੰ ਅੱਗੇ ਜਾਣਾ. ਹਾਂਜੀ. ਅਤੇ ਪਰ ਮੈਂ ਕਿਹਾ ਮੇਰੇ ਕੋਲ ਟਾਈਮ ਨਹੀਂ, ਮੇਰੇ ਕੋਲ ਸੇਵਾ ਲੈ ਲਓ. ਹਾਂਜੀ. ਉਹਨੇ ਨਾ ਪਿੱਛੇ ਨਾ ਟੈਂਟ ਜਿਹਾ ਲੱਗਾ, ਕਹਿੰਦਾ ਭਾਅ ਜੀ ਇੱਧਰ ਆਇਓ, ਮੈਨੂੰ ਲੈ ਗਿਆ ਪਿੱਛੇ. ਅੱਛਾ. ਇੰਨਾ ਕੁ ਲੰਗਰ ਉਹਨਾਂ ਨੇ ਇਕੱਠਾ ਕੀਤਾ, ਇਹਨਾਂ ਕਹਿੰਦਾ ਭਾਅ ਜੀ ਦੱਸੋ ਕੀ ਲੈ ਗਿਆ. ਕਹਿੰਦਾ ਸਾਰਾ ਕੁਛ ਤਾਂ ਹੈਗਾ. ਮੈਂ ਕਿਹਾ ਕੁਛ ਤਾਂ ਸੇਵਾ ਲਓ. ਇਹੀ ਤਾਂ ਮੁੱਕੇ ਪਹਿਲਾਂ. ਮੈਂ ਕੁਛ ਤਾਂ ਸੇਵਾ ਲਓ. ਕਹਿੰਦੇ ਸੇਵਾ ਕਰਨੀ? ਮੈਂ ਕਿਹਾ ਹਾਂਜੀ. ਕਹਿੰਦੇ ਆ ਜਾਓ ਬਹਿ ਕੇ ਹੱਟ ਨਾਲ ਗੱਲਾਂ ਕਰ ਲਓ. ਫਿਰ ਦਵਾਈਆਂ ਦਾ ਕੈਂਪ ਲੱਗਾ ਸੀ. ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ 10,000 ਕਰਕੇ ਮੈਂ 5 ਜਗ੍ਹਾ ਦੇਣੀ, ਮੈਂ ਕਿਹਾ ਸੇਵਾ, ਦਵਾਈਆਂ ਲਿਆ ਦਿਓ. ਕਹਿੰਦੇ ਪੈਸੇ ਨਹੀਂ ਲੈਣੇ. ਕਹਿੰਦੇ ਦਵਾਈਆਂ ਦੀ ਸਾਨੂੰ ਲੋੜ ਹੈ, ਦਵਾਈਆਂ ਲਿਆ ਦਿਓ, ਪੈਸੇ ਨਹੀਂ ਲਾਂਗੇ. ਮਤਲਬ ਇਹ ਲੈਵਲ 'ਤੇ ਉੱਥੇ ਕੰਮ ਹੋਏ ਨੇ.
ਪੂਰਾ ਓਨੈਸਟੀ ਦੇ ਨਾਲ ਸੀਗਾ ਸਰ, ਮਜ਼ਾ ਹੀ ਵੱਖਰਾ ਸੀ, ਉਹ ਚੀਜ਼ ਹੀ ਵੱਖਰੀ ਸੀ। ਮੈਂ ਵੇਖਿਆ ਤੁਸੀਂ ਟਰੈਕਟਰ 'ਚ ਸੌਂਦੇ ਸੀਗੇ। ਆਹੋ ਟਰੈਕਟਰ 'ਤੇ ਗਏ ਸੀ, ਬੜਾ ਮਜ਼ਾ ਆਇਆ ਸੀ, ਬਚਪਨ ਦੀਆਂ ਯਾਦਾਂ ਆ ਗਈਆਂ ਸੀ। ਬਹੁਤ ਵਧੀਆ ਸੀਗਾ ਸਰ। ਬਾਬਾ ਜੀ ਇੱਕ ਟਰਾਲੀ 'ਚ ਆਪਾਂ 8 ਜਣੇ ਸੁੱਤੇ ਸੀ। ਓ 8 ਜਣੇ ਟਰਾਲੀ 'ਚ, ਮੋਹਾਲੀ ਇੱਦਾਂ ਦਾ ਬਣ ਜਾਂਦਾ ਨਾ। ਮੈਂ ਹੁਣ ਖੁਸ਼ ਹੋ ਰਿਹਾ ਅੰਦਰੋਂ ਸੋਚ ਸੋਚ ਕੇ। ਮੈਂ ਤਾਂ ਕਹਿੰਦਾ ਜਿੰਨੇ ਉਹ ਚੀਜ਼ ਨਹੀਂ ਨਾ ਦੇਖੀ ਉਹ ਮਿਸ ਕਰ ਗਿਆ ਉਹ ਚੀਜ਼। ਇੱਦਾਂ ਨਾ ਕਹੋ, ਹੁਣ ਅਸੀਂ ਨਹੀਂ ਵੇਖੀ। ਰੱਬ ਨਾ ਹੀ ਕਰੇ ਮੁੜ ਕੇ ਉਕਦੀ ਹੋਏ, ਨਾ ਕਿਸੇ ਨੂੰ ਕਰਨਾ ਪਏ। ਬੜੇ ਬਜ਼ੁਰਗ ਸੀ, ਰਾਈਟ, ਬੜੇ ਇੱਥੇ ਮਾਤਾ ਸੀ, ਬੁੜੀਆਂ ਜਿਹੜੀਆਂ ਉੱਥੇ ਗਈਆਂ ਸੀ, ਮਾਤਾ ਬਜ਼ੁਰਗ ਜਿਹਨਾਂ ਕੋਲ ਟਰਾਲੀ ਵੀ ਨਹੀਂ ਚੜ੍ਹਨ ਹੁੰਦੀ ਸੀ, ਉਹ ਵੀ ਉੱਥੇ ਜਾ ਕੇ ਬੈਠੇ ਸੀ। ਜਿਹਨਾਂ ਨੂੰ ਖੇਤਾਂ ਜਾਣਾ ਜਾਣਾ ਬਾਥਰੂਮ ਵਗੈਰਾ ਲਈ ਜੇ ਉਹ ਔਖਾ ਹੁੰਦੇ, ਪਰ ਤਾਂ ਵੀ ਜਾਂਦੇ ਸੀ ਕਿਉਂਕਿ ਉਹਨਾਂ ਦੀ ਉਹਨਾਂ ਦੇ ਨਾ ਉਹਨਾਂ ਦਾ ਰੋਜ਼ਗਾਰ ਹੀ ਹੋਏ ਹਨਾ। ਹੁਣ ਸਾਡੇ ਕੋਲ ਤਾਂ ਆਪਾਂ ਬਾਹਰ ਕਿਸਾਨੀ ਲਈ ਕਿਸਾਨੀ, ਉਹਨਾਂ ਨੇ ਕਰਨਾ ਸਾਰਾ ਕੁਛ ਆ। ਉਹਨਾਂ ਉਹ ਲੜਾਈ ਤਾਂ ਉਹਨਾਂ ਦੀ ਸੀ, ਚਲੋ, ਪਰ ਇੱਕ ਇਹ ਚੀਜ਼ ਹੈ ਕਿ ਸਾਰੇ ਇਕੱਠੇ ਹੋ ਕੇ ਲੜੇ ਆ, ਆਹ ਬੜੀ ਵਧੀਆ ਚੀਜ਼ ਸੀ। ਸਾਰੇ ਪਾਸਿਓ ਸਾਰਾ ਹਿੱਲ ਗਿਆ ਸੀਗਾ, ਸਾਰਾ ਕੁਛ, ਦੁਨੀਆ, ਹਾਂਜੀ, ਦੁਨੀਆ ਲੱਗੀ ਸੀ ਇੱਥੇ ਵੀ, ਸਾਰੇ ਪੋਸਟਰ ਹਰ ਕਿੱਥੇ। ਬਹੁਤ, ਮੈਂ ਇੱਥੇ ਨਿਊਯਾਰਕ ਲਾ ਕੇ ਘੁੰਮਦਾ ਹੁੰਦਾ ਸੀ। ਹਾਂਜੀ, ਮੈਂ ਵੀ ਟੋਰਾਂਟੋ ਜਿੱਦਾਂ ਹੁੰਦੀ ਸੀਗੀ ਰੈਲੀ, ਉੱਥੇ ਜਾਂਦੇ ਹੁੰਦੇ ਸੀਗੇ, ਬਹੁਤ ਘੱਟ ਹੁੰਦਾ ਸੀ ਇੱਥੇ। ਹੋਣਾ ਚਾਹੀਦਾ, ਇੱਦਾਂ ਹੀ ਹੋਣਾ ਚਾਹੀਦਾ, ਹਰ ਇੱਕ ਵਾਸਤੇ ਹੋਣਾ ਚਾਹੀਦਾ। ਹੁਣ ਉੱਥੇ ਦੇਖ ਲਓ, ਉੱਥੇ ਕੋਈ ਹਿੰਦੂ ਮੁਸਲਿਮ ਸਿੱਖ ਵਾਲਾ ਕੋਈ ਚੱਕਰ ਹੀ ਨਹੀਂ। ਹਾਂਜੀ ਹਾਂਜੀ, ਸਾਰੇ ਇਕੱਠੇ ਬੈਠੇ ਸੀ। ਹਾਂਜੀ, ਮੈਂ ਵੀ ਹਿੰਦੂ ਹੀ ਹਾਂ ਉੱਦਾਂ। ਹਾਂਜੀ, ਪਰ ਮੈਂ ਪੰਜਾਬੀ ਹਾਂ, ਮਤਲਬ ਪੰਜਾਬ 'ਚ ਜਨਮ। ਹਾਂਜੀ, ਉਹੀ ਨਾ, ਮਤਲਬ ਕਦੀ ਫੀਲ ਨਹੀਂ ਕੀਤਾ ਸਹੀ ਹੈ। ਹਾਂਜੀ, ਆਪਾਂ ਕਦੀ ਹਿੰਦੂ ਮੁਸਲਿਮ ਵਾਲੇ ਕੋਈ ਸੀਨ ਹੀ ਨਹੀਂ ਹੁੰਦਾ, ਕੋਈ ਨਹੀਂ ਹੈਗਾ। ਜਿਹੜੇ ਗਿਣ ਕੇ ਉਹੀ ਕਹਿੰਦੇ ਆ ਨਾ, ਦੋ ਤਿੰਨ ਜਿਹੜੇ ਲੋਕ ਆ ਉਹ ਸਿਰਫ ਪੋਪੂਲੈਰਿਟੀ ਆ, ਕੁਝ ਹੋਰ ਕਰਨਾ ਚਾਹੁੰਦੇ ਆ, ਉਹ ਇਦਾਂ ਦੀ ਚੀਜ਼ਾਂ ਕਰਦੇ ਨੇ ਬਾਹਰ। ਉਹਨਾਂ ਨੇ ਪੜੀਆਂ ਨਹੀਂ ਹੈਗੀਆਂ ਚੀਜ਼ਾਂ, ਜੇ ਉਹਨਾਂ ਨੇ ਪੜ੍ਹੀਆਂ ਹੁੰਦੀਆਂ ਨਾ। ਹੁਣ ਜਿੱਦਾਂ ਤੁਸੀਂ ਹੋ ਨਾ, ਤੁਸੀਂ ਕਹਿੰਦੇ ਤੁਸੀਂ ਹਿੰਦੂ, ਜੇ ਤੁਸੀਂ ਆਪਣੀ ਗੀਤਾ ਰਮਾਇਣ ਹਨਾ ਹਿਸਟਰੀ ਬਾਰੇ ਸਾਰਾ ਪੜ੍ਹੀਆਂ, ਤੁਸੀਂ ਲੜੋਗੇ ਨਹੀਂ ਕਿਸੇ ਨਾਲ। ਹਾਂਜੀ ਹਾਂਜੀ, ਸਾਰੇ ਹੀ ਇੱਕ ਨੇ, ਕਿ ਬਲੱਡ ਸਾਰਿਆਂ ਦਾ ਰੈੱਡ ਆ, ਸਾਰੇ ਹੀ ਇੱਕ ਨੇ, ਆਪਾਂ ਸਾਰੇ ਇਕੱਠੇ ਹੀ ਹਾਂ। ਜਿੱਦਾਂ ਮੈਂ ਤੁਹਾਨੂੰ ਕਹਿੰਦਾ ਨਾ ਕਿ ਸਾਰਿਆਂ ਦੀ ਸੋਚ, ਸਾਰਾ ਕੰਮ ਕਰਨ ਦਾ ਤਰੀਕਾ ਇਹਦੇ ਬੰਦੇ ਨੇ। ਹਾਂਜੀ, ਸਾਰੇ ਇੱਕ ਹੀ ਨੇ, ਹੈ ਅੰਦਰੋਂ ਇੱਕ ਹੀ ਨੇ। ਹਾਂਜੀ ਹਾਂਜੀ, ਬਾਕੀ ਦਿਸਦੇ ਵੱਖਰੇ ਵੱਖਰੇ ਨੇ, ਰੂਪ ਵੱਖਰੇ ਵੱਖਰੇ ਨੇ, ਰੂਪ ਨਹੀਂ। ਮੈਂ ਮੰਦਿਰ ਨਹੀਂ ਜਾਂਦਾ, ਮੈਂ ਜਾਂਦਾ ਹੀ ਬਚਪਨ ਤੋਂ ਗੁਰਦੁਆਰੇ ਆ। ਕਦੀ ਉੱਦਾਂ ਹੋਵੇ ਤਾਂ ਚੱਲ ਜੇ, ਪਰ ਉੱਦਾਂ ਪਤਾ ਨਹੀਂ ਕਿਉਂ ਮਨ ਉੱਧਰ ਲੱਗਦਾ, ਮਤਲਬ ਬਚਪਨ ਤੋਂ ਉੱਧਰ ਜਾ ਰਹੇ ਹਾਂ। ਜਿੱਥੇ ਮਰਜ਼ੀ ਮੰਦਿਰ ਜਾਓ, ਮਸਜਿਦ ਜਾਓ, ਗੁਰਦੁਆਰੇ, ਸਾਰਾ ਸੇਮ, ਐਵਰੀਥਿੰਗ ਇਜ਼ ਸੇਮ। ਮੈਂ ਨਾ ਸੰਤਾਂ ਕੋਲ ਬੈਠਾ, ਮੈਂ ਨਾਂ ਨਹੀਂ ਲਾਂਗਾ ਉਹਨਾਂ ਦਾ, ਕਿਉਂਕਿ ਕਈ ਕੰਟਰੋਵਰਸੀਆਂ ਕਰਨ ਲੱਗ ਪੈਂਦੇ ਨਾ ਚੀਜ਼ਾਂ। ਹਾਂਜੀ, ਅਤੇ ਪਹਿਲੇ ਤਾਂ ਨਾ ਸੰਤਾਂ ਮਹਾਂਪੁਰਖਾਂ ਕੋਲ ਬੈਠੇ ਹੋਵਾਂ ਨਾ, ਜਿਹੜੇ ਹੁੰਦੇ ਨੇ ਕਰਨੀ ਵਾਲੇ ਹੁੰਦੇ, ਉਹਨਾਂ ਕੋਲ ਨਾ ਉੱਦਾਂ ਹੀ ਬੜਾ ਡਰ ਲੱਗਦਾ ਕਿ ਇਹਨਾਂ ਕੋਲ ਪੁੱਛੀਏ ਕੀ ਯਾਰ, ਕਿ ਮੇਰੇ ਕੋਲ ਕੁਛ ਗਲਤ ਨਾ ਮੂੰਹ 'ਚ ਨਿਕਲ ਜੇ। ਅਤੇ ਮੈਂ ਪੁੱਛ ਲਿੱਤਾ ਕਿ ਜ਼ਿੰਦਗੀ ਬਾਰੇ ਕੁਛ ਪੁੱਛ ਲਿਆ ਨਾ, ਮੈਂ ਇਕੱਲਾ ਹੀ ਰਹਿ ਗਿਆ, ਬਾਕੀ ਉੱਠ ਕੇ ਚੱਲ ਗਏ। ਮੈਂ ਕਿਹਾ ਹੁਣ ਵਧੀਆ ਮੌਕਾ ਪੁੱਛ ਲੈਣਾ ਚਾਹੀਦਾ। ਅਤੇ ਕਹਿੰਦੇ ਦੇਖੋ, ਉਹਨਾਂ ਦੇ ਕਹਿਣ ਦਾ ਮਤਲਬ ਸੀ, ਮੈਂ ਤੁਹਾਨੂੰ ਛੋਟਾ ਕਰਕੇ ਦੱਸ ਦਿੰਦਾ, ਕਹਿੰਦੇ ਬੰਦੇ ਨੂੰ ਦੋ ਹੀ ਕੰਮ ਕਰਨੇ ਪੈਣੇ, ਅੱਜ ਕਰ ਲਓ, ਜਦੋਂ ਮਰਜ਼ੀ ਕਰ ਲਓ, ਨਾਮ ਜਪਣਾ ਪੈਣਾ ਅਤੇ ਸੇਵਾ ਕਰਨੀ ਪੈਣੀ। ਹਾਂਜੀ, ਹੋਰ ਕੁਛ ਨਹੀਂ ਹੈ, ਕੰਮ ਦੋ ਹੀ ਨੇ, ਬਾਕੀ ਤਾਂ ਕਹਿੰਦੇ ਦੌੜੀਏ, ਬਾਕੀ ਤਾਂ ਆਪਣੇ ਵਾਸਤੇ ਲੱਗੇ ਆ, ਦੂਜੇ ਲਈ ਜੀਣਾ ਜੀਣਾ ਹੁੰਦਾ, ਨਾਮ ਜਪ ਲਓ ਅਤੇ ਸੇਵਾ ਕਰ ਲਓ। ਮੈਂ ਫਿਰ ਇੱਕ ਮਿੰਟ ਰੈਸਟ ਕਰਕੇ ਫਿਰ ਮੈਂ ਪੁੱਛਿਆ, ਦੂਜਾ ਬ੍ਰੇਕ ਲੈ ਕੇ, ਮੈਂ ਕਿਹਾ ਬਾਬਾ ਜੀ ਫਿਰ ਵਾਹਿਗੁਰੂ ਵਾਹਿਗੁਰੂ ਕਰਿਆ ਕਰੀਏ, ਅੱਲਾ ਅੱਲਾ ਕਰ ਲਓ, ਕਹਿੰਦੇ ਯਾਦ ਹੀ ਕਰਨਾ ਉਹਨੂੰ, ਕੋਈ ਵੀ ਨਾਮ ਤੋਂ ਕਰ, ਜਿਹੜਾ ਮਰਜ਼ੀ ਨਾਮ ਤੋਂ ਕਰ ਲਓ। ਹੁਣ ਮੈਂ ਆ, ਹੁਣ ਮੈਨੂੰ ਮੇਰੀ ਵਾਈਫ ਕਿਸੇ ਨਾਂ ਤੋਂ ਬੁਲਾਉਂਦੀ, ਮੇਰੀ ਮੰਮੀ ਕਿਸੇ ਨਾਂ ਤੋਂ ਬੁਲਾਉਂਦੀ, ਮੇਰੀ ਕੁੜੀ ਮੈਨੂੰ ਡੈਡੀ ਕਹਿੰਦੀ, ਮੇਰੇ ਦੋਸਤ ਮੈਨੂੰ ਕੋਈ ਬਿੱਕੀ ਕਹਿੰਦੇ, ਦਾਦਾ ਮੇਰੇ ਮੈਨੂੰ ਬਿੱਕਾ ਕਹਿੰਦਾ ਹੁੰਦਾ ਸੀ, ਹੈ ਤੇ ਮੈਂ ਉਹੀ ਆ ਨਾ, ਬੁਲਾਓ ਜਿੱਦਾਂ ਮਰਜ਼ੀ, ਜਿਹੜਾ ਮਰਜ਼ੀ, ਹਾਂਜੀ, ਬਹੁਤ ਹੀ ਫਰਕ ਪੈ ਜਾਂਦਾ। ਮੈਂ ਮੰਮੀ ਨੂੰ ਪੁੱਛਿਆ ਸੀਗਾ ਬਚਪਨ 'ਚ ਕਿ ਮੰਮੀ ਆਪਾਂ ਇੰਡੀਆ 'ਚ ਹਾਂ, ਜਿੱਦਾਂ ਰਾਮ ਜੀ ਨੂੰ ਮੰਨਦੇ ਸੀਗੇ ਬਚਪਨ 'ਚ, ਕਿ ਆਪਾਂ ਰਾਮ ਜੀ ਨੂੰ ਮੰਨਦੇ ਹਾਂ, ਕਿ ਜਿਹੜੀ ਬਾਕੀ ਦੁਨੀਆ ਆ ਉਹਨਾਂ ਦੇ ਵੱਖਰੇ ਵੱਖਰੇ ਨਾਮ ਆ, ਇਹ ਕਿਉਂਕਿ ਇਕੱਲੇ ਰਾਮ ਜੀ ਇੰਡੀਆ ਦੇ ਹੀ ਗੋਡ ਨੇ, ਕੀ ਕਿੱਦਾਂ ਹੁੰਦਾ ਸਾਰਾ ਕੁਛ। ਹਾਂਜੀ, ਅਤੇ ਮੰਮੀ ਕਹਿੰਦੇ ਕਿ ਹਰ ਕਿਸੇ ਕੰਟਰੀ ਜਾਂ ਹਰ ਕਿਸੇ ਥਾਂ ਦੀ ਵੱਖਰੀ ਲੈਂਗੁਏਜ ਹੁੰਦੀ ਆ, ਬਿਲਕੁਲ, ਕਿ ਇੱਥੇ ਤੂੰ ਮੈਨੂੰ ਮੰਮੀ ਕਹਿੰਦਾ, ਕਿ ਬਾਹਰ ਮਾਂ ਮੋਮ ਕਹਿੰਦੇ ਨੇ, ਬਿਲਕੁਲ, ਹੈ ਤਾਂ ਸੇਮ ਹੀ ਰਿਸ਼ਤਾ ਆ, ਬਸ ਨਾਮ ਡਿਫਰੈਂਟ ਹੋ ਗਿਆ। ਉਹੀ ਉਹ ਕਹਿੰਦੇ ਕਿ ਰੱਬ ਇੱਕ ਹੀ ਆ, ਆਹ ਤੇ ਭਗਵਾਨ ਹੀ ਨੇ, ਹਾਂਜੀ, ਆਪਾਂ ਦੇ ਬਾਰੇ ਨੇਮ ਵੱਖਰੇ ਵੱਖਰੇ ਆਪਾਂ ਬਣਾ ਚੁੱਕੇ ਆ। ਹੁਣ ਦੀ ਇੱਕ ਚੀਜ਼ ਦੇਖੋ, ਜਿੰਨੀ ਰੈਫਰੈਂਸ ਸਿੱਖੀਜ਼ਮ 'ਚ ਨਾ ਸਾਰੀਆਂ ਚੀਜ਼ਾਂ ਦੀ, ਉਹ ਕਿਸੇ ਪਾਸੇ ਹੋ ਰਹੀ ਨਹੀਂ ਹੈਗੀ ਇਹਨਾਂ ਦੀ ਰੈਫਰੈਂਸ, ਹਾਂਜੀ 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 ਹਾਂਜੀ, ਔਰ ਕਿਸੇ ਪਾਸੇ ਨਹੀਂ ਹੈਗੀ ਨਹੀਂ ਰੈਫਰੈਂਸ, ਹਾਂਜੀ ਹਾਂਜੀ, ਸਾਰਿਆਂ ਨੂੰ ਬੈਕਅਪ ਵੀ ਸਿੱਖੀ ਕਰਦੀ, ਹਾਂਜੀ ਹਾਂਜੀ ਹਾਂਜੀ, ਹੈ ਨਾ, ਵਿਦ ਪਰੂਫ, ਸਹੀ ਗੱਲ, ਵਿਦ ਪਰੂਫ ਕਰਦੇ ਉਹ ਸਾਰੀ ਚੀਜ਼ਾਂ ਹੈ ਨੇ, ਮੰਨਦੇ ਆਪਾਂ ਤਾਂ ਮੰਨਦੇ ਹਾਂ ਸਾਰੀਆਂ ਚੀਜ਼ਾਂ, ਆਪਾਂ ਤਾਂ ਮੱਥਾ ਟੇਕਿਆ ਦਾ ਹਰ ਇੱਕ ਚੀਜ਼ ਨੂੰ, ਸਾਰੇ ਆਪਾਂ ਤਾਂ ਹਰ ਜਿਹੜੇ ਮਹਾਂਪੁਰਸ਼ ਹੁੰਦੇ ਨੇ ਨਾ, ਉਹ ਤਾਂ ਹਰ ਚੀਜ਼ ਨੂੰ ਹੀ ਮੱਥਾ ਟੇਕਦੇ ਨੇ। ਸਹੀ ਗੱਲ,
ਹਰ ਬੰਦਾ ਤਾਂ ਬੜੀ ਦੂਰ ਦੀ ਗੱਲ ਹੈ, ਉਹ ਤਾਂ ਹਰ ਚੀਜ਼ ਨੂੰ ਮੱਥਾ ਟੇਕਦਾ, ਕਿਉਂਕਿ ਉਹਨਾਂ ਨੂੰ ਹਰ ਚੀਜ਼ 'ਚ ਹੀ ਪਰਮਾਤਮਾ ਰੱਬ ਦਿਸਦਾ, ਕਿਉਂਕਿ ਉਹਦੀ ਬਣਾਈ ਹੋਈ ਕਹਿੰਦੇ ਸਾਰੀਆਂ ਚੀਜ਼ਾਂ। ਪਰ ਖੇਡਾਂ ਆਪਾਂ ਨੂੰ ਸਾਨੂੰ ਸਮਝ ਨਹੀਂ ਆਉਂਦੀਆਂ ਹਜੇ ਤੱਕ, ਪ੍ਰੈਕਟਿਸ ਕਰ ਰਹੇ ਹਾਂ। ਫਿਟਨੈਸ ਲਾ ਲੋ, ਬੜੀ ਲਿਮਿਟਡ ਕਰ ਦਿੱਤੀ ਗਈ ਯਾਰ, ਪਤਲੇ ਹੋ ਜਾਓ, ਤਕੜੇ ਹੋ ਜਾਓ। ਹਾਂਜੀ, ਇਹੀ ਦੋ ਚੀਜ਼ਾਂ ਮੈਂ ਬਲਕਿੰਗ ਕਟਿੰਗ ਸੁਣਦਾ। ਹੈਲਦੀ ਹੋਵੋ, ਹਾਂਜੀ ਹੈਲਦੀ ਹੋਵੋ ਯਾਰ, ਘੱਟ ਖਾ ਕੇ ਤੁਹਾਨੂੰ ਚੱਕਰ ਆਉਣਾ ਆਪਾਂ ਦੇ, ਵੱਧ ਖਾ ਕੇ ਤੁਹਾਨੂੰ ਡਾਇਬੀਟੀਜ਼ ਹੋ ਜਾਂਦੀ, ਕੀ ਹੋਣ ਆਪਾਂ ਦਾ, ਵਾਟਰ ਟੈਂਸ਼ਨ ਆ ਗਈ ਤੇ ਕੀ ਕਰਦੇ ਪਏ ਹੋ। ਮੇਰੇ ਕੋਲ ਕਲਾਇੰਟ ਆਉਂਦੇ, ਭਾਜੀ ਭਾਰ ਘਟਾਉਣਾ, ਮੈਂ ਕਿਹਾ ਬਰੋ ਦੇਖ ਲਿਸਨ, ਦੁਨੀਆ 'ਚ ਹਰ ਬੰਦੇ ਦਾ ਨਾ ਇੱਕ ਹੀ ਗੋਲ ਹੈ, ਮਸਲ ਮਾਸ ਵਧਾਉਣਾ ਅਤੇ ਫੈਟ ਘਟਾਉਣਾ। ਜਿਹੜਾ ਮਰਜ਼ੀ ਤੁਹਾਡਾ ਵੀ ਇਹੀ ਗੋਲ ਹੈ ਨਾ, ਤੁਹਾਡਾ ਕੀ ਗੋਲ ਹੈ? ਮੇਰਾ ਫਿਟ ਰਹਿਣਾ ਗੋਲ ਸੱਚੀ। ਪਰ ਬੋਲਦੇ ਹੀ ਨਾ ਫਿਟ ਦੀ ਦੇਣਾ ਕਿ ਮਸਲ ਮਾਸ। ਹਾਂਜੀ ਮੈਂ ਹਾਂ ਵੇਖਦਾ ਆਪਣੇ ਆਪ ਨੂੰ ਕਿ ਮੈਂ ਥੋੜ੍ਹਾ ਵੱਡਾ ਹੋਵਾਂ ਹਰ ਸਾਲ। ਹਾਂ ਪਰ ਮਸਲ ਹੀ ਵਧੇ। ਹਾਂਜੀ ਹਾਂਜੀ ਮਸਲ ਮਾਸ। ਨਹੀਂ ਮੇਰਾ ਵੀ ਇਹੀ ਗੋਲ ਹੈ। ਇੱਕ ਪਤਲੇ ਤੋਂ ਪਤਲਾ ਵੀ ਮੁੰਡਾ ਲੈ ਲਓ ਜਿਹਨੂੰ ਨੌਲੇਜ ਹੈਗੀ ਹੈ ਚੀਜ਼ ਦੀ, ਉਹਨੇ ਵੀ ਇਹੀ ਕਹਿਣਾ ਕਿ ਮੇਰੇ ਮਸਲ ਵੱਧ ਜਾਣ, ਉਹਨੇ ਤਾਂ ਨਹੀਂ ਕਹਿਣਾ ਮੇਰਾ ਫੈਟ ਵਧਾ ਦਿਓ। ਹਾਂ ਫੈਟ ਵਧਾ ਕੇ ਕਰਨਾ, ਫੈਟ ਤਾਂ ਘਟਣੀ ਚਾਹੀਦੀ, ਮਸਲ ਵਧਣੇ ਚਾਹੀਦੇ। ਹਾਂਜੀ ਗੋਲ ਤਾਂ ਇੱਕ ਹੀ ਹੈ ਇਹਨੂੰ। ਪਰ ਉਹਨਾਂ ਆਪਾਂ ਇੱਕ ਨਾ ਬੜਾ ਇੱਛਾ ਕਰਤਾ, ਚਿਕਨ ਰਾਈਸ ਖਾਓ, ਮੱਛੀ ਖਾਓ, ਆਲੂ ਖਾਓ, ਆਪਣੀ ਡਾਇਟ ਆਪਾਂ ਭੁੱਲ ਹੀ ਗਏ ਹਾਂ ਜਿਹੜੀ ਸਾਰਿਆਂ ਨਾਲੋਂ ਵਧੀਆ ਸੀ। ਤੁਸੀਂ ਤਾਂ ਹੁਣ ਵੈਜ ਹੋ। ਗੱਲ ਵੈਜ ਦੀ ਨਹੀਂ, ਗੱਲ ਹੈ ਕਿ ਆਪਣੀ ਡਾਇਟ ਸਾਰਿਆਂ ਨਾਲੋਂ ਵਧੀਆ ਸੀ, ਕਿ ਜਿਹੜੇ ਸਾਡਾ ਏਰੀਆ। ਹੁਣ ਦੇਖੋ ਮੈਂ ਨਾ, ਮੈਂ ਰਿਲੀਜਨ ਦੀ ਕਦੀ ਗੱਲ ਨਹੀਂ ਕਰਦਾ, ਮੈਂ ਰੀਜਨ ਦੀ ਗੱਲ, ਰੀਜਨ ਜਿਹੜਾ ਸਾਡਾ ਰੀਜਨ ਹੈ ਪੰਜਾਬ ਏਰੀਆ ਹੈ ਜਾਂ ਪਾਕਿਸਤਾਨ ਪੰਜਾਬ ਜਿਹੜਾ ਸਾਡਾ ਅਸਲੀ ਰੀਜਨ ਹੈ, ਅਤੇ ਇਹ 'ਚ ਡਾਇਟ ਕੀ ਹੈ? ਇਹ 'ਚ ਡਾਇਟ ਹੈ ਦਾਲ ਚੌਲ, ਹਾਂਜੀ ਹੋਰ ਕੁਛ ਹੈ ਹੀ ਨਹੀਂ ਜੇ ਦੇਖਿਆ ਜਾਏ ਤਾਂ। ਸਬਜ਼ੀਆਂ ਕਿੱਥੇ ਪਹਿਲੇ ਬਣਦੀਆਂ ਹੁੰਦੀਆਂ ਸੀ ਜੋ ਛੋਟੇ ਹੁੰਦੇ ਸੀ? ਕਿੰਨੀਆਂ ਕੁ ਸਬਜ਼ੀਆਂ ਬਣਦੀਆਂ ਹੁੰਦੀਆਂ ਸੀ? ਕੋਈ ਉੜਦ ਦੀ ਦਾਲ ਹੀ ਖਾਂਦਾ ਸੀ ਮੈਂ ਤਾਂ। ਦਾਲ ਹੀ ਬਣਦੀ ਸੀ, ਚੌਲ ਬਣਦੇ ਸੀ ਅਤੇ ਰੋਟੀ ਬਣਦੀ ਹੁੰਦੀ ਸੀ, ਮਿੱਠੇ 'ਚ ਫਰੂਟ ਹੋ ਜਾਂਦਾ ਸੀ ਥੋੜ੍ਹਾ ਜਿਹਾ, ਜਾਂ ਫਿਰ ਗੁੜ ਖਾਈਦਾ ਹੁੰਦਾ ਸੀ, ਗੁੜ ਖਾਈਦਾ। ਹੁਣ ਤੁਸੀਂ ਇਹ ਚੀਜ਼ ਦੇਖੋ ਕਿ ਜਦੋਂ ਆਪਾਂ ਰਾਜਮਾਂਹ ਅਤੇ ਚੌਲ ਖਾਂਦੇ ਹਾਂ, ਹਾਂਜੀ, ਜਾਂ ਫਿਰ ਲੈਂਟਲ, ਜਾਂ ਫਿਰ ਆਪਾਂ ਜਿੱਦਾਂ ਚੌਲ, ਉਹ ਇੱਕ ਨਾ ਕੰਪਲੀਟ ਅਮੀਨੋ ਪ੍ਰੋਫਾਈਲ ਬਣ ਜਾਂਦੀ। ਉਹ ਖਾਂਦੇ ਵੀ ਸੀ ਪਹਿਲੇ ਹੀ, ਇਹਨਾਂ ਦਾ ਐਕਸਪੀਰੀਅੰਸ ਇਹਨਾਂ ਨੇ ਨਾ। ਹੋਰ ਦੇਖੋ ਮੈਂ ਬੜੇ ਨੂੰ ਗੱਲ ਕਰਨਾ, ਪਹਿਲੇ ਸਾਡੇ ਬਜ਼ੁਰਗ ਸਾਰਾ ਕੁਛ ਸਹੀ ਕਰਦੇ ਪਏ ਸੀ, ਸਭ ਕੁਛ ਸਹੀ ਕਰਦੇ ਪਏ, ਕੁਛ ਗਲਤ ਨਹੀਂ ਕਰਦੇ ਪਏ ਸੀ ਉਹ। ਸਾਇੰਸ ਆ ਗਈ, ਹਾਂਜੀ, ਆਪਾਂ ਕਿ ਜੋ ਸਾਇੰਸ ਨੇ ਕਹਿਣਾ ਉਹੀ ਸੱਚ ਹੋਣਾ, ਬਾਕੀ ਝੂਠ ਹੈ। ਹਾਂ ਹਾਂ ਇੱਦਾਂ ਹੋ ਗਿਆ, ਆਪਾਂ ਪਿਛਲਾ ਸਾਰਾ ਹੈ ਨਹੀਂ, ਤੁਹਾਨੂੰ ਨਹੀਂ ਪਤਾ, ਸਾਇੰਸ ਨੂੰ ਪਤਾ, ਤੁਹਾਨੂੰ ਨਹੀਂ ਪਤਾ, ਸਾਇੰਸ ਨੂੰ ਪਤਾ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਅੱਜ ਦੀ ਡੇਟ 'ਚ ਸਾਇੰਸ ਨਾ ਸੀ ਕੀ ਪ੍ਰੂਫ ਕਰਦੀ ਵੀ, ਸਾਇੰਸ ਪ੍ਰੂਫ ਕਰਦੀ ਵੀ ਜੋ ਸਾਡੇ ਬਜ਼ੁਰਗ ਕਰਦੇ ਵੀ ਸਹੀ ਕਰਦੇ ਵੀ। ਹਾਂ ਮੈਂ ਪੜ੍ਹਿਆ, ਹਾਂਜੀ ਸਾਇੰਸ ਇਹੀ ਪ੍ਰੂਫ ਕਰਦੀ ਵੀ, ਹਾਂਜੀ ਹਾਂਜੀ ਵਰਗੇ ਆਪਾਂ ਨੂੰ ਮੂਰਖ ਪੜਾਉਂਦੇ ਪਏ ਨੇ। ਹਾਂਜੀ ਸਹੀ ਗੱਲ, ਪਹਿਲਾਂ ਕੁਝ ਟਾਈਮ ਵੇਸਟ ਕਰਦੇ ਪਏ ਨੇ ਜੋ ਸਾਡੇ ਕੋਲ ਹੈ ਨਾ, ਉਹ ਕਿਸ ਕੋਲ ਨਹੀਂ ਹੈਗਾ। ਪਹਿਲਾਂ ਕੁਝ ਹੋਰ ਸਟੱਡੀਜ਼ ਕਰਕੇ ਫਿਰ ਹੁਣ ਕੁਝ ਹੋਰ ਕਹਿਣਾ। ਹਰ ਇੱਕ ਦੇਸ਼ ਹੁੰਦਾ ਨਾ ਜਿਹੜਾ, ਹਰ ਦੇਸ਼ ਉਹਦੀ ਆਪਣੀ ਇੱਕ ਖੁਰਾਕ ਹੁੰਦੀ ਮੌਸਮ ਦੇ ਹਿਸਾਬ ਨਾਲ, ਹੈ ਨਾ। ਜਿੱਦਾਂ ਹੁਣ ਅਰਬ ਦੀ ਕੰਟਰੀਆਂ ਦੀ ਵੱਖਰੀ ਖੁਰਾਕ ਹੈ, ਸਾਡੀ ਕੰਟਰੀ ਦੀ ਵੱਖਰੀ ਖੁਰਾਕ ਹੈ, ਇੱਧਰ ਗ੍ਰੀਸ ਗਰੂਸ ਮੈਡੀਟਰੇਨੀਅਨ ਕੰਟਰੀ 'ਚ ਇਹਨਾਂ ਦੀ ਵੱਖਰੀ ਖੁਰਾਕ, ਹਰ ਇੱਕ ਦੇ ਨਾ ਆਪਣੀ ਖੁਰਾਕ ਹੁੰਦੀ ਇੱਕ, ਉਹ ਤਾਂ ਉਹ ਤੁਹਾਨੂੰ ਦੇਖਣੀ ਪੈਣੀ ਉਹ ਖੁਰਾਕ। ਜਿੱਦਾਂ ਅਫਰੀਕਾ 'ਚ ਮੋਸਟਲੀ ਹੰਟਿੰਗ ਹੁੰਦੀ ਸੀ, ਮੈਂ ਅੱਜ ਤੱਕ ਮੈਨੂੰ ਪਤਾ ਨਹੀਂ ਕਿੰਨਾ ਕੁ ਸੱਚ ਹੈ, ਪਰ ਜਿੰਨਾ ਕੁ ਆਪਾਂ ਦੇਖਿਆ, ਕਿਉਂਕਿ ਮੈਨੂੰ ਤਾਂ ਆਪਣਾ ਹੀ ਪਤਾ ਕਿ ਸਾਡੇ ਕੀ ਹੁੰਦਾ ਸੀ। ਉਹਨਾਂ ਦੇ ਮੈਂ ਦੇਖਿਆ ਉਹ ਕੀ ਕਰਦੇ, ਹੰਟਿੰਗ ਹੁੰਦੀ ਸੀ, ਉਹਨਾਂ ਮੀਟ ਖਾਂਦੇ ਸੀ ਅਤੇ ਹਨੀ ਖਾਂਦੇ ਨੇ, ਉਹਨਾਂ ਦੀ ਜਿਹੜੀ ਮੇਨ ਖੁਰਾਕ ਹੈ ਹਨੀ ਅਤੇ ਮੀਟ। ਉਹਨਾਂ ਨੇ ਹਨੀ ਖਾਣਾ ਅਤੇ ਤੁਰਦੇ ਜਾਣਾ ਐਨਰਜੀ ਵਾਸਤੇ, ਕਰਨ ਤੁਰੇ ਜਾਣਾ, ਸ਼ਿਕਾਰ ਕਰਕੇ ਲੈ ਕੇ ਆਉਣਾ ਅਤੇ ਉਹ ਸਵੇਰੇ ਸ਼ਾਮ ਉਹ ਖਾਣਾ, ਉਹਨਾਂ ਦੀ ਉਹ ਖੁਰਾਕ ਸੀ। ਸਾਡੀ ਕੀ ਖੁਰਾਕ ਸੀ? ਸਾਡੀ ਖੁਰਾਕ ਸੀ ਦਾਲਾਂ, ਛੋਲੇ, ਚੌਲ ਅਤੇ ਰੋਟੀਆਂ ਹੋ ਗਈਆਂ ਜੋ ਹੋ ਸਕੇ, ਅਤੇ ਗੁੜ ਹੋ ਗਿਆ, ਦੁੱਧ। ਦੁੱਧ ਬੜੀ ਵਧੀਆ ਚੀਜ਼ ਹੈ, ਪਰ ਮੈਂ ਰਿਕਮੈਂਡ ਨਹੀਂ ਕਰਦਾ ਪੀਣਾ ਕਿਸੇ ਨੂੰ, ਅੰਟੀ ਨਲੈਸ ਤੁਸੀਂ ਗਾਂ ਆਪ ਘਰ ਪਾਲੀ ਹੈ, ਰਾਈਟ, ਉਹ ਤੱਕ ਨਾ ਪੀਓ। ਜਿਹੜਾ ਬਾਜ਼ਾਰ 'ਚੋਂ ਦੁੱਧ ਮਿਲਦਾ ਨਾ, ਕਦੀ ਸੱਚੀ 'ਚ ਕਹਿਣ ਲੱਗਾ, ਕਦੀ ਟਰਾਈ ਕਰ ਲਿਓ ਜੇ ਇੱਥੇ ਕੋਈ ਹੋਏ ਤਾਂ, ਉਹ ਦੁੱਧ ਖਰੀਦ ਕੇ ਨਾ ਵੱਛੇ ਨੂੰ ਪਿਲਾ ਕੇ ਦੇਖੋ, ਵੱਛੇ ਨੇ ਨਹੀਂ ਪੀਣਾ। ਰਾਈਟ, ਟੂ ਬੀ ਓਨੈਸਟ, ਜਿੱਦਾਂ ਹੁਣ ਤੁਸੀਂ ਜੇ ਬੋਡੀ ਬਿਲਡਿੰਗ ਨਹੀਂ ਕਰਨੀ, ਹਾਂਜੀ ਹਾਂਜੀ, ਤੁਸੀਂ ਫਿਟਨੈਸ ਕਰਨੀ, ਮੈਂ ਤੁਹਾਨੂੰ ਕਦੀ ਮੀਟ ਰਿਕਮੈਂਡ ਹੀ ਨਹੀਂ ਕਰਾਂਗਾ। ਬਾਕੀ ਤੁਹਾਡੀ ਮਰਜ਼ੀ, ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਨਾ ਖਾ, ਰਾਈਟ, ਖਾਓ ਤੁਹਾਨੂੰ, ਮੈਂ ਪੂਰੀ ਜ਼ਿੰਦਗੀ ਖਾਦਾ, ਦੋ ਤਿੰਨ ਪੋਲਟਰੀ ਫਾਰਮ ਖਾ ਗਿਆ ਹੋਣਾ ਮੈਂ, ਮੈਨੂੰ ਲੱਗਦਾ ਆਂਡੇ ਵੀ ਇੰਨੇ ਖਾ ਗਿਆ ਹੋਣਾ, ਅਤੇ ਪਰ ਉਹ ਚੀਜ਼ ਉਦੋਂ ਅਲੱਗ ਸੀ, ਉਦੋਂ ਆਪਾਂ ਕੰਪੀਟ ਕਰਦੇ ਪਏ ਸੀ, ਨਾਲ ਨੌਲੇਜ ਥੋੜ੍ਹੀ ਉੱਨੀ ਲਿਮਿਟਡ ਜੀ ਨੌਲੇਜ ਸੀ, ਹੈ ਨਾ। ਹੁਣ ਜਿੱਦਾਂ ਜਿੱਦਾਂ ਆਪਾਂ ਪੜ੍ਹਨੇ ਹਾਂ, ਜਿੱਦਾਂ ਇਹਦਾ ਐਕਸਪੀਰੀਅੰਸ, ਮੇਰੀ ਜਿਹੜੀ ਨੌਲੇਜ ਹੈ ਨਾ, ਮੇਰੀ ਸਾਰੀ ਐਕਸਪੀਰੀਅੰਸ ਦੀ ਨੌਲੇਜ ਹੈ, ਮੈਂ ਜੋ ਐਕਸਪੀਰੀਅੰਸ ਕੀਤੀਆਂ ਲਾਈਫ 'ਚ ਚੀਜ਼ਾਂ। ਜਿੱਦਾਂ ਹੁਣ ਮੈਨੂੰ ਕੋਈ ਡਾਇਟ ਦਾ ਪੁੱਛੇ, ਮੈਂ ਕਹਾਂ ਕਿ ਹਾਂ ਹੁਣ ਮੈਂ ਵੈਜੀਟੇਰੀਅਨ ਡਾਇਟ 'ਤੇ ਹਾਂ, ਮੇਰੀ ਸਟਰੈਂਥ ਵੀ ਬੜੀ ਵਧੀਆ ਅਤੇ ਮੇਰੇ ਕੋਈ ਦਰਦ ਵੀ ਨਹੀਂ, ਇਨਫਲਮੇਸ਼ਨ ਨਹੀਂ ਹੈ, ਸੋਜ ਨਹੀਂ ਹੈ ਕਿਤੇ,
ਤੇ ਟੂ ਬੀ ਓਨੈਸਟ ਪਿਛਲੇ 3-4 ਮਹੀਨੇ ਤੋਂ ਮੈਂ ਕਲੀਨ ਹਾਂ, ਕੋਈ ਐਨਾਬੋਲਿਕਸ ਕੋਈ ਕੁਛ ਨਹੀਂ ਹੈ, ਤੇ ਮੈਂ ਕਲੀਨ ਹਾਂ ਤੇ ਮੈਂ ਸਾਈਜ਼ ਵੀ ਆਪਣਾ ਮੇਨਟੇਨ ਕਰਕੇ ਰੱਖਿਆ ਕਿ ਮੈਨੂੰ ਕੋਈ ਦੇਖ ਕੇ ਕਹਿ ਨਹੀਂ ਸਕਦਾ ਕਿ ਤੂੰ ਕਲੀਨ ਹੋਏਗਾ, ਲੱਗਦਾ ਹੀ ਨਹੀਂ। ਨਹੀਂ ਕਲੀਨ ਤੇ ਲੱਗਦੇ ਹੋ ਪਰ ਸਾਈਜ਼ ਨਹੀਂ ਜਮਾ ਵੀ ਘਟਿਆ ਲੱਗਦਾ। ਹਾਂ ਕਿਉਂਕਿ ਉਹਨੂੰ ਮੇਨਟੇਨ ਕਰਕੇ ਮੈਨੂੰ ਪਤਾ ਮੈਂ ਕਿੰਨਾ ਖਾਣਾ, ਮੇਰਾ ਸਾਈਜ਼ ਮੇਨਟੇਨ ਰਹਿ ਲੇਗਾ, ਮੈਂ ਕਿੰਨਾ ਕੁ ਘੱਟ ਕਰਨਾ ਤੇ ਕਿੰਨਾ ਕੀ ਕਰਨਾ, ਉਹ ਸਾਰੇ ਉਹ ਐਕਸਪੀਰੀਅੰਸ ਹੈ ਮੇਰਾ ਇਹ 'ਚ। ਮੈਂ ਮੈਨੂੰ ਕਹੋ ਨਾ ਜੇ ਤੂੰ ਕਿਤਾਬਾਂ ਪੜ੍ਹੀਆਂ, ਨਹੀਂ ਪੜ੍ਹੀਆਂ, ਮੈਂ ਕਿਤਾਬਾਂ ਨਹੀਂ ਪੜ੍ਹੀਆਂ, ਮੈਨੂੰ ਜਿੰਨਾ ਕੁ ਦੱਸਿਆ ਗਿਆ ਮੈਂ ਉਹਦੇ 'ਤੇ ਵਧੀਆ ਰਿਸਰਚ ਕੀਤੀ। ਤੁਸੀਂ ਆਪਦੇ ਇੰਪਲੀਮੈਂਟ ਕੀਤਾ ਨਾ? ਆਪਣੇ 'ਤੇ ਵੀ ਇੰਪਲੀਮੈਂਟ ਕੀਤਾ ਪਰ ਜੋ ਮੇਰੇ ਕੋਚ ਨੇ ਮੈਨੂੰ ਦੱਸਿਆ ਨਾ, ਮੈਂ ਉਹਦੇ 'ਤੇ ਗੌਰ ਕੀਤੀ ਜ਼ਿਆਦਾ ਅਤੇ ਉਹਨੂੰ ਪੜ੍ਹਿਆ, ਮੈਂ ਐਵੇਂ ਨਹੀਂ ਪੜ੍ਹੀ ਗਿਆ ਸਾਰਾ ਕੁਛ, ਕਿਉਂਕਿ ਦਿਮਾਗ 'ਚ ਕਈ ਚੀਜ਼ਾਂ ਨਾ ਕਈ ਵਾਰ ਇੰਟਰਨੈਟ ਕਈ ਚੀਜ਼ ਨੂੰ ਸਹੀ ਕਰਕੇ, ਜਿੱਦਾਂ ਹੁਣ ਅੱਜ ਕੱਲ੍ਹ ਸਾਰਮਸ ਬੜੇ ਚੱਲਦੇ, ਹਾਂਜੀ ਹੈ ਨਾ, ਮੈਂ ਆਪਣੇ ਕੋਚ ਤੋਂ ਪੁੱਛਿਆ ਮੈਂ ਕਿਹਾ ਸਾਰਮਸ ਦਾ ਕਿੱਦਾਂ, ਕਹਿੰਦਾ ਗਾਰਬੇਜ ਹੈ। ਉਹਨੂੰ ਪੈਪਟਾਈਡਸ ਦਾ ਪੁੱਛਿਆ ਮੈਂ ਕਿੱਦਾਂ, ਕਹਿੰਦਾ ਗਾਰਬੇਜ ਹੈ। ਬਹੁਤ ਵਾਰ ਮੈਂ ਆਪਾਂ ਛੱਡ ਹੀ ਦਿੱਤਾ ਉਹਨੂੰ, ਜੋ ਉਸਤਾਦ ਨੇ ਕਿਹਾ ਤਾਂ ਕਹਿਤਾ, ਗੱਲ ਖਤਮ ਉੱਥੇ। ਲੋਕਾਂ ਨੇ ਵਿਊਜ਼ ਲੈਣ ਲਈ ਬਹੁਤ ਸਾਰੀਆਂ ਚੀਜ਼ਾਂ ਬਣਾਤੀਆਂ, ਜਿਵੇਂ ਇੱਕ ਸਟੱਡੀ ਸ਼ੋਅ ਕਰ ਦਿੰਦੇ ਆ ਕਿ ਤੁਹਾਨੂੰ 8 ਘੰਟੇ ਸੋਣਾ। ਮੈਂ ਕਿਹਾ ਠੀਕ ਆ, ਓਕੇ ਸਹੀ ਹੈ। ਮੈਂ ਆਰਨੋਲਡ ਦੀ ਸਟੋਰੀ ਬਹੁਤ ਪਹਿਲਾਂ ਪੜ੍ਹੀ ਸੀਗੀ, ਉਹ 6 ਘੰਟੇ ਸੌਂਦਾ ਸੀ, ਕੰਸਟਰਕਸ਼ਨ 'ਤੇ ਕੰਮ ਕਰਦਾ ਸੀ, ਫਿਰ 5 ਘੰਟੇ ਜਿੰਮ ਲਾਉਂਦਾ ਸੀ, ਫਿਰ ਉਹ ਹਾਲੀਵੁੱਡ ਦੀ ਐਕਟਿੰਗ ਕਲਾਸ ਵੀ ਲਾਉਣ ਜਾਂਦਾ ਸੀ। ਮੈਂ ਕਿਹਾ ਇਹ ਬੰਦਾ ਇੰਨਾ ਕੰਮ ਕਰਕੇ 6 ਘੰਟੇ ਸੌ ਕੇ 5 ਘੰਟੇ ਜਿੰਮ ਲਾ ਰਿਹਾ, ਮੈਂ 1.5 ਘੰਟਾ 2 ਘੰਟੇ ਲਾਉਂਦਾ। ਮੈਂ ਕਿਹਾ ਮੈਨੂੰ 8 ਘੰਟੇ ਦੀ ਕੀ ਲੋੜ ਆ, ਉਹਦੇ ਹਿਸਾਬ ਨਾਲ ਤਾਂ ਸਾਨੂੰ 4-5 ਘੰਟੇ ਦੀ ਲੋੜ ਆ। ਓਕੇ, ਮੈਂ ਤੁਹਾਨੂੰ ਚੀਜ਼ ਦੱਸਣਾ, ਇੱਕ ਨਾ ਬੁੱਕ ਹੈ, ਮੈਨੂੰ ਬੁੱਕ ਦਾ ਨਾਮ ਨਹੀਂ ਜ਼ਿਆਦਾ ਇਸ ਟਾਈਮ, ਬੁੱਕ 'ਚ ਨਾ ਕਿ ਚੈਪਟਰ ਮੈਲਾਟੋਨਿਨ, ਠੀਕ ਹੈ, ਅਤੇ ਉੱਥੇ ਉਹਨਾਂ ਨੇ ਦੱਸੇ ਹੈ, ਵਿਦ ਪਰੂਫ ਦੱਸੇ ਹੈ, ਚੀਜ਼ਾਂ ਵਿਦ ਸਟੱਡੀਜ਼ ਦੱਸੇ ਹੈ ਕਿ ਸਰਦੀਆਂ 'ਚ ਸਾਨੂੰ 9-2 ਸੌਣਾ ਅਤੇ ਗਰਮੀਆਂ 'ਚ ਸਾਨੂੰ 10-3 ਸੌਣਾ, ਆਹ ਆਵਰ ਨੇ ਜਿਸ 'ਚ ਸਾਡੀ ਨੀਂਦ ਕੰਪਲੀਟ ਹੋ ਜਾਂਦੀ। ਟਾਈਮ ਵੀ ਇਹੀ ਹੋਣਾ ਚਾਹੀਦਾ, ਆਹ ਨਹੀਂ ਕਿ 12 ਵਜੇ ਸੌ ਗਏ 5 ਨਾ, ਹਾਂਜੀ ਆਹ ਟਾਈਮ ਸੌਣਾ। ਉਹਨਾਂ ਟਾਈਮ 'ਤੇ ਸਾਡੇ ਬਜ਼ੁਰਗ ਸੌਂਦੇ ਸੀ, ਹਾਂ ਰਾਈਟ। ਤੁਸੀਂ ਦੇਖੋ ਗੱਲ ਰਿਸਰਚ ਉੱਥੇ ਲੈ ਕੇ ਆਉਣ ਦੀ, ਪਹਿਲੇ ਰਿਸਰਚ ਅਕਾਊਂਟ ਨਹੀਂ, ਤੁਹਾਨੂੰ 8 ਘੰਟੇ ਸੌਣਾ, ਤੁਹਾਨੂੰ 7 ਘੰਟੇ ਸੌਂਦਾ, ਹੁਣ ਕਹਿੰਦੇ ਨਹੀਂ ਇੱਕ ਪੈਸਿਫਿਕ ਟਾਈਮ ਹੁੰਦਾ ਕਹਿੰਦੇ ਸੌਣ ਦਾ। ਮੌਂਕ ਵੀ ਇੱਦਾਂ ਹੀ ਸੌਂਦੇ ਨੇ, ਸਾਰੇ ਇੱਦਾਂ ਸੌਂਦੇ ਨੇ ਬਾਬਾ ਜੀ। ਆਪਣੇ ਜਿਹੜੇ ਸੰਤ ਮਹਾਂਪੁਰਖ ਨੇ ਜਾਂ ਫਿਰ ਬਾਕੀ ਆਪਣੇ ਸੰਤ ਮਹਾਂਪੁਰਖਾਂ 'ਤੇ ਬੜੀ ਵੱਡੀ ਗੇਮ ਆ ਜਾਂਦੀ, ਪਰ ਜਿਹੜੇ ਸਾਡੇ ਬਜ਼ੁਰਗ ਲਾ ਲਓ, ਮੇਰੇ ਦਾਦਾ ਜੀ ਜਿਹੜਾ ਹੈ ਨਾ, ਮੇਰੇ ਦਾਦਾ ਜੀ ਨੇ ਕੀ ਕਰਨਾ, 9 ਵਜੇ ਆਪਾਂ ਸੋ ਜਾਂਦੇ ਸੀ ਪਿੰਡਾਂ 'ਚ, ਹੈ ਨਾ, 9 ਵਜੇ ਤਾਂ ਬੜਾ ਲੇਟ ਹੋ ਜਾਂਦਾ ਸੀ ਕੰਮ, 9 ਵਜੇ ਸੋ ਕੇ ਉਹਨਾਂ ਨੇ 3 ਵਜੇ ਉੱਠ ਕੇ ਨਾ ਨੂੰ ਕੇ ਗੁਰਦੁਆਰੇ ਜਾਣਾ, ਹਾਂਜੀ ਫਿਰ ਪੈੜੀ 'ਚ, ਹਾਂ ਵੀ ਮੋਸ਼ਰ ਪਿੰਡਾਂ 'ਚ, ਹਾਂ ਫਿਰ ਸਾਨੂੰ ਸਕੂਲ ਛੱਡ ਕੇ ਆਉਣਾ, ਫਿਰ ਪੈਲੀਆਂ 'ਚ ਨਿਕਲ ਜਾਣਾ। ਚਲੋ ਸਾਡੇ 'ਤੇ ਆਪਾਂ ਕੰਮ ਕੁੰਮ ਨੂੰ ਰੱਖੇ ਸੀ, ਪਰ ਜਿਹਦੇ ਹੈ 2-3 ਕਿੱਲੇ, ਹੁਣ ਸਵੇਰੇ ਉੱਠਦੇ ਹੀ ਪਹਿਲੇ ਆਪਣਾ 3 ਵਜੇ ਉੱਠਣਾ ਅਤੇ ਸਿੱਧੇ ਪਹਿਲੇ ਪੈਲੀਆਂ 'ਚ, 2 ਵਜੇ ਜਾਣਾ ਸਿੱਧੇ ਪਹਿਲੇ ਪੈਲੀਆਂ 'ਚ, ਪਾਣੀ ਉਹ ਸਾਰਾ ਕੁਛ ਕਰ ਆ ਕੇ ਨਹਾ ਕੇ ਗੁਰਦੁਆਰੇ ਮੱਥਾ ਟੇਕ ਕੇ ਆ ਕੇ ਆਪਣੀ ਪਹਿਲੀ ਮੀਲ ਖਾਣੀ, ਪਹਿਲੀ ਮੀਲ ਉਹਨੇ ਰੱਜ ਕੇ ਖਾਣੀ, ਉਹਨੇ ਪਹਿਲੇ ਆਪਣੀ ਮੀਲ ਖਾਣੀ, ਮੀਲ ਦੇ ਨਾਲ ਉਹਨੇ ਇੱਡੀ ਪਿੰਨੀ, ਹੁਣ ਤਾਂ ਪਿੰਨੀਆਂ ਇੱਡੀ ਇੱਡੀ ਆ ਗਈਆਂ, ਪਹਿਲੇ ਪਿੰਨੀ ਇੱਡੀ ਇੱਡੀ ਹੁੰਦੀ ਸੀ, ਤੁਸੀਂ ਦੇਖੀ ਇੱਡੀ ਇੱਡੀ ਪਿੰਨੀ, ਦੇਖਿਆ ਟਾਈਮ ਤੁਸੀਂ? ਹਾਂਜੀ ਹਾਂਜੀ, ਮੈਂ ਪਿੰਡ 'ਚ ਜਾਂਦਾ ਹੁੰਦਾ ਸੀ, ਉੱਥੇ ਹੁੰਦੇ ਸੀ, ਇੱਡੀ ਪਿੰਨੀ ਹੁੰਦੀ, ਉਹ ਤਾਂ 4 ਪੀਸ ਕਰਕੇ ਖਾਂਦੇ ਸੀ ਲੋਕ, ਕੋਈ ਸ਼ਹਿਰੀ ਆ ਜਾਏ ਨਾ 4 ਪੀਸ ਕਰਦਾ ਹੀ ਉਹਦੇ, ਆਪਾਂ ਖਾਈ ਹੁੰਦੀ ਸੀ ਇੱਡੀ ਦੀ ਇੱਡੀ, ਉਹਦੇ ਨਾਲ ਉਹਨੇ ਦੁੱਧ ਦਾ ਗਲਾਸ ਪੀਣਾ ਸਵੇਰ ਦੀ ਮੀਲ ਆਪਣਾ ਕਰਕੇ, ਉਹ ਪਿੰਨੀ ਵੀ ਤੇ ਦੁੱਧ ਦਾ ਗਲਾਸ, ਗਲਾਸ ਵੀ ਏਡਾ ਹੁੰਦਾ ਸੀ। ਹੋਰ ਮੇਰਾ ਦਾਦਾ ਹੁਣ ਤੱਕ, ਮੇਰੇ ਦਾਦੇ ਲਾਸਟ ਈਅਰ ਪੂਰੇ ਹੋਏ, ਏਡਾ ਗਲਾਸ ਛੱਡ ਕਰ ਤੱਕ ਵੀ ਪਿਆ ਉਹਨਾਂ ਦਾ, ਲੱਸੀ ਉਹ 'ਚ ਪੀਣੀ, ਲੱਸੀ ਪੀਣੀ ਕੋਈ ਪੀਣੀ, ਵੱਡੇ ਗਲਾਸ ਸੀ, ਮੇਰਾ ਗਲਾਸ ਲੈ ਕੇ ਆ ਕਹਿੰਦੇ ਹੈ ਨਾ। ਅਤੇ ਉਹਦੇ ਬਾਅਦ 'ਚ ਉਹਨਾਂ ਨੇ ਕੰਮਾਂ ਕਰਾਂ, ਚੱਲ ਜਾਂਦਾ ਕੰਮਾਂ ਕਰਾਂ ਤੂੰ ਆਉਣਾ, ਅਤੇ ਕੰਮਾਂ ਕਰਾਂ ਤੋਂ ਆ ਕੇ ਫਿਰ ਉਹਨਾਂ ਨੇ 6-7 ਵਜੇ ਆਇਆ, ਮਤਲਬ ਕਿ ਜੋ ਵੀ ਆਉਣਾ, ਉਦੋਂ ਫਿਰ ਆ ਕੇ ਇੱਕ ਰੱਜ ਕੇ ਮੀਲ ਖਾ ਕੇ ਦੁੱਧ ਦਾ ਗਲਾਸ ਪੀ ਕੇ ਸੋ ਜਾਣਾ, ਇੰਟਰਮੀਡੈਂਟ ਫਾਸਟਿੰਗ। ਇੱਦਾਂ ਹੀ ਕਰਦੇ ਸੀ ਮੋਸਟਲੀ ਪਿੰਡਾਂ 'ਚ, ਜਿਹੜੇ ਐਕਚੁਅਲ 'ਚ ਹੁਣ ਵੀ ਪਿੰਡ ਨੇ, ਹੁਣ ਸਾਇੰਸ ਕਿਤੇ ਵੀ ਹੁਣ ਸਾਇੰਸ ਕਹਿੰਦੀ ਇੱਦਾਂ ਕਰੋ, ਹਾਂਜੀ ਸਾਡੇ ਬਜ਼ੁਰਗ ਆਲਰੇਡੀ ਕਰਦੇ ਪਏ ਸੀ, ਪਹਿਲਾਂ ਕਹਿ ਰਹੇ ਸੀ ਇਹ ਗਲਤ ਆ, ਇਹ ਖਰਾਬ ਕਰਦੀ ਹੈ ਤੁਹਾਡੇ ਔਰਗਨਸ ਨੂੰ। ਆਹੋ ਮਤਲਬ ਕਿ ਮੈਂ ਬੜੀ ਓਕੇ, ਮੈਂ ਨਾ ਸ਼ਹੀਦੀ ਬਾਗ ਗੁਰਦੁਆਰਾ ਸਾਹਿਬ ਇੱਥੇ ਅਨੰਦਪੁਰ ਸਾਹਿਬ ਮੈਂ ਉੱਥੇ ਗਿਆ, ਅਤੇ ਉੱਥੇ ਨਾ ਇੱਕ ਬੈਠੇ ਬਜ਼ੁਰਗ ਬੈਠੇ ਸੀ, ਉਹ ਇੱਦਾਂ ਲੱਤ ਲੱਤ ਰੱਖ ਕੇ ਬੈਠੇ, ਅਤੇ ਇੱਦਾਂ ਬੈਠੇ, ਅਤੇ ਬੜਾ ਉਹਨਾਂ ਦੇ ਚਿਹਰੇ 'ਤੇ ਨੂਰ ਅਤੇ ਖੁਸ਼ ਹੈ ਨਾ, ਅਤੇ ਮੈਂ ਉਹਨਾਂ ਪੁੱਛਿਆ ਬਾਣੇ 'ਚ ਹੀ ਹੈ ਨਾ, ਅਤੇ ਉੱਥੇ ਰਹਿੰਦੇ, ਮੈਂ ਕਿਹਾ ਬਾਬਾ ਜੀ ਤੁਸੀਂ ਉੱਥੋਂ ਪੂਰਾ ਦਿਨ ਤੁਹਾਡਾ, ਮੈਂ ਕਿਹਾ ਕਿੱਦਾਂ ਨਿਕਲਦਾ? ਹਾਂਜੀ ਕਹਿੰਦੇ ਸਵੇਰੇ ਕਹਿੰਦੇ ਆਪਾਂ 2 ਵਜੇ ਉੱਠਣੇ ਉੱਠਣਾ, ਪਾਪਾ ਰਾਤ ਨੂੰ 12 ਵਜੇ ਸੋਈਏ, ਪਾਪਾ ਰਾਤ ਨੂੰ 1 ਵਜੇ ਸੋਈਏ, 2 ਵਜੇ ਕਹਿੰਦੇ ਬਾਬਾ ਜੀ ਨੇ ਉੱਠਣਾ, ਅਤੇ ਬਾਬਾ ਜੀ ਦੇ ਨਾਲ ਕਹਿੰਦੇ ਮੈਂ ਉੱਠਣੇ ਉੱਠਣਾ ਜੋ ਮਰਜ਼ੀ ਹੋ ਜਾਏ, ਮੋਸਟਲੀ 9-10 ਵਜੇ ਮੇਰੇ ਕਹਿੰਦਾ ਆਰਾਮ ਕਰ ਲੈਂਦੇ। 2 ਵਜੇ ਉੱਠ ਕੇ ਕਹਿੰਦੇ ਇਸ਼ਨਾਨ ਪਾਣੀ ਕਰਕੇ ਨਾਮ ਜਪੀ ਦਾ ਕੰਮ ਕੁੰਮ ਕਰਕੇ, ਅਤੇ ਮੈਂ ਕਿਹਾ ਰੋਟੀ ਰਾਟੀ ਕਿੱਦਾਂ ਖਾਂਦੇ ਹੋ, ਕਿੰਨੇ ਵਜੇ ਖਾਂਦੇ ਹੋ? ਕਹਿੰਦੇ ਰੋਟੀ ਆਪਾਂ ਖਾਈ ਦੀ ਫਿਰ 8 ਵਜੇ, ਕਹਿੰਦੇ ਆਪਾਂ 8-9 ਇੱਦਾਂ ਕੁਛ ਕਹੀ ਕਿ 10, ਮੈਨੂੰ ਯਾਦ ਨਹੀਂ ਐਗਜੈਕਟ, ਕਹਿੰਦੇ ਆਪਾਂ ਉਦੋਂ ਪਹਿਲਾਂ ਗੱਫਾ ਛਕੀਦਾ, ਕਹਿੰਦੇ ਉਹਨਾਂ ਲੈਂਗੁਏਜ ਹੈ ਨਾ, ਕਿ ਆਪਾਂ ਪਹਿਲੀ ਮੀਲ ਖਾਈ ਦੀ,
ਤੇ ਮੈਂ ਕਿਹਾ ਕੀ ਖਾਂਦੇ ਕੀ ਉਹ ਮੀਲ 'ਚ ਕੀ ਖਾਂਦੇ? ਕਹਿੰਦੇ ਜੋ ਵੀ ਬਣਿਆ ਹੁੰਦਾ, ਕਹਿੰਦੇ ਮੋਸਟਲੀ ਦਾਲ ਹੁੰਦੀ, ਕਹਿੰਦੇ ਦਾਲ ਖਾਈਦੀ, ਦੋ ਪ੍ਰਸ਼ਾਦੇ ਲੈ ਲਈਦੇ ਤੇ ਨਾਲ ਪਾਣੀ ਪੀ ਲਈਦਾ ਤੇ ਬਸ, ਕਹਿੰਦੇ ਇਹੀ ਖਾਈਦਾ। ਤੇ ਮੈਂ ਕਿਹਾ ਮਿੱਠਾ? ਕਹਿੰਦੇ ਨਾ, ਕਹਿੰਦੇ ਮੈਂ ਮਿੱਠਾ ਨਹੀਂ ਖਾਂਦਾ। ਤੇ ਮੈਂ ਕਿਹਾ ਕਦੀ ਵੀ ਨਹੀਂ ਖਾਂਦੇ? ਕਹਿੰਦੇ ਕਿਤੇ ਹੋਏ ਕੋਈ ਸਾਲ ਸਮਾਈ 'ਚ ਇੱਕ ਅੱਧੀ ਵਾਰ ਕੋਈ ਜਿੱਦਾਂ ਦੁਸ਼ਹਿਰਾ ਆ ਗਿਆ ਤੇ ਜਲੇਬੀ ਖਾ ਲਈ ਇੱਕ ਅੱਧੀ, ਕਹਿੰਦੇ ਮੈਂ ਮਿੱਠਾ ਨਹੀਂ ਖਾਂਦਾ। ਕਹਿੰਦਾ ਮੈਂ ਨਮਕੀਨ ਚੀਜ਼ਾਂ ਖਾਂਦਾ, ਮੈਂ ਕਿਹਾ ਸ਼ਰਦਾਈ ਜਿਹੜਾ ਘੋੜਦੇ ਨੇ ਸ਼ਰਦਾਈ, ਕਹਿੰਦਾ ਮੈਂ ਉਹ ਵੀ ਨਹੀਂ ਪੀਂਦਾ। ਤੇ ਮੈਂ ਕਿਹਾ ਫਿਰ ਉਸ ਤੋਂ ਬਾਅਦ ਕਹਿੰਦੇ ਰਾਤ ਨੂੰ ਫਿਰ 7 ਵਜੇ ਰੋਟੀ ਖਾ ਕੇ ਤੇ ਇੱਕ ਦੁੱਧ ਦਾ ਗਲਾਸ ਪੀ ਕੇ ਤੇ ਆਪਾਂ ਸੋਈਦਾ। ਬਾਬਾ ਜੀ ਉਹ ਇੰਨੇ ਕੁ ਐਕਟਿਵ ਸੀ ਨਾ, ਉੱਥੇ ਕੋਈ ਵੀ ਨੈਗੇਟਿਵ ਨਹੀਂ ਜਿੰਨੇ ਉਹ ਐਕਟਿਵ ਸੀ ਇੰਟਰਮੀਡੀਟ ਫਾਸਟਿੰਗ। ਉਹ ਉਹਨਾਂ ਨੂੰ ਪਤਾ ਥੋੜ੍ਹਾ ਕਿ ਇੰਟਰਮੀਡੀਟ ਫਾਸਟਿੰਗ ਕੀ ਹੈ, ਉਹਨਾਂ ਕੋਲ ਤਾਂ ਉਹ ਫੋਨ ਨਹੀਂ ਰੱਖਦੇ, ਰਾਈਟ, ਨਾ ਉਹਨਾਂ ਦੀ ਕਿਸੇ ਨਾਲ ਗੱਲ ਹੁੰਦੀ, ਨਾ ਉਹਨਾਂ ਕੋਈ ਇੱਦਾਂ ਦਾ ਆਉਂਦਾ ਕੋਈ। ਉਹ ਕੁਦਰਤੀ ਉਹਨਾਂ ਨੂੰ ਪੁਰਾਣੇ ਬਜ਼ੁਰਗਾਂ ਨੇ ਚੀਜ਼ਾਂ ਬਣਾਈਆਂ ਕੰਮ ਕਰਨ ਦੀਆਂ, ਉਹ ਹੁੰਦੀਆਂ ਪਈਆਂ, ਉਹ ਕਰਦੇ ਪਏ ਨੇ, ਉਹ ਹੈਲਦੀ ਨੇ। ਆਪਾਂ ਕਹਿੰਦੇ ਹਾਂ ਨਾ ਅੱਜ ਕੱਲ੍ਹ ਬਿਮਾਰੀਆਂ ਜ਼ਿਆਦਾ ਚੱਲ ਪਈਆਂ, ਆ ਬਿਮਾਰੀਆਂ ਤਾਂ ਹੀ ਚੱਲੀਆਂ ਆਪਾਂ ਸਾਇੰਸ ਦੇ ਪਿੱਛੇ ਲੱਗ ਗਏ ਹਾਂ। ਮੈਂ ਨਹੀਂ ਕਹਿੰਦਾ ਸਾਇੰਸ ਮਾੜੀ ਹੈ, ਰਾਈਟ, ਪਰ ਉਹ ਵਧੀਆ ਨੇ, ਪਰ ਆਪਾਂ ਜ਼ਿਆਦਾ ਫੈਕਟ 'ਚ ਵੜ ਗਏ, ਜ਼ਿਆਦਾ ਹੀ ਕੁਛ ਕੁਛ ਵੜ ਗਿਆ। ਹੁਣ ਮੇਰੇ ਕੋਲ ਮੁੰਡੇ ਪੁੱਛਦੇ ਭਾਜੀ ਹਾਂਜੀ ਤੁਸੀਂ ਡਾਇਟ ਬਣਾ ਕੇ ਦਿੱਤੀ ਤੇ ਮੈਕਰੋਸ ਕੀ ਨੇ? ਮੈਂ ਕਿਹਾ ਬਰੋ ਖਾ ਲਾ, ਫਿਰ ਆਪਾਂ ਦੇਖਦੇ ਹਾਂ ਤੈਨੂੰ ਕਿੱਦਾਂ ਐਡਜਸਟ ਕਰਨਾ, ਕਿੰਨਾ ਵੱਧ ਘੱਟ ਕਰਨਾ। ਹੁਣ ਹਰ ਬੰਦਾ ਸੇਮ ਮੈਕਰੋਸ ਥੋੜ੍ਹਾ ਖਾ ਸਕਦਾ, ਹਰ ਕਿਸੇ ਦਾ ਬੰਦੇ ਦਾ ਕੰਮ ਜ਼ਿਆਦਾ, ਕਿਸੇ ਦਾ ਘੱਟ, ਕਿਸੇ ਦੀ ਮਿਹਨਤ, ਸਾਰਾ ਕੁਛ ਡਿਫਰੈਂਟ। ਸਾਡੇ ਘਰਦਿਆਂ ਦੀ, ਸਾਡੇ ਬਜ਼ੁਰਗਾਂ ਦੀ ਡਾਇਟ ਹੀ ਉਹਨੂੰ ਕੋਈ ਬੀਟ ਨਹੀਂ ਕਰ ਸਕਦਾ, ਮੈਂ ਦਾਅਵੇ ਨਾਲ ਕਹਿ ਸਕਦਾ ਉਹਨੂੰ ਕੋਈ ਬੀਟ ਨਹੀਂ ਕਰ ਸਕਦਾ। ਘਿਓ ਘਰ ਦਾ ਹੁੰਦਾ ਸੀ, ਬਾਜ਼ਾਰੀ ਤੋਂ, ਬਾਜ਼ਾਰੀ ਖਾਣ ਦਾ ਕੀ ਫਾਇਦਾ? ਕਦੀ ਘਰ ਪੀਜ਼ਾ ਬਣਾਇਆ? ਨਹੀਂ, ਬਣਾ ਕੇ ਦੇਖਿਓ। ਮੰਮੀ ਨੇ ਬਣਾਇਆ ਸੀਗਾ ਇੰਡੀਆ, ਲੱਗਾ ਹੀ ਫਰਕ। ਹਾਂਜੀ, ਹੁਣ ਜਿਹੜਾ ਬਾਜ਼ਾਰ 'ਚ ਤੁਹਾਨੂੰ ਚੀਜ਼ ਮਿਲਣੀ ਉਹ ਤਾਂ ਕੋਸਟ ਕਟਿੰਗ ਹੋਣੀ ਸਾਰੀ, ਹਿਊਮਨ ਟੱਚ ਜਦੋਂ ਆ ਜਾਂਦਾ ਉਦੋਂ ਉਹ ਮਾੜਾ ਹੋ ਜਾਂਦਾ ਕੰਮ। ਜੂਸ ਵਗੈਰਾ ਵੀ ਫਰੂਟਸ ਖਾਣੇ ਚਾਹੀਦੇ, ਮੈਂ ਤੁਹਾਡੀ ਗੱਲ ਸੁਣੀ, ਤੁਹਾਡੇ ਤੇ ਇੰਪਲੀਮੈਂਟ ਕਰ ਰਿਹਾ। ਮੇਰੀ ਗੱਲ ਮੈਨੂੰ ਦੱਸਿਆ ਨੇ, ਮੈਂ ਕਹਿੰਦਾ ਮੈਂ ਕਹਾਂ ਤੇ ਸੁਣਾ ਵੀ ਕਿਸੇ ਸੁਣਾ ਨਹੀਂ ਆਉਂਦੀ। ਸਹੀ ਹੈ ਗੱਲਾਂ, ਮੇਰੇ ਕੋਚ ਮੈਨੂੰ ਗੱਲਾਂ ਦੱਸਦਾ ਹੋਣੀਆਂ ਚਾਹੀਦੀਆਂ, ਕਰਨੀਆਂ ਚਾਹੀਦੀਆਂ, ਕਿਉਂਕਿ ਹੁਣ ਉਹ ਕਹਿੰਦਾ ਕਹਿੰਦਾ ਆਪਾਂ ਫਾਈਬਰ ਪੈਕਟਿਨ ਬੁੱਕਣੇ ਸਾਰਾ ਕੱਢ ਦਈਦਾ, ਆਪਾਂ ਮਿੱਠਾ ਮਿੱਠਾ ਪੀ ਲਈਦਾ। ਕਹਿੰਦਾ ਰੱਬ ਜੇ ਜੂਸ ਹੁੰਦੇ ਰੱਬ ਨੇ ਬਣਾਉਂਦਾ ਨਹੀਂ, ਜੇ ਆਪਾਂ ਜਦੋਂ ਧਰਤੀ ਬਣੀ ਕਿਤੇ ਐਪਲ ਜੂਸ ਦੇ ਖੂਹ ਹੁੰਦੇ, ਸਾਨੂੰ ਥੋੜ੍ਹਾ ਨਾ ਕਿ ਐਪਲ ਜੂਸ ਦੇ ਵੀ ਖੂਹ ਹੁੰਦੇ, ਉਹ ਤੁਹਾਡੇ ਨੋਰਮਲ ਚੀਜ਼ ਹੋਣੀ ਸੀ। ਜੇ ਸਾਨੂੰ ਲੋੜ ਹੁੰਦੀ ਨਾ ਪਰਮਾਤਮਾ ਨੇ ਉਹ ਬਣਾ ਕੇ ਭੇਜਣੀ, ਜਿੱਦਾਂ ਮੈਂ ਦੱਸਿਆ ਨਾ ਮੈਂ ਆਪਣੇ ਹਰਬਸ ਖਾ ਕੇ ਆਪਣਾ ਕਿਡਨੀ ਕੁਡਨੀ ਦਾ ਕੀਤਾ ਆਯੁਰਵੇਦਾ ਨਾਲ, ਉਹ ਹਰ ਚੀਜ਼ ਦਾ ਇਲਾਜ ਇੱਥੇ ਹੀ ਹੈ, ਭੇਜੇ ਆ ਆਪਾਂ ਦਵਾਈਆਂ। ਹੁਣ ਇੱਥੇ ਦੇ ਜਿਹੜੇ ਡਾਕਟਰ ਨੇ ਨਾ, ਉਹ ਨਹੀਂ ਸਾਨੂੰ ਰਿਕਮੈਂਡ ਕਰ ਸਕਦੇ, ਉਹਨਾਂ ਨੂੰ ਲੀਗਲੀ ਮੇਰੇ ਖਿਆਲ ਨਾਲ, ਆਈ ਥਿੰਕ ਉਹ ਲੀਗਲੀ ਰਿਕਮੈਂਡ ਨਹੀਂ ਕਰ ਸਕਦੇ ਕਿ ਜਾਓ ਤੁਸੀਂ ਉੱਥੇ ਜਾ ਕੇ ਕਿਟੋਸਨ ਲੈ ਲਿਓ ਖਾ ਲਿਓ, ਨਾ ਉਹਨਾਂ ਨੂੰ ਆਪਣੀ ਦਵਾਈ ਦੇ ਹਿਸਾਬ ਨਾਲ ਨਹੀਂ ਚੱਲਣਾ ਜੋ ਉਹਨਾਂ ਪੜ੍ਹਾਇਆ, ਕਿ ਕਿਉਂਕਿ ਉਹ ਕਿਉਂਕਿ ਜਿਹੜੇ ਵੀ ਤੁਸੀਂ ਹਰਬਸ ਦੀ ਸਟੱਡੀ ਪੜ੍ਹੋਗੇ ਨਾ ਕੋਈ ਵੀ, ਈਵਨ ਤੁਸੀਂ ਅਸ਼ਵਗੰਧਾ ਦੀ ਪੜ੍ਹ ਲਓ, ਉਹਨਾਂ ਨੇ ਸਾਰਿਆਂ ਕਿਤੇ ਨਾ ਲਿਖਿਆ ਇਟ ਮੇ, ਇਟ ਮੇ ਹੈਲਪ ਵਿਦ ਦਿਸ। ਹਾਂਜੀ, ਉਹਨਾਂ ਨੇ ਇਹ ਨਹੀਂ ਲਿਖਿਆ ਕਿ ਇਟ ਵਿਲ। ਹਾਂਜੀ, ਦਵਾਈਆਂ ਦਾ ਤਾਂ ਇਹਨਾਂ ਨੂੰ ਐ ਨਾ ਕਿ ਹਾਂਜੀ ਨੇ ਕਰਨਾ ਹੀ ਕਰਨਾ, ਫਿਰ ਉਹਨਾਂ ਨੂੰ ਅਭੀ ਸੂਸ ਆਦੇ ਵੀ ਬੜੇ ਚੱਕਰ ਹੁੰਦੇ ਇੱਥੇ। ਇੰਡੀਆ ਤਾਂ ਆਪਾਂ ਜਾਈਦਾ, ਇੰਡੀਆ ਮੇਰੇ ਇੱਕ ਵਾਰ ਮੇਰਾ ਗਲਾ ਖਰਾਬ ਹੋ ਗਿਆ ਅਤੇ ਮੈਂ ਆਪਣੇ ਦੋਸਤ ਦੇ ਮੈਡੀਕਲ ਸਟੋਰ 'ਤੇ ਗਿਆ, ਮੈਂ ਕਿਹਾ ਭਾਈ ਗਲਾ ਖਰਾਬ ਹੋ ਗਿਆ ਕੋਈ ਦਵਾਈ ਦਿਓ, ਉਹਨਾਂ ਦੇ ਡੈਡੀ ਸੀ ਅਤੇ ਉਹਨਾਂ ਨੂੰ ਆਯੁਰਵੇਦ ਦੀ ਨੌਲੇਜ ਆਇਆ ਸੀ, ਉਹਨਾਂ ਨੇ ਪਤਾ ਨਹੀਂ ਕੋਈ ਚੀਜ਼ ਦਿੱਤੀ ਮੈਨੂੰ, ਕਹਿੰਦੇ ਇਹਨੂੰ ਜੀਭ ਥੱਲੇ ਰੱਖ ਲਾ ਠੀਕ ਹੋ ਜਾਓ, ਮੈਂ ਠੀਕ ਹੋ ਗਿਆ। ਮੈਨੂੰ ਵੀ ਮੰਮੀ ਹਲਦੀ ਦਾ ਦੁੱਧ ਪਿਆ ਦਿੰਦੇ ਹੁੰਦੇ ਸੀ ਜਦੋਂ ਥੋੜ੍ਹਾ ਜਿਹਾ ਬਿਮਾਰ ਹੋਈਦਾ। ਹੁਣ ਦੇਖੋ ਹਲਦੀ ਲਾ ਲਓ ਇੱਥੇ ਵਿਕਣ ਦੀ ਕਿੰਨੀ, ਹੁਣ ਡੱਬੀਆਂ 'ਚ ਵਿੱਚ ਹਲਦੀ ਦੇ ਅਸ਼ਵਗੰਧਾ ਕਿੰਨੀ ਵਿਕਦੀ ਅੱਜ ਕੱਲ੍ਹ, ਕਿੰਨੇ ਗੋਰੇ ਪ੍ਰਮੋਟ ਕਰਦੇ ਨੇ। ਮੈਨੂੰ ਇੱਕ ਆਪਣੇ ਨਾ ਯਾਦ, ਇੱਕ ਚੀਜ਼, ਮੈਂ ਇੰਡੀਆ ਜਿੰਮ ਲਾਉਂਦਾ ਹੁੰਦਾ ਸੀ, ਉਦੋਂ ਮੇਰੀ ਉਮਰ ਹੋਣੀ 14-15 ਸਾਲ ਦਾ ਹੋਵਾਂਗਾ ਸ਼ਾਇਦ, ਉਦੋਂ ਇੱਕ ਮੁੰਡਾ ਸਾਡੇ ਪਿੰਡ ਦੀ ਦੁਕਾਨ 'ਤੇ ਲੈਣ ਆਇਆ ਅਸ਼ਵਗੰਧਾ ਲੈਣ ਆਇਆ, ਮੈਨੂੰ ਪਤਾ ਹੀ ਨਹੀਂ ਹੁੰਦਾ ਕਿ ਉਦੋਂ, ਪਰ ਉਦੋਂ ਮੁੰਡਿਆਂ ਨੂੰ ਵੀ ਇਹ ਲੋ ਪਤਾ ਹੀ, ਉਹਦੇ ਘਰਦਿਆਂ ਨੇ ਦੱਸਿਆ ਹੋਏਗਾ ਜਾਂ ਕਿਸੇ ਨੇ ਉਸਤਾਦ ਨੇ ਦੱਸਿਆ ਹੋਏਗਾ ਕਿ ਅਸ਼ਵਗੰਧਾ ਖਾ ਉਹਦੇ ਨਾਲ ਹੁੰਦਾ। ਮਤਲਬ ਕਿ ਇਹ ਸਾਰੀਆਂ ਚੀਜ਼ਾਂ ਸਾਡੇ ਕੋਲ ਪਈਆਂ, ਹੁਣ ਆਪਾਂ ਡਾਲਰਾਂ 'ਚ ਖਰੀਦਣ ਡੇ ਹਾਂ, ਸਾਰੀ ਆਪਣੀ ਨੌਲੇਜ, ਸਾਡੀ ਨੌਲੇਜ ਹੁਣ ਆਹ ਸਾਡੀ ਨੌਲੇਜ ਸਾਡੇ ਕੋਲ ਸੀਗੀ, ਹੁਣ ਆਹ ਕਿਹਾ ਤਾਂ ਉਹ ਤੁਸੀਂ ਕੀ ਗੰਦ ਚੱਕਿਆ ਸੁੱਟਣ ਨੂੰ, ਆਪਾਂ ਸੁੱਟਤਾ, ਉਹਨਾਂ ਨੇ ਚੱਕ ਕੇ ਤਾਂ ਸਾਨੂੰ ਉੱਧਰ ਦੀ ਲੈ ਕੇ ਉਹ ਵੀ ਵੇਚਣ ਡੇ, ਉਹਨੂੰ ਪੋਲਿਸ਼ ਕਰਕੇ। ਸਾਡੇ ਕੋਲ ਹੈ ਸਾਰਾ ਕੁਛ, ਆਪਣੇ ਬੰਦਿਆਂ ਦੀ ਗੱਲ ਨੀ ਮੰਨੀ, ਕਿਸੇ ਹੋਰ ਕਲਰ ਦੇ ਬੰਦੇ ਜਦੋਂ ਕਹਿ ਰਹੇ ਆ ਚਮੜੀ, ਹਾਂ ਉਦੋਂ ਸਾਡੇ ਤੇ ਇੰਪੈਕਟ ਹੋ ਰਿਹਾ ਕਿ ਹਾਂ ਆਪਾਂ ਹੁਣ ਇਹ ਆ ਕਰੀਏ, ਇਹ ਸਹੀ ਕਹਿੰਦੇ ਆ, ਗਲਤ ਨੀ ਕਹਿੰਦੇ। ਇੱਦਾਂ ਹੀ ਹੈ ਇੱਥੋਂ ਕਿ ਗੋਰੇ ਕੋ ਜਾ ਕੋ ਗੋਰਾ ਤੁਹਾਨੂੰ ਕਹਿ ਦੇਗਾ ਨਾ ਕਿ ਆਹ ਖਾਇਆ ਕਰ, ਸਹੀ ਤੇ ਮੰਨ ਜਾਣਾ, ਵੀ ਆਪਣਾ ਬੰਦਾ ਤੁਹਾਨੂੰ ਖਾਏਗਾ ਨਾ, ਤੈਨੂੰ ਬੜਾ ਪਤਾ, ਇਹ ਪਰਸੈਪਸ਼ਨ ਬਣੀ ਹੋਈ ਸਾਡੇ ਮਾਈਂਡ 'ਚ। ਹਾਂਜੀ, ਇੱਦਾਂ ਹੀ ਹੁੰਦਾ, ਆਪਾਂ ਵੀ ਇਹ ਚੀਜ਼ 'ਚੋਂ ਨਿਕਲੇ ਹਾਂ, ਸਾਰੇ ਬੰਦੇ ਚੀਜ਼ 'ਚੋਂ ਨਿਕਲਦੇ, ਅਤੇ ਉਹ ਨਾ ਕਿ ਆਪਣੇ ਜਿਹੜਾ ਆਪਣਾ ਲਾਈਫ ਸਟਾਈਲ ਹੈ ਨਾ, ਜਿਹੜਾ ਜਿਹੜਾ ਆਪਾਂ ਪੁਰਾਣਾ, ਉਹ ਬੜਾ ਵਧੀਆ ਸੀ, ਜ਼ਿੰਦਗੀ ਗਾਰਬੇਜ ਹੋ ਗਈ ਫਿਲਹਾਲ। ਉੱਥੇ ਤੁਹਾਡੇ ਹੁਣ ਕੀ ਗੋਲਸ ਨੇ ਅੱਗੇ, ਕੀ ਕਰਨ ਤੁਸੀਂ ਦੁਬਾਰਾ ਕੰਪੀਟ ਕਰੋਗੇ? ਦੇਖਾਂਗੇ,
ਪਰ ਅਜੇ ਤੱਕ ਤਾਂ ਕੋਈ ਗੋਲ ਨਹੀਂ ਆ ਕੰਪੀਟ ਕਰਨ ਦਾ, ਕੋਈ ਇੱਦਾਂ ਦਾ ਕੋਈ ਸੋਚ ਨਹੀਂ ਆਇਆ, ਕੋਈ ਬਿਜ਼ਨਸ ਬੁਜ਼ਨਸ ਦੇਖੀਏ, ਤੁਹਾਡੇ ਪੈਸੇ ਪੂਸੇ ਬਣਾਏ, ਤੁਸੀਂ ਕੋਚਿੰਗ ਲਾਈਨ 'ਚ ਚੱਲ ਗਏ ਸੀ ਨਾ ਹੁਣ? ਕਰਦਾ ਪਿਆ ਕੋਚਿੰਗ, ਮੇਰੇ ਵਨ ਔਨ ਵਨ ਕੋਚਿੰਗ ਵੀ ਕਰਦਾ ਮੈਂ, ਐਡਾ ਕੋਈ ਇੰਸਟਾਗ੍ਰਾਮ 'ਤੇ ਪਾਉਂਦਾ ਨਹੀਂ ਕਿਉਂਕਿ ਠੀਕ ਖਰਚਾ ਆਪਾਂ ਨੇ ਚੱਲੀ ਜਾ ਰਿਹਾ ਹੈ ਨਾ, ਜਿੰਨੇ ਵੀ ਮੇਰੇ ਕੋਲ ਹੈ ਨੇ ਤਿੰਨ ਚਾਰ ਵਨ ਔਨ ਵਨ ਕਲਾਇੰਟ ਨੇ, ਭਰਾਵਾਂ ਵਰਗੇ ਕਲਾਇੰਟ ਨੇ। ਕਪਿਲ ਸ਼ਰਮਾ ਭਾਅ ਜੀ ਨੂੰ ਵੀ ਤੁਸੀਂ ਟ੍ਰੇਨ ਕਰਦੇ ਹੋ? ਉਹਦੇ ਭਾਈਚਾਰਾ ਜਿੱਦਾਂ ਕਿ ਉਹ ਪੈਸੇ ਥੋੜ੍ਹਾ ਨਾ ਤਾਂ ਉਹ ਦਿੰਦੇ ਨੇ ਤਾਂ ਹੀ ਆਪਾਂ ਲੈਂਦੇ ਹਾਂ, ਤਾਂ ਨਾ ਇੱਦਾਂ ਤਾਂ ਕੋਈ ਹੈ ਹੀ ਨਹੀਂ, ਹੈ ਨਹੀਂ ਕੋਈ ਦਿੰਦੇ ਨਹੀਂ ਹੈ, ਉਹ ਗੱਲ ਹੀ ਨਹੀਂ ਹੈਗੀ। ਉਹ ਤਾਂ ਇੱਦਾਂ ਹੀ ਹੈ ਕਿ ਹੁਣ ਉਹ ਦੱਸਾਂ ਕਿੱਦਾਂ ਹੈ ਭਾਈ, ਐਵੇਂ ਮੈਂ ਕਹੀ ਜਾਵਾਂ ਮੈਂ ਟ੍ਰੇਨ ਕਰਦਾ, ਉਹ ਇੱਦਾਂ ਸੀਨ ਹੈ ਕਿ ਵਿੱਕੀ ਯਾਰ ਆਪਾਂ ਨੂੰ ਕਿੱਦਾਂ ਕਰਨਾ ਚਾਹੀਦਾ, ਆਹ ਚੀਜ਼ ਖਾਣੀ ਚਾਹੀਦੀ ਕਿ ਆਪਾਂ ਨੂੰ ਕਿਹੜੇ ਪ੍ਰੋਟੀਨ ਲੈਣੇ ਚਾਹੀਦੀ, ਕਿਹੜੇ ਆਪਾਂ ਨੂੰ ਬੀਸੀਆ, ਆਪਾਂ ਨੂੰ ਡਾਇਟ 'ਚ ਕੀ ਖਾਣਾ ਚਾਹੀਦਾ, ਬ੍ਰਦਰਹੁੱਡ ਹੋ ਗਿਆ ਬਸ ਆਹ। ਉਹ ਕਿਉਂ ਨਹੀਂ ਆਪਣਾ ਲੋਸ ਕਰ ਪਾਉਂਦੇ ਭਾਅ ਜੀ, ਕਿੱਦਾਂ ਕੰਟਰੋਲ ਨਹੀਂ ਕਰਦੇ? ਕਪਿਲ ਨਹੀਂ ਕਰਦੇ ਨੇ, ਪਰ ਉਹਨਾਂ ਦਾ ਸਕੈਜੂਲ ਹੀ ਬਾਬਾ ਜੀ ਬੜਾ ਬਹੁਤ ਬਿਜ਼ੀ ਸੁੱਤੇ ਸਕੈਜੂਲ ਹੁੰਦੇ। ਮੈਂ ਤਾਂ ਉਹਨਾਂ ਨਾਲ ਰਿਹਾ ਨਾ, ਹਫ਼ਤਾ ਹਫ਼ਤਾ ਰਿਹਾ, ਮੈਂ ਤਾਂ ਮਹੀਨਾ ਮਹੀਨਾ ਵੀ ਰਿਹਾ, ਉਹਨਾਂ ਦੇ ਸਕੈਜੂਲ ਬੜੇ ਇੱਦਾਂ ਦੇ ਹੁੰਦੇ ਨੇ, ਕਸੂਤੇ ਹੁੰਦੇ ਨੇ ਕਿ ਉਹਨਾਂ ਕੋਲ ਉਹਨਾਂ ਦੇ ਦਿਮਾਗ 'ਚ ਨਹੀਂ ਇਹ ਚੀਜ਼ਾਂ, ਜਾਂ ਤਾਂ ਹੋਇਆ ਨਾ ਕਿ ਉਹਨਾਂ ਦੇ ਨਾਲ ਇੱਕ ਬੰਦਾ ਫੜ ਕੇ ਘੁੰਮਣ ਡੇ ਕੇ ਭਾਜੀ ਯਾਰ ਤੋਂ ਫੜੋ ਖਾ ਲਓ, ਹੁਣ ਉਹ ਗੱਲ ਹੋਰ ਹੈ, ਉਹ ਚੀਜ਼ ਫਿਰ ਤਾਂ ਸਾਰੇ ਬੰਦੇ ਕਰ ਲੈਣ, ਪਰ ਉਹਨਾਂ ਦੇ ਜਿਹੜੇ ਸਕੈਜੂਲ ਹੁੰਦੇ ਨਾ ਇੱਕ ਤਾਂ ਨਾ ਉਹ ਭਾਜੀ ਨਾ ਯਾਰੀ ਦੋਸਤੀ ਬੜੀ ਨਿਭਾਉਂਦੇ ਨੇ, ਵਧੀਆ ਚੀਜ਼ ਹੈ ਕਿ ਹਾਂ ਵੀ ਇਹਨੇ ਕਹਿਤਾ ਇੱਧਰ ਚੱਲ ਪਿਆ, ਵੀ ਇੱਦਾਂ ਕਹਿਤਾ। ਅੱਛਾ ਹੁਣ ਵੀ ਇੱਦਾਂ ਦੇ ਨੇ ਬਰੋ? ਹੀਰਾ ਬੰਦਾ ਸੱਚੀ, ਮੈਂ ਨਹੀਂ ਕਿ ਮੈਂ ਜਾਣਨਾ ਅਤੇ ਮੈਂ ਕੋਈ ਇੱਦਾਂ ਦੇ ਸਿਸਟਮ ਨਹੀਂ ਆਇਆ, ਹੀਰਾ ਬੰਦਾ। ਹੋਰ ਵੀ ਮੈਂ ਬੜਿਆਂ ਨੂੰ ਮਿਲਿਆ ਜਿੰਨਾ ਪਰ ਮੈਂ ਕਦੀ ਗੱਲ ਹੀ ਨਹੀਂ ਕੀਤੀ ਕਿਉਂਕਿ ਬੰਦੇ ਨਹੀਂ ਵਧੀਆ ਲੱਗੇ, ਨਾ ਨਹੀਂ ਲਾਂਗਾ ਬੜੇ ਬੜੇ ਵੱਡੇ ਸੈਲੀਬ੍ਰਿਟੀਜ਼ ਨੂੰ ਵੀ ਮਿਲਿਆ, ਬੰਦੇ ਨਹੀਂ ਵਧੀਆ ਲੱਗੇ, ਉਹਨਾਂ ਨੂੰ ਅਕਲ ਹੀ ਨਹੀਂ ਬੋਲਣ ਦੀ। ਓਕੇ ਤੁਹਾਨੂੰ ਮੈਂ ਇੱਕ ਚੀਜ਼ ਦੱਸਦਾ, ਇਹਨਾਂ ਦੀ ਭਾਈ ਦੀ ਮੂਵੀ ਆਈ ਨਾ ਜਿਵਿਗਾਟੋ, ਦੋ ਚੀਜ਼ਾਂ ਨੂੰ ਮਿਕਸ ਕਰਕੇ ਨਾਮ ਬਣਾਇਆ ਇਹਨਾਂ ਨੇ, ਚਲੋ ਜਿਹੜੀ ਮੂਵੀ ਆਈ ਇਹਦੀ ਨਾ ਪ੍ਰਮੋਸ਼ਨ ਕਰਨ ਆਪਾਂ ਗਏ ਚੰਡੀਗੜ੍ਹ 'ਚ, ਉਦੋਂ ਮੈਂ ਵੀ ਅਤੇ ਭਾਅ ਜੀ ਵੀ ਉੱਥੇ ਆਏ ਸੀ, ਅਤੇ ਆਪਾਂ ਚੱਲ ਗਏ ਅਤੇ ਭਾਅ ਜੀ ਨੇ ਜਾਣਾ ਸੀ ਪ੍ਰਮੋਸ਼ਨ ਚਿਤਕਾਰਾ, ਅਤੇ ਕਹਿੰਦੇ ਚੱਲੀਏ, ਮੈਂ ਕਿਹਾ ਚਲੋ ਭਾਅ ਜੀ ਆਪਾਂ ਚੱਲ ਗਏ। ਉੱਥੇ ਸਟੇਜ 'ਤੇ ਉਹਨਾਂ ਨੇ ਕਰਨਾ ਸੀ ਆਪਣਾ ਜੋ ਵੀ ਆਡੀਟੋਰੀਅਮ 'ਚ ਕਰਕੇ, ਅਤੇ ਮੈਂ ਸੀ ਅਤੇ ਭਾਈ ਹੋਰਾਂ ਦੇ ਜਿਹੜੇ ਉੱਥੇ ਲੋਕਲ ਬਾਊਂਸਰ ਹਾਇਰ ਕਰਦੇ ਨਾ ਚਾਰ ਪੰਜ, ਉਹ ਹੀ ਅਤੇ ਇੱਕ ਭਾਈ ਦਾ ਪਰਸਨਲ ਜਿਹੜਾ ਉਹਨਾਂ ਦੇ ਨਾਲ ਹੁੰਦੇ ਨੇ ਉਹ ਹੀ ਭਾਅ ਜੀ ਨਾਲ, ਪਰਮਿੰਦਰ ਭਾਅ ਜੀ ਨਾਲ, ਅਤੇ ਆਪਾਂ ਜਿੱਦਾਂ ਸਰਕਲ ਜਿਹਾ ਨਹੀਂ ਬਣਾਉਂਦੇ ਕਿ ਚਲੋ ਹੁਣ ਰਾਸ਼ੇ ਅਤੇ ਆਪਾਂ ਆਰਾਮ ਨਾਲ ਲੈ ਜਾਂਦੇ ਹਾਂ। ਹੁਣ ਭਾਈ ਦੀ ਆਦਤ ਨਹੀਂ ਅਸੀਂ ਦੌੜ ਕੇ ਨਿਕਲ ਗਏ, ਉੱਦਾਂ ਸਿਸਟਮ ਨਹੀਂ, ਆਰਾਮ ਨਾਲ ਜਾਣਾ ਨਾ ਜੇ ਕਿਸੇ ਨੇ ਫੋਟੋ ਠੀਕ। ਹੁਣ ਜਿਹੜੇ ਬਾਊਂਸਰ ਸੀ ਉਹਨਾਂ ਨੂੰ ਪਤਾ ਨਹੀਂ ਸੀ, ਉਹਨਾਂ ਨੂੰ ਆਦਤ ਵੀ ਪੰਜਾਬੀ ਸਿੰਗਰਾਂ ਦੀ, ਪੰਜਾਬੀ ਸੈਲੀਬ੍ਰਿਟੀ, ਪੰਜਾਬੀ ਸੈਲੀਬ੍ਰਿਟੀ ਆਏਗਾ ਦੌੜ ਕੇ ਜਾਏਗਾ ਜੀ ਮੈਂ ਪਤਾ ਨਹੀਂ ਕੀ ਬਣ ਗਿਆ ਹੈ, ਤਾਂ ਬੰਦੇ ਹੀ ਹੋਣਾ ਐਂਡ ਆਫ ਦ ਡੇ ਸਕਾ। ਜੇ ਤੁਸੀਂ ਅਗਲੇ ਨੂੰ ਪਿਆਰ ਨਾਲ ਬੁਲਾਓਗੇ ਨਾ, ਹੁਣ ਜੇ ਮੈਂ ਭਾਈ ਨੂੰ ਪਿਆਰ ਨਾਲ ਬੁਲਾਵਾਂਗਾ ਤੁਹਾਨੂੰ ਪਿਆਰ ਨਾਲ ਬੁਲਾਵਾਂਗਾ, ਤੁਸੀਂ ਪਿਆਰ ਨਾਲ ਬੁਲਾਓਗੇ ਮੈਨੂੰ? ਤੁਸੀਂ ਸ਼ੁਰੂ ਤੋਂ ਭਾਅ ਜੀ ਕਹਿ ਰਹੇ ਹੋ, ਮਤਲਬ ਉੱਥੋਂ ਹੀ ਪਤਾ ਲੱਗ ਜਾਂਦਾ ਹੈ ਤੇ ਤੁਸੀਂ ਮੈਨੂੰ ਪਿਆਰ ਨਾਲ ਬੁਲਾਓਗੇ ਨਾ, ਜੇ ਮੈਂ ਤੁਹਾਨੂੰ ਪਿਆਰ ਨਾਲ ਨਹੀਂ ਬੁਲਾਇਆ ਮੈਂ ਚੱਲ ਗਿਆ ਨਾ, ਤੁਸੀਂ ਆਪਸ 'ਚ ਕਹਿਣਾ ਬੰਦਾ ਯਾਰ ਇਕੱਲੀ ਨਹੀਂ। ਸਹੀ ਗੱਲ, ਤੁਹਾਡਾ ਕਦੀ ਮੈਨੂੰ ਬੁਲਾ, ਤੁਸੀਂ ਕਦੀ ਬੁਲਾਓਗੇ ਨਹੀਂ ਮੈਨੂੰ ਜ਼ਿੰਦਗੀ 'ਚ, ਇੱਦਾਂ ਦੇ ਵੀ ਮੈਂ ਬੰਦਿਆਂ ਨੂੰ ਮਿਲਿਆ ਕਿ ਜਿਹਨਾਂ ਨੂੰ ਮੁੜ ਕੇ ਬੁਲਾਉਣ ਦਾ ਹੀ ਨਹੀਂ ਮਨ ਕੀਤਾ। ਹਾਂਜੀ, ਉੱਥੇ ਨਾ ਇੱਕ ਭਾਜੀ ਆਏ ਉੱਥੇ ਦੇ ਉਹ ਸਟਾਫ ਦੇ ਸੀ ਮੇਰੇ ਖਿਆਲ ਨਾਲ ਸਰਦਾਰ ਹੀ ਭਾਜੀ, ਉਹ ਜਿੱਦਾਂ ਭਾਈ ਜਾਣ ਡੇ ਸਾਰੇ ਕੱਢਣ ਡੇ, ਉਹ ਭਾਈ ਨੇ ਨਾ ਇੱਦਾਂ ਸੈਲਫੀ ਲੈਣ ਨੂੰ ਨਾ ਇੱਦਾਂ ਕੈਮਰਾ ਕੱਢਿਆ ਖਬਰ, ਉਹ ਬਾਊਂਸਰ ਨੇ ਕਿ ਤਾਂ ਉਹਨੂੰ ਲੱਕ ਤੋਂ ਹੱਥ ਪਾ ਕੇ ਨਾ ਉਹਨੂੰ ਇਹਦੇ ਚੱਕ ਇੱਧਰ ਮਾਰਿਆ ਕਿ ਜਿੱਦਾਂ ਬਾਕੀਆਂ ਨਾਲ ਕਰਦੇ ਨੇ ਭਾਜੀ, ਉੱਥੇ ਰੋਕ ਗਿਆ ਕਪਿਲ ਭਾਅ ਜੀ। ਮੇਰੇ ਕੋਲ ਵੀਡੀਓ ਵੀ ਪਈ ਉਹ, ਮੇਰੇ ਕੈਮਰਾਮੈਨ ਨੇ ਵੀਡੀਓ ਫਿਲਮ ਕੀਤੀ, ਮੈਂ ਕੁਛ ਐਵੇਂ ਲੱਭਣੀ ਪਏਗੀ ਤਾਂ ਪਈ ਉਹ ਨਹੀਂ, ਵੈ ਪਾਣੀ ਚਾਹੀਦੀ ਦੱਸਣ ਨੂੰ ਕਿ ਬਰੋ ਬੰਦਾ ਦੇਖੋ ਕਿੰਨਾ ਵਧੀਆ ਹੈ, ਤੇ ਮੈਨੂੰ ਲੱਭਣੀ ਪਈ ਲੱਭਿਓ ਫਿਰ ਫਿਰ ਨਾ ਉਹ ਬੰਦੇ ਨੇ ਨਾ ਭਾਜੀ ਭਾਜੀ ਕਹਿੰਦੇ ਕਹਿੰਦੇ ਭਾਜੀ ਰੋਕ ਗਏ ਉੱਥੇ, ਕਹਿੰਦੇ ਉਹਨੂੰ ਲੱਭੋ ਕਿਹੜਾ ਸੀ ਬੰਦੇ ਨੂੰ ਲੱਭੋ ਕਿਹੜਾ ਸੀ, ਤੋਂ ਉਹਨੂੰ ਇੱਧਰ ਮਾਰਿਆ ਅਤੇ ਮੈਂ ਇੱਧਰ ਨਾਲ ਹੀ ਭਾਈ ਦੇ ਇਹਨੇ ਮਾਰਿਆ ਸੀ, ਇੱਥੇ ਮੈਂ ਭਾਈ ਨੂੰ ਬੁਲਾਇਆ, ਮੈਂ ਭਾਅ ਜੀ ਗੱਲ ਸੁਣਿਆ ਤੁਹਾਨੂੰ ਕਪਿਲ ਭਾਈ ਬੁਲਾ ਰਹੇ ਹੋ ਨਾ, ਅਤੇ ਭਾਈ ਨੇ ਮਾਫ਼ੀ ਮੰਗੀ ਉਹਦੇ ਕੋਲੋਂ, ਜਦਕਿ ਭਾਈ ਦੀ ਗਲਤੀ ਵੀ ਇੰਨੀ, ਭਾਈ ਨੇ ਮਾਫ਼ੀ ਮੰਗੀ ਸਾਰਾ ਕੁਛ ਕੀਤਾ, ਅਤੇ ਫਿਰ ਜਿਹੜਾ ਭਾਈ ਦਾ ਪਰਸਨਲ ਬਾਊਂਸਰ ਹੈ ਜਿਹੜਾ, ਫਿਰ ਉਹਨੂੰ ਕਿਹਾ ਕਿ ਸਾਰਿਆਂ ਨੂੰ ਸਮਝਾ ਦਿਆ ਕਿ ਇੱਦਾਂ ਦਾ ਕੰਮ ਨਹੀਂ ਹੋਣਾ ਚਾਹੀਦਾ, ਨਹੀਂ ਤਾਂ ਛੁੱਟੀ ਕਰੋ, ਆਹ ਹੁੰਦਾ ਬੰਦਾ, ਨਹੀਂ ਤਾਂ ਦੂਜੇ ਤਾਂ ਹੀ ਕਹਿੰਦੇ ਨੇ ਜਿਹੜੇ ਬਾਕੀ ਸੈਲੀਬ੍ਰਿਟੀ ਹੁੰਦੇ ਉਹ ਤਾਂ ਕਹਿੰਦੇ ਕਿ ਕਰੋ ਇੱਦਾਂ। ਹਾਂ ਰਾਈਟ, ਮੈਂ ਬੜੇ ਨੂੰ ਦੇਖਿਆ ਕਿ ਜਿਹੜੇ ਦੌੜ ਕੇ ਜਾਣਗੇ ਸਟੇਜ 'ਤੇ ਚੜ੍ਹਨਗੇ ਕਿ ਪਤਾ ਨਹੀਂ ਕੀ ਹੋ ਗਿਆ ਹੈ ਨਾ, ਕਿ ਪਤਾ ਨਹੀਂ ਕਿੱਡਾ ਕੁ ਤੁਸੀਂ ਹੈ ਤਾਂ ਬੰਦੇ ਹੋਏ ਹੋ, ਜਿੰਨਾ ਨੂੰ ਤੁਸੀਂ ਧੱਕੇ ਮਾਰਨ ਦਿਓ ਉਹਨਾਂ ਕਰਕੇ ਤੁਸੀਂ ਹੋ। ਮੇ ਬੀ ਉਹ ਬਹੁਤ ਜ਼ਿਆਦਾ ਗਰਾਊਂਡ ਤੋਂ ਆਏ ਨੇ, ਬਹੁਤ ਜ਼ਿਆਦਾ ਸਟਰਗਲ ਵੇਖੀ ਉਹਨਾਂ ਨੇ, ਉਹ ਹੈ ਤਾਂ ਕਿ ਇੱਦਾਂ ਹੀ ਹੈ ਕਿ ਇੱਕ ਸ਼ੇਕਰ ਦੀ ਲੋੜ ਹੈ ਅਤੇ ਇੱਕ ਹੀ ਸ਼ੇਕਰ ਰੱਖਾਂਗਾ ਮੈਂ, ਦੋ ਕਾ ਤੂੰ ਰੱਖਾਂ। ਹਾਂ, ਤਾਂ ਕਿ ਵੀ ਉਹਦਾ ਲਾਈਫ ਸਟਾਈਲ। ਹਾਂ, ਉਹ ਹੋ ਗਏ ਜੂਸ ਭਾਅ ਜੀ, ਜ਼ੋਰਾ ਭਾਅ ਜੀ, ਮਤਲਬ ਕਿ ਜਿਹਨਾਂ ਨਾਲ ਮੇਰਾ ਹੋਰ ਵੀ ਆਏ ਨੇ ਜਿਹਨਾਂ ਨੂੰ ਮੈਂ ਜਾਣ, ਪਰ ਆਹ ਤਿੰਨ ਬੰਦੇ ਤੇ ਇੱਦਾਂ ਦੇ ਨੇ ਕਿ ਡਾਇਮੰਡ ਭਾਅ ਜੀ, ਸੱਚੀ 'ਚ ਡਾਇਮੰਡ, ਸੱਚੀ 'ਚ ਡਾਇਮੰਡ। ਆਹ ਇਹਨਾਂ 'ਚ ਕੋਈ ਈਗੋ ਨਹੀਂ, ਕੋਈ ਕੁਛ ਨਹੀਂ, ਜੇ
ਤੇ ਮੈਂ ਇਦਾਂ ਦੇ ਬੰਦਿਆਂ ਕੋਲ ਵੀ ਗਏ ਆ ਸੈਲੀਬ੍ਰਿਟੀਜ਼ ਤੇ ਇਹਨਾਂ ਭਾਜੀ ਹੋਰਾਂ ਨਾਲ ਹੀ ਗਏ ਆ ਜਿਹੜੇ ਇਹਨਾਂ ਨੂੰ ਪੁੱਛਦੇ ਮੈਨੂੰ ਪੁੱਛਦੇ ਹੀ ਨਹੀਂ ਸਮਝਦੇ ਮੇਰਾ ਪੁਆਇੰਟ ਸਮਝ ਗਿਆ ਹਾਂਜੀ ਕਿ ਜੇ ਤੁਸੀਂ ਉਹਨਾਂ ਨਾਲ ਚੱਲ ਗਏ ਹੋ ਜਿੱਦਾਂ ਤੁਸੀਂ ਮੇਰੇ ਨਾਲ ਚੱਲ ਗਏ ਹੋ ਆਪਾਂ ਕਿਸੇ ਦੇ ਘਰ ਚੱਲ ਗਏ ਹਾਂ ਉਹਨੇ ਮੈਨੂੰ ਪੁੱਛਣਾ ਕਿ ਵਿੱਕੀ ਕੀ ਖਾਏਗਾ ਤੁਹਾਨੂੰ ਪੁੱਛਣਾ ਇੱਦਾਂ ਥੋੜ੍ਹਾ ਹੁੰਦਾ ਯਾਰ ਹਾਂਜੀ ਬਹੁਤ ਵਧੀਆ ਲੱਗਿਆ ਭਾਜੀ ਤੁਹਾਡੇ ਨਾਲ ਮਸਾਲਾ ਤੇ ਮੈਂ ਦਿੱਤਾ ਜਿਹੜਾ ਬਾਡੀ ਬਿਲਡਿੰਗ ਵਾਲਾ ਪਾਰਟ ਸੀ ਨਾ ਉਹ ਤੋਂ ਬਹੁਤ ਜ਼ਿਆਦਾ ਮਜ਼ਾ ਆਇਆ ਜਿਹੜਾ ਸਿੱਖੀਜ਼ਮ ਬਾਰੇ ਆਪਾਂ ਗੱਲ ਕੀਤੀ ਤੇ ਜਿਹੜੀ ਸਾਰੀ ਕਨਵਰਸੇਸ਼ਨ ਕੀਤੀ ਬਹੁਤ ਜ਼ਿਆਦਾ ਸਿੱਖਣ ਨੂੰ ਮਿਲਿਆ ਉਹ ਨਾ ਕਿ ਬਾਡੀ ਬਿਲਡਿੰਗ ਇੱਕ ਬੜੀ ਛੋਟੀ ਚੀਜ਼ ਹੈ ਜਿਹਨੂੰ ਆਪਾਂ ਜਿਹਦੇ ਤਾਂ ਆਪਾਂ ਪੂਰੀ ਜ਼ਿੰਦਗੀ ਕੱਢੀ ਜਾਣ ਡੇ ਤਾਂ ਹੋਣਾ ਨਹੀਂ ਚਾਹੀਦਾ ਬਾਡੀ ਬਿਲਡਿੰਗ ਇੱਕ ਪਾਰਟ ਹੋਣਾ ਚਾਹੀਦਾ ਤੁਹਾਡਾ ਹੈ ਨਾ ਤੁਹਾਨੂੰ ਆਪਣੇ ਫੈਮਿਲੀ ਨਾਲ ਰਹਿਣਾ ਜਦੋਂ ਮੈਂ ਬਾਡੀ ਬਿਲਡਿੰਗ ਜੇ ਬਾਡੀ ਬਿਲਡਰ ਬੰਦੇ ਨੂੰ ਨਾ ਫੈਮਿਲੀ ਨਾਲ ਰਹਿਣਾ ਵੀ ਨਹੀਂ ਆਉਂਦਾ ਸ਼ੁਰੂ ਸ਼ੁਰੂ 'ਚ ਕਿਉਂਕਿ ਇੱਕ ਬੋਕਸ 'ਚ ਰਹਿੰਦਾ ਉਹਨੂੰ ਬੜਾ ਸੈਲਫਿਸ਼ ਹੁੰਦਾ ਬੰਦਾ ਮੈਂ ਰਿਹਾ ਆਪਾਂ ਕੀਤੇ ਨਾ ਕੰਮ ਹੁਣ ਵੀ ਹੋ ਜਾਂਦਾ ਕਦੀ ਕਦੀ ਸੈਲਫਿਸ਼ ਹੋ ਜਾਂਦਾ ਬੜਾ ਪਰ ਇੱਦਾਂ ਨਹੀਂ ਹੋਣਾ ਚਾਹੀਦਾ ਬਾਡੀ ਬਿਲਡਿੰਗ ਕਰੋ ਮੈਂ ਚੂਜ਼ ਕੀਤੀ ਮੇਰੀ ਫੈਮਿਲੀ ਕਾਹਤੋਂ ਸਫ਼ਰ ਕਰੇ ਕਿ ਮੈਂ ਲੋਅ ਕਾਰਪ 'ਤੇ ਹਾਂ ਤੁਹਾਨੂੰ ਪਤਾ ਨਹੀਂ ਮੈਂ ਲੋਅ ਕਾਰਪ 'ਤੇ ਹਾਂ ਮੇਰਾ ਗਿਆਨ ਹੀ ਹੋਣਾ ਚਾਹੀਦਾ ਚਿੜਚਿੜਪਣ ਮੈਂ ਚੂਜ਼ ਕੀਤੀ ਤੁਹਾਡੀ ਕੀ ਗਲਤੀ ਹੋ ਚੁੱਕੀ ਵੀ ਮੈਂ ਹੁਣ ਫੀਲ ਕਰ ਰਿਹਾ ਕਿ ਹਾਂ ਥੋੜ੍ਹਾ ਸੈਲਫਿਸ਼ ਹੋ ਜਾਂਦਾ ਹੈ ਬੰਦਾ ਹੋ ਜਾਂਦਾ ਪਰ ਉਹ ਨਾ ਇੱਦਾਂ ਨਹੀਂ ਹੋਣਾ ਚਾਹੀਦਾ ਆਪਾਂ ਨੂੰ ਸਾਰਾ ਆਲਾ ਦੁਆਲਾ ਸਾਰਾ ਦੇਖਣਾ ਚਾਹੀਦਾ ਆਪਣੀ ਗੇਮ ਕਰੋ ਸਾਰਾ ਕੁਛ ਕਰੋ ਪਰ ਆਪਣਾ ਆਲਾ ਦੁਆਲਾ ਕਿਹਨੂੰ ਤੰਗ ਨਾ ਕਰੋ ਤੰਗ ਨਹੀਂ ਹੋਣਾ ਚਾਹੀਦਾ ਕੋਈ ਸਾਰੀ ਜਿਹੜੇ ਸਾਡੀ ਸਰਾਊਂਡਿੰਗ ਆ ਉਹ ਸਾਡੇ ਹਿਸਾਬ ਨਾਲ ਨਹੀਂ ਚੱਲ ਸਕਦੀ ਬੇਸਿਕਲੀ ਜੇ ਆਪਾਂ ਲੋਕ ਆਪਦੇ ਆ ਉਹ ਥੋੜ੍ਹੀ ਲੋਕ ਆਪਦੇ ਕਿਉਂ ਚੱਲੇ ਉਹ ਭਾਜੀ ਆਪਣੀ ਜ਼ਿੰਦਗੀ ਜੀਣ ਆਇਆ ਉਹਨੇ ਆਪਣੀ ਜ਼ਿੰਦਗੀ ਬਣਾਉਣੀ ਉਹਨਾਂ ਨੇ ਤੁਹਾਡੇ ਪਿੱਛੇ ਥੋੜ੍ਹਾ ਲੱਗੇ ਰਹਿਣਾ ਕਿ ਹਾਂਜੀ ਆਹ ਬੰਦਾ ਗੁੱਸਾ ਕਰਨ ਡਿਆ ਤੇ ਮੈਂ ਚੁੱਪ ਰਹਾਂ ਮੈਂ ਕਾਹਤੋਂ ਚੁੱਪ ਰਹਾਂ ਉਹਦੇ ਜੋ ਦਿਲ 'ਚ ਬੋਲੇ ਰਾਈਟ ਆਪ ਚੀਜ਼ਾਂ ਮੈਂ ਗਲਤੀਆਂ ਕੀਤੀਆਂ ਹਰ ਬੰਦਾ ਕਰਦਾ ਗਲਤੀ ਮੰਨਾਂਗੇ ਤੇ ਸੁਧਾਰਾਂਗੇ ਰਾਈਟ ਮੰਨੀ ਨਹੀਂ ਜਾਏਗੀ ਤੇ ਸੁਧਾਰੀ ਨਹੀਂ ਜਾਏਗੀ ਠੀਕ ਹੈ ਮਹਾਰਾਜ ਹਾਂਜੀ ਥੈਂਕ ਯੂ ਸੋ ਮਚ ਭਾਜੀ ਬਹੁਤ ਵਧੀਆ ਲੱਗਿਆ ਤੁਹਾਨੂੰ ਥੈਂਕ ਯੂ ਭਾਈ ਪਲਾਨ ਵੀ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋਵੋਗੇ ਬੰਦਿਆਂ ਨੂੰ ਕੁਝ ਹੁੰਦਾ ਆਪਾਂ ਕਿ ਕੋਈ ਚੀਜ਼ ਦੱਸਣਾ ਚਾਹੁੰਦੇ ਹੋ ਭਾਈ ਬੜਾ ਛੋਟਾ ਚੀਜ਼ ਨੂੰ ਲੈ ਕੇ ਪਰ ਹਾਂਜੀ ਡੈਫੀਨੇਟਲੀ ਦੇਖੋ ਮੈਂ ਸਾਰਿਆਂ ਨੂੰ ਇਹ ਕਹਿੰਦਾ ਹੁੰਦਾ ਕਿ ਐਨਾਬੋਲਿਕਸ ਤੋਂ ਦੂਰ ਰਹੋ ਕਿਉਂਕਿ ਮੈਂ ਆਪਣੀ ਇਹਨਾਂ ਨੇ ਮੈਨੂੰ ਇਹ ਚੀਜ਼ ਕਰਕੇ ਸੁਣਨਾ ਵੀ ਮੈਂ ਦੂਜੀਆਂ ਸਲਾਹਾਂ ਦੇ ਜਾਊਂਗਾ ਉਹਨਾਂ ਨੇ ਬਾਡੀ ਬਿਲਡਿੰਗ ਦੀ ਚੀਜ਼ ਮੇਰੇ ਕੋਲ ਸੁਣਨਾ ਚਾਹੁੰਦੇ ਸੀ ਸੱਚੀ 'ਚ ਐਨਾਬੋਲਿਕਸ ਤੋਂ ਦੂਰ ਰਹੋ ਹੁਣ ਕਈ ਵਾਰ ਮੈਨੂੰ ਕਹਿਣਗੇ ਕਿ ਆਪ ਕਰ ਲਏ ਸਾਨੂੰ ਦੂਰ ਕਰਦੇ ਹਾਂ ਮੈਂ ਕਿਤੇ ਨਾ ਮੈਂ ਤਾਂ ਹੀ ਕਹਿੰਦੇ ਦੂਰ ਰਹੋ ਕਿ ਮੈਂ ਰਾਹ 'ਚੋਂ ਨਿਕਲੇ ਆ ਇਹ 'ਚ ਮਜ਼ਾ ਨਹੀਂ ਹੈਗਾ ਹਾਂ ਅਨਟਿਲ ਅਨਲੈਸ ਤੁਸੀਂ ਕਿਸੇ ਪ੍ਰੋਫੈਸ਼ਨ 'ਚ ਆਉਂਦੇ ਪਏ ਹੋ ਇੱਦਾਂ ਦੇ ਕਿ ਤੁਹਾਨੂੰ ਲੋੜ ਹੈ ਜਾਂ ਕੁਛ ਇੱਦਾਂ ਦਾ ਕੰਪੀਟ ਕਰ ਰਹੇ ਹੋ ਤੁਸੀਂ ਕੰਪੀਟ ਕਰ ਰਹੇ ਹੋ ਜਾਂ ਫਿਰ ਤੁਸੀਂ ਫਿਲਮ ਸਟਾਰ ਹੋ ਤੁਹਾਨੂੰ ਕਿਤੇ ਕੋਈ ਆਪਣੀ ਬੋਡੀ ਨੂੰ ਸ਼ੇਪ 'ਚ ਲੈ ਕੇ ਆਉਣ ਦੀ ਲੋੜ ਹੈ ਜਾਂ ਕੁਛ ਆਹ ਨਹੀਂ ਕਿ ਮੇਰਾ ਵਿਆਹ ਹੈ ਆਹ ਨਹੀਂ ਕਿ ਮੈਂ ਫੋਟੋ ਸ਼ੂਟ ਕਰਾਉਣਾ ਤੁਸੀਂ ਮਾਡਲਿੰਗ ਕਰਦੇ ਪਏ ਹੋ ਤੁਹਾਨੂੰ ਰੋਜ਼ੀ ਰੋਟੀ ਉੱਧਰ ਚੱਲਦੀ ਵੀ ਤੁਸੀਂ ਉਹਦਾ ਫੋਟੋ ਸ਼ੂਟ ਕਰਾਉਣਾ ਗੱਲ ਲੱਗ ਗਏ ਹਾਂਜੀ ਉਹ ਵੀ ਇੱਕ ਤਰੀਕਾ ਹੁੰਦਾ ਕਿੰਨਾ ਕੀ ਇੱਕ ਕੋਚ ਦੇ ਅੰਡਰ ਕਰੋ ਪਰ ਐਵੇਂ ਨਹੀਂ ਕਿ ਮੈਂ ਜਿਮ 'ਚ ਸਾਰਿਆਂ ਨੂੰ ਤਕੜਾ ਹੋਣਾ ਮੈਂ ਐਬਸ ਕੱਢਣੇ ਮੈਂ ਇੱਦਾਂ ਨਹੀਂ ਉਹਦੇ ਲਈ ਤੁਹਾਨੂੰ ਕਿਸੇ ਚੀਜ਼ ਨੂੰ ਕੋਈ ਲੋੜ ਨਹੀਂ ਹੈ ਐਨਾਬੋਲਿਕਸ ਦੂਰ ਹੋ ਆਪਣੀ ਜਿੱਦਾਂ ਆਪਾਂ ਇੰਟਰਵਿਊ 'ਚ ਕੀਤਾ ਕਿ ਆਪਣੇ ਜਿਹੜੇ ਆਪਣੇ ਬੇਸਿਕ ਬਜ਼ੁਰਗਾਂ ਵਾਲੀ ਡਾਇਟ ਹੈ ਨਾ ਉਹ 'ਤੇ ਥੋੜ੍ਹਾ ਫੋਕਸ ਕਰਕੇ ਦੇਖੋ ਬੜੀ ਵਧੀਆ ਡਾਇਟ ਹੈ ਮੈਂ ਅੱਜ ਤੋਂ ਇੰਪਲੀਮੈਂਟ ਕਰੂੰਗਾ ਕਰਕੇ ਦੇਖਿਓ ਬ੍ਰੋ ਸੱਚੀ 'ਚ ਕਰਕੇ ਦੇਖਿਓ ਸਬਜ਼ੀਆਂ ਖਾਓ ਜ਼ਿਆਦਾ ਫਰੂਟਸ ਖਾਓ ਮੈਂ ਨਹੀਂ ਕਹਿੰਦਾ ਕਿ ਬਹੁਤ ਜ਼ਿਆਦਾ ਫਰੂਟ ਲਿਮਿਟਡ 'ਚ ਸਾਰੀ ਚੀਜ਼ ਕਿਉਂਕਿ ਇੱਕ ਹੋਰ ਚੱਲ ਮੈਂ ਚੀਜ਼ ਦੱਸਦਾ ਚਲੋ ਆਪਾਂ ਇੱਥੋਂ ਆਪਾਂ ਕੱਟ ਦਿਓ ਜੇ ਕੱਟਣਾ ਨਹੀਂ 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 ਸਾਰੀ ਪਊਗੀ ਬਹੁਤ ਇੰਟਰਸਟਿੰਗ ਲੱਗ ਰਹੀ ਹੈ ਇੱਕ ਮੈਂ ਹੋਰ ਤੁਹਾਨੂੰ ਚੀਜ਼ ਦੱਸਦਾ ਉਦੋਂ ਨਾ ਸਾਡੇ ਬਜ਼ੁਰਗਾਂ ਕੋਲ ਇੰਨਾ ਖਾਣ ਨੂੰ ਨਹੀਂ ਹੁੰਦਾ ਹੁੰਦਾ ਸੀ ਇੱਕ ਸੇਬ ਆਉਂਦਾ ਸੀ ਉਹਦੇ ਦੋ ਪੀਸ ਕਰਕੇ ਦੋ ਜਣੇ ਜਾਂ ਤਿੰਨ ਜਣੇ ਖਾਂਦੇ ਹੁੰਦੇ ਸੀ ਹਾਂਜੀ ਇੱਕ ਲਿਮਿਟ 'ਚ ਹੁੰਦੀ ਸੀ ਹਰ ਚੀਜ਼ ਹੁਣ ਹਰ ਚੀਜ਼ ਨਾਲ ਅਨਲਿਮਿਟਡ ਹੋ ਗਈ ਪੈਸਾ ਬੜਾ ਆ ਗਿਆ ਹੁਣ ਇੱਕ ਇੱਕ ਬੰਦਾ ਤਿੰਨ ਤਿੰਨ ਚਾਰ ਚਾਰ ਤੇ ਅੰਬ ਹੀ ਚੂਪ ਜਾਂਦਾ ਹਾਂ ਨਾ ਅੰਬ ਖਾਣੇ ਅੰਬ ਵੀ ਸੀਜ਼ਨਲ ਹੁੰਦੇ ਸੀ ਨਾ ਸੀਜ਼ਨਲ ਕਿਸੇ ਮਹੀਨੇ ਆਣੇ ਉਹ ਦੋ ਖਾਣੇ ਬਸ ਬਾਅਦ ਚੋਂ ਖਾਣੇ ਉਦੋਂ ਚਾਹੀਦੇ ਨੇ ਖਾਣੇ ਉਦੋਂ ਗਰਮੀਆਂ 'ਚ ਰਜਾਈ ਲੈ ਕੇ ਥੋੜਾ ਸੌਂ ਹੈ ਨਾ ਅਤੇ ਉਦੋਂ ਵੀ ਕੀ ਹੁੰਦਾ ਸੀ ਜਿੱਦਾਂ ਅੰਬਾਂ ਦੀ ਗੱਲ ਦੋ ਅੰਬ ਹੁੰਦੇ ਸੀ ਉਹ ਦੋ ਕੱਟ ਦਿੰਦੇ ਸੀ ਘਰ ਦੇ ਅਤੇ ਉਹੀ ਬਸ ਸਾਰੇ ਆਪਾਂ ਰੋਟੀ ਤੋਂ ਬਾਅਦ ਦੇਖ ਕੇ ਦੋ ਦੋ ਗਿਟਕ ਪਿੱਛੇ ਲੜਾਈ ਹੁੰਦੀ ਸੀ ਉਹੀ ਕਹਿਣ ਲੱਗਾ ਸੀ ਗਿਟਕ ਪਿੱਛੇ ਲੜਾਈ ਹੁੰਦੀ ਉਹ ਮਜ਼ਾ ਆਉਂਦਾ ਸੀ ਮੋਸਟਲੀ ਉਹ ਬੜਾ ਮਜ਼ਾ ਆਉਂਦਾ ਹੁੰਦਾ ਸੀ ਹੈ ਨਾ ਉਹੀ ਤਾਂ ਮਜ਼ੇ ਨੇ ਜ਼ਿੰਦਗੀ ਦੇ ਪਹਿਲੇ ਆਪਾਂ ਥੱਲੇ ਬਹਿ ਕੇ ਰੋਟੀ ਖਾਈ ਦੀ ਹੁੰਦੀ ਸੀ ਚਟਾਈ ਵਿਛਾ ਕੇ ਚਟਾਈ ਲੱਭਦੀ ਨਹੀਂ ਹੁਣ ਕਿਤੇ ਯਾਰ ਹਾਂਜੀ ਚਟਾਈ ਵਿਛਾ ਕੇ ਉੱਤੇ ਅਖਬਾਰਾਂ ਰੱਖ ਕੇ ਫਿਰ ਰੋਟੀ ਖਾਣੀ ਸਾਰਿਆਂ ਨੇ ਇਕੱਠੇ ਬਹਿ ਖਾਣੀ ਕਿਉਂਕਿ ਫੋਨ ਨਹੀਂ ਹੁੰਦੇ ਸੀ ਕਿਸੇ ਕੋਲ ਹੁਣ ਲਾਸਟ ਟਾਈਮ ਮੈਨੂੰ ਯਾਦ ਹੀ ਨਹੀਂ ਮੈਂ ਕਦੋਂ ਘਰ ਦੇਣਾ ਪਿਆ ਕੇ ਰੋਟੀ ਖਾਧੀ ਮੈਂ ਕਿਸੇ ਨੂੰ ਕੀ ਕਹਿਣਾ ਮੈਂ ਆਪ ਹੀ ਨਹੀਂ ਖਾਂਦਾ ਅਤੇ ਉਹ ਤੋਂ ਬਾਅਦ 'ਚ ਰੋਟੀ ਖਾ ਕੇ ਉੱਥੇ ਹੀ ਗਰਮੀਆਂ ਹੋਣੀਆਂ ਅਤੇ ਵਾਟਰਮੈਲਨ ਕੱਟ ਲੈਣਾ ਜੇ ਅੰਬ ਹੋ ਗਏ ਜਾਂ ਇੱਦਾਂ ਦੀ ਚੀਜ਼ ਹੋ ਗਈ ਉਹ ਖਾ ਕੇ ਅਤੇ ਉੱਥੋਂ ਹੀ ਫਿਰ ਘਰਦਿਆਂ ਨੇ ਚਟਾਈ ਤੋਂ ਅਖਬਾਰਾਂ ਚੱਕ ਦਿੰਦੇ ਅਤੇ ਉਹ ਚਟਾਈ 'ਤੇ ਸੋ ਜਾਣਾ ਹਾਂਜੀ ਹਾਂਜੀ ਪੱਖੇ ਦੀ ਆਵਾਜ਼ ਆਉਂਦੀ ਹੁੰਦੀ ਟੱਕ ਚੱਖ ਉਹ ਅੱਜ ਤੱਕ ਵੀ ਉਹ ਚੀਜ਼ਾਂ ਚਟਾਈ ਤੋਂ ਸੁੱਤੇ ਹੋਣਾ ਠੰਡਕ ਮਹਿਸੂਸ ਹੈ ਅੱਜ ਤੱਕ ਹੁੰਦੀ ਹੁੰਦੀ ਨਾ ਅੱਜ ਤੱਕ ਵੀ ਅੱਖਾਂ ਬੰਦ ਕਰਕੇ ਫੀਲ ਕਰ ਸਕਦੇ
ਮਜ਼ਾ ਸੀ ਯਾਰ ਉਹ ਚੀਜ਼ਾਂ ਨੇ ਬਿਮਾਰੀਆਂ ਹੀ ਨੀ ਲੱਗਣ ਦਿੱਤੀਆਂ ਉਹ ਮਜ਼ੇ ਨੇ ਰਾਤ ਨੂੰ ਕੋਠਿਆਂ ਚ ਸੁੱਤੇ ਹੋਈ ਸੀ ਗਰਮੀਆਂ ਚ ਨਾਲ ਦੇ ਕਿੱਦਾਂ ਆਪਾਂ ਨੀ ਉੱਠੇ ਆਪਾਂ ਗਿੱਲੇ ਹੋ ਗਏ ਮੀਂਹ ਚ ਪਏ ਉੱਠਣਾ ਪਿਆ ਪਰ ਉਹ ਮਜ਼ਾ ਆਉਂਦਾ ਸੀ ਯਾਰ ਧੁੱਪ ਨਿਕਲਣੀ ਬਿਸਤਰ ਚੱਕਣਾ ਇੱਕ ਦਿਨ ਮੈਂ ਵੀ ਮੋਸਟਲੀ ਇੱਦਾਂ ਹੀ ਕਰਦਾ ਮੈਂ ਨਿਕਲੀ ਜਾਂਦੇ ਕੰਬਲ ਲੈ ਕੇ ਉੱਤੇ ਤੇ ਫੇਰ ਪੈ ਜਾਂਦੇ ਹੁਣ ਲਾਸਟ ਟਾਈਮ ਤੁਸੀਂ ਮੀਂਹ ਚ ਕਦੋਂ ਨਾਤੇ ਸੀ ਨਹੀਂ ਨਾਤਾ ਬਹੁਤ ਸਾਲ ਹੋ ਗਏ ਇੰਡੀਆ ਇੰਡੀਆ ਬ੍ਰੋ ਇੰਡੀਆ ਪਿੰਡਾਂ 'ਚ ਰਹੇ ਹਾਂ ਹਨਾ ਅਤੇ ਇੰਡੀਆ ਮੀਂਹ ਪੈਣਾ ਪਹਿਲੇ ਤਾਂ ਮੀਂਹ ਬੜਾ ਪੈਂਦਾ ਹੁੰਦਾ ਸੀ ਨਾਲੀਆਂ ਬਲੋਕ ਹੋ ਜਾਂਦੀਆਂ ਸੀ ਗਲੀ 'ਚ ਇੰਨਾ ਇੰਨਾ ਪਾਣੀ ਉਹ 'ਚ ਤੈਰਦੇ ਰਹਿਣਾ ਤੈਰਨਾ ਕਿਹੜਾ ਹੁੰਦਾ ਸੀ ਨਾਲੀਆਂ ਵਾਲਾ ਪਾਣੀ ਹੁੰਦਾ ਗੰਦਾ ਇਮਿਊਨਿਟੀ ਸਾਡੀ ਕਿੱਦਾਂ ਸਟਰੋਂਗ ਹੈ ਇੱਦਾਂ ਦੀ ਇਮਿਊਨਿਟੀ ਸਟਰੋਂਗ ਹੈ ਸਾਡੀ ਉਹ ਜਿਹੜੀਆਂ ਸੀ ਨਾ ਉਹ ਚਾਅ ਹੁੰਦਾ ਸੀ ਮੀਂਹ ਦਾ ਘਰ ਦਾ ਉਹ ਹਵਾ ਚੱਲ ਪੀ ਬਾਰੀਆਂ ਬੰਦ ਕਰ ਦਿਓ ਸ਼ੀਸ਼ੇ ਟੁੱਟ ਜਾਣੇ ਹੁਣ ਕਦੋਂ ਕੀਤਾ ਉਹ ਕੰਮ ਲਾਸਟ ਸਹੀ ਗੱਲ ਹੈ ਭਾਜੀ ਹੁਣ ਅਗਲੀ ਵਾਰ ਜਦੋਂ ਮੀਂਹ ਪਏਗਾ ਨਾ ਹੀ ਜ਼ਰੂਰ ਪਰ ਇੱਦਾਂ ਕੱਪੜੇ ਪਾ ਕੇ ਚੱਲ ਜੀ ਬਾਹਰ ਚੱਲ ਜੀ ਤੁਰੀ ਬੜਾ ਮਜ਼ਾ ਆਉਂਦਾ ਬੜਾ ਮਜ਼ਾ ਆਉਂਦਾ ਨਾ ਮੈਂ ਹੁਣ ਭਾਈ ਨੇ ਚੱਪਲ ਦੇ ਦਿੱਤੀ ਮੈਂ ਤਾਂ ਆਪਣੇ ਘਰ ਚੱਪਲ ਪਾਉਂਦਾ ਹੀ ਨਹੀਂ ਮੈਂ ਤਾਂ ਬਾਹਰ ਵੀ ਆਪਣੇ ਘੁੰਮਣਾ ਹੁੰਦਾ ਮੈਂ ਬਿਨਾਂ ਚੱਪਲ ਦੇ ਘੁੰਮਣਾ ਭਾਵਾਂ ਫਰਸ਼ ਹੈ ਭਾਵਾਂ ਘਾਹ ਹੈ ਭਾਵਾਂ ਸੜਕ ਹੈ ਜੋ ਮਰਜ਼ੀ ਹੈ ਮੈਂ ਨੰਗੇ ਪੈਰੀ ਘੁੰਮਣਾ ਆਹ ਚੀਜ਼ਾਂ ਬਸ ਹੈਲਦੀ ਰਹਿਣਾ ਨਾ ਜੋ ਬਚਪਨ 'ਚ ਕਰਦੀ ਉਹ ਕਰਨਾ ਸ਼ੁਰੂ ਕਰ ਦਿਉ ਛੋਟੀਆਂ ਛੋਟੀਆਂ ਖੁਸ਼ੀਆਂ ਛੋਟੀਆਂ ਛੋਟੀਆਂ ਚੀਜ਼ਾਂ ਕਿ ਜਿੱਦਾਂ ਭੂਕਣੇ ਹੁੰਦੇ ਉਂਗਲ ਤਬਾਹ ਖਾਈ ਦਿੰਦੇ ਸੀ ਉਹ ਮੈਂ ਤਾਂ ਵੀ ਕਰ ਲੈਂਦਾ ਹੁੰਦਾ ਇੱਦਾਂ ਕੋਈ ਚੀਜ਼ ਹੈ ਪਰ ਬੜਾ ਮਜ਼ਾ ਆਉਂਦਾ ਯਾਰ ਅਸੀਂ ਤਾਂ ਚੀਜ਼ਾਂ ਜਿਹੜੀ ਬਿਮਾਰੀ ਕੀ ਹੈ ਜੋ ਆਪਾਂ ਦੁਖੀ ਹੁੰਦੇ ਪਏ ਬਿਮਾਰੀਆਂ ਲੱਗਦੀਆਂ ਪਈਆਂ ਹੋਰ ਤਾਂ ਕੋਈ ਡੀਆ ਨਹੀਂ ਆਇਆ ਅਤੇ ਬਾਕੀ ਜਿਹੜਾ ਆਪਾਂ ਗੰਦ ਬੰਦ ਇੱਕ ਹੋਰ ਚੀਜ਼ ਰਿਫਾਇੰਡ ਸ਼ੂਗਰ ਜਦੋਂ ਦੀ ਆਈ ਨਾ ਡਾਇਬਿਟੀਜ਼ ਉਦੋਂ ਦੀ ਆਈ ਅਤੇ ਸਾਈਕੈਟ੍ਰਿਸਟ ਵੀ ਉਦੋਂ ਦੇ ਆਏ ਨੇ ਉਸ ਤੋਂ ਪਹਿਲੇ ਨਾ ਹੀ ਸਾਈਕੈਟ੍ਰਿਸਟ ਹੁੰਦੇ ਸੀ ਅਤੇ ਨਾ ਹੀ ਕੋਈ ਡਾਇਬਿਟੀਜ਼ ਹੁੰਦੀ ਸੀ ਕਿਸੇ ਨੂੰ ਚੀਜ਼ਾਂ ਉਦੋਂ ਆਉਣੇ ਸ਼ੁਰੂ ਹੋਈਆਂ ਅਤੇ ਉਹੀ ਨਾ ਜੋ ਬਚਪਨ 'ਚ ਹੁੰਦਾ ਸੀ ਹੁਣ ਬਚਪਨ 'ਚ ਮਿੱਠਾ ਕੀ ਹੁੰਦਾ ਸੀ ਭਲਾ ਮੈਨੂੰ ਯਾਦ ਆਪਾਂ 6 ਵਜੇ ਸਾਰੇ ਮੁੰਡਿਆਂ ਨੇ ਇਕੱਠੇ ਹੋ ਜਾਣਾ ਤੇ 6:30 ਵਜੇ ਆਪਾਂ ਸਾਰੇ ਗੁਰਦੁਆਰਿਆਂ 'ਚ ਜਾਣਾ ਸ਼ੁਰੂ ਕਰ ਦੇਣਾ ਕਿ ਤੂੰ ਮਿੱਠੀ ਰੋਟੀ ਮਿਲ ਜਾਣੀ ਕਿ ਤੂੰ ਪੀਰਾਂ ਦੀ ਜਗ੍ਹਾ ਤੇ ਵੀ ਜਾਂਦੇ ਹੁੰਦੇ ਸੀ ਮੈਂ ਵੀ ਜਾਂਦਾ ਸੀ ਹਰ ਥਰਸਡੇ ਗੁਰਦੁਆਰੇ ਪਤਾਸੇ ਮਿਲਣੇ ਕੜਾਹ ਪ੍ਰਸ਼ਾਦ ਮਿਲਣਾ ਕਿਤੇ ਉਹ ਇੱਕ ਵਾਰ ਮਿੱਠੀਆਂ ਫੁੱਲੀਆਂ ਨੀ ਹੁੰਦੀਆਂ ਮਿੱਠੀਆਂ ਫੁੱਲੀਆਂ ਉਹਨੂੰ ਕੜਾਹ ਚ ਪਰਮਲ ਪਰਮਲ ਉਹਨੂੰ ਕਦੀ ਕੜਾਹ ਚ ਮਿਕਸ ਕਰਕੇ ਖਾਦਾ ਹਾਂਜੀ ਹਾਂਜੀ ਉਹ ਬੜਾ ਮਜ਼ਾ ਆਉਂਦਾ ਹੁੰਦਾ ਸੀ ਉਹ ਲੱਡੂ ਜਿਹਾ ਬਣਾ ਕੇ ਹਣਾ ਲੱਡੂ ਜਿਹਾ ਬਣਾ ਕੇ ਭਾਜੀ ਕੀ ਯਾਦ ਕਰਾਤਾ ਅੱਜ ਤੂੰ ਹਣਾ ਵੇਖਿਆ ਤੈਨੂੰ ਕੁਛ ਕਿੰਨੀ ਕੁਛ ਆਈ ਖੁਸ਼ੀ ਹੋਣੀ ਚਾਹੀਦੀ ਬਸ ਲੰਗਰ ਲੱਗਣਾ ਉਹ ਮਜ਼ਾ ਆਉਂਦਾ ਹੁੰਦਾ ਸੀ ਮੈਂ ਜਦੋਂ ਇੱਥੇ ਆਇਆ ਉਸ ਤੋਂ ਪਹਿਲਾਂ ਪੂਰਾ ਸਾਲ 1.5 ਸਾਲ ਰੋਜ਼ ਰਾਤੀ ਸੇਵਾ ਹੁੰਦੀ ਸੀਗੀ ਦਰਬਾਰ ਸਾਹਿਬ ਸਾਰਾ ਸਾਫ਼ ਕਰਦੇ ਸੀਗੇ 2 ਵਜੇ ਰੋਜ਼ ਰਾਤੀ ਮੈਂ ਜਾਣਾ ਉੱਥੇ ਉਹ ਇੰਨਾ ਮਜ਼ਾ ਉਹ ਨਾਲ ਦੀ ਲਗਾ ਹਾਂਜੀ ਹੁੰਦੀ ਆ ਤੇ ਜਿਹੜਾ ਦੁੱਧ ਨਾਲ ਆਪਾਂ ਸਾਫ਼ ਕਰਦੇ ਸੀਗੇ ਹਾਂਜੀ ਲੱਸੀ ਨਾਲ ਉਹ ਪੀਣਾ ਉਹ ਜਿਹੜਾ ਅੰਮ੍ਰਿਤ ਲੱਗਦਾ ਸੀ ਭਾਵੇਂ ਉਹ ਹੈ ਨਹੀਂ ਹੈ ਜੋ ਵੀ ਹੈ ਉਸ ਟਾਈਮ ਤੇ ਅੰਮ੍ਰਿਤ ਲੱਗਦਾ ਸੀ ਹਾਂਜੀ ਹਾਂ ਉਹਨੂੰ ਮੂੰਹ ਤੇ ਲਾਣਾ ਇੰਨੀ ਠੰਡਕ ਮਿਲਣੀ ਬਹੁਤ ਮਜ਼ਾ ਆਉਂਦਾ ਸੀ ਉਹ ਯਾਰ ਮੈਂ ਹੁਣ ਵੀ ਜੇ ਅੰਮ੍ਰਿਤਸਰ ਜਾਣਾ ਨਾ ਮੈਂ ਦੱਸਿਆ ਮੈਂ ਰਾਤ ਨੂੰ ਜਾਣਾ ਹਾਂਜੀ ਮੈਂ ਦਿਨੇ ਜਾਂਦਾ ਹੀ ਨਹੀਂ ਤੁਹਾਨੂੰ ਉਹਦੇ ਕਰਕੇ ਹੁਣ ਵੀ ਪ੍ਰੋਬਲਮ ਆਉਂਦੀ ਹੈ ਜਿਹੜਾ ਤੁਸੀਂ ਐਨਾਬੋਲਿਕਸ ਲਏ ਆ ਸਭ ਤੋਂ ਜ਼ਿਆਦਾ ਗਲਤ ਗੱਲ ਜਿਹੜੀ ਹੈ ਨਾ ਮਤਲਬ ਹੋਰ ਤਾਂ ਬੜੇ ਨੁਕਸਾਨ ਨੇ ਇੱਕ ਹੋਰ ਬੜਾ ਵੱਡਾ ਨੁਕਸਾਨ ਹੈ ਕਿ ਜਦੋਂ ਆਪਾਂ ਲੈਂਦੇ ਹਾਂ ਨਾ ਆਪਾਂ ਸਾਡੀ ਸਟਰੈਂਥ ਵੱਧਦੀ ਹੈ ਨਾ ਆਪਾਂ ਫੀਲ ਗੁੱਡ ਕਰੀਦਾ ਆਪਾਂ ਸੁਪਰ ਹਿਊਮਨ ਸਾਨੂੰ ਫੀਲ ਹੁੰਦਾ ਹੈ ਨਾ ਘੋੜੇ ਦੀ ਪਾਵਰ ਆ ਜਾਂਦੀ ਸੱਚੀ ਆ ਜਾਂਦੀ ਕਿਉਂਕਿ ਸਾਡੇ ਟੈਸਟੋਸਟੇਰੋਨ ਇੱਦਾਂ ਹੁੰਦਾ ਕਿ ਹੁੰਦੇ ਨਾ ਰੇਂਜ 1500 ਤੱਕ ਹੁੰਦੀ ਮੇਰੇ ਖਿਆਲ ਨਾਲ ਇਹਨਾਂ ਦੀ ਜਿਹੜੀ ਟੈਸਟ 'ਤੇ ਹੁੰਦੀ ਆਈ ਗੈਸ ਜਿੰਨੇ ਕੁ ਮੈਂ ਰਿਪੋਰਟ ਆਪਣੀਆਂ ਦੇਖੀਆਂ ਉਸ ਇੱਦਾਂ ਹੁੰਦਾ ਕਿ 15 ਦੇ ਅੱਗੇ ਨਾ ਇਹਨਾਂ ਨੇ ਇੱਦਾਂ ਲਾਇਆ ਹੁੰਦਾ ਕਿ 15 ਤੋਂ ਉੱਤੇ ਹੀ ਨੇ ਪਤਾ ਨਹੀਂ ਕਿੰਨੇ ਨੇ ਜੇ ਆਪਾਂ ਬਾਹਰੋਂ ਲਈਦੇ ਇੰਨੇ ਕਿਉਂਕਿ ਐਂ ਨਹੀਂ ਕਿ ਤੁਹਾਡੇ ਤੁਸੀਂ 250 ਲਿਤਾ ਅਤੇ ਤੁਹਾਡੀ ਬੋਡੀ ਨੇ 250 ਬਣਾ ਅਤੇ 250 ਲਿਤਾ ਤੁਹਾਡੀ ਬੋਡੀ ਨੇ ਉਹਨੂੰ ਬਹੁਤ ਜ਼ਿਆਦਾ 'ਚ ਕਨਵਰਟ ਕਰਨਾ ਉਹਦੇ ਬਾਅਦ ਤੁਹਾਡੀ ਬੋਡੀ ਆਪਣੇ ਥੋੜ੍ਹੇ ਥੋੜ੍ਹੇ ਬਣਾਉਣੇ ਬੰਦ ਕਰ ਦਿੰਦੀ ਕਈਆਂ ਦੇ ਟੋਟਲੀ ਸ਼ਟ ਹੋ ਜਾਂਦੇ ਅਤੇ ਹੌਲੀ ਹੌਲੀ ਫਿਰ ਰਿਕਵਰ ਹੁੰਦੇ ਜਾਂ ਜੋ ਵੀ ਹੈ ਨਾ ਪਰ ਜਿਹੜਾ ਮੈਂ ਨੁਕਸਾਨ ਤੁਹਾਨੂੰ ਦੱਸਣਾ ਤਾਂ ਨੁਕਸਾਨ ਕੀ ਉਹ ਨੁਕਸਾਨ ਇੱਦਾਂ ਕਿ ਉਦੋਂ ਆਪਾਂ ਸੁਪਰ ਹਿਊਮਨ ਫੀਲ ਕਰੀਦਾ ਉਹਦੇ ਬਾਅਦ ਜਦੋਂ ਆਪਾਂ ਛੱਡੀ ਦੇਣੇ ਨਾ ਉਦੋਂ ਸਾਡੀ ਬੋਡੀ ਜੀ ਆਪ ਨਹੀਂ ਬਣਾਉਣ ਰਹੀ ਉਹ ਵੀ ਆਪਾਂ ਬਾਹਰੋਂ ਵੀ ਛੱਡਤੇ ਮਹੀਨੇ ਕੁ ਤੱਕ ਉਹ ਬੋਡੀ ਦੇ ਅੰਦਰ ਰਹਿੰਦੇ ਨੇ 3 ਕੁ ਹਫ਼ਤਾ ਆਪਣਾ ਜ਼ੋਰ ਦਿਖਾਉਂਦੇ ਨੇ 3-4 ਹਫ਼ਤਾ ਉਹਦੇ ਬਾਅਦ 'ਚ ਪੰਗਾ ਪੈਂਦਾ ਯਾਰ ਮੈਂ ਤਾਂ ਕਮਜ਼ੋਰ ਹੋ ਗਿਆ ਯਾਰ ਮੇਰੇ ਤਾਂ ਫੋਕਸ ਹੀ ਨਹੀਂ ਬਣ ਰਿਹਾ
ਕਿਉਂਕਿ ਹਾਰਮੋਨ ਇੰਬੈਲੈਂਸ ਹੋ ਜਾਂਦਾ ਆਪਣੀ ਈਗੋ ਨਹੀਂ ਸੈਟੀਸਫਾਈ ਹੁੰਦੀ ਪਹਿਲਾਂ ਸ਼ੀਸ਼ੇ 'ਚ ਜਿੱਦਾਂ ਵੇਖਦੇ ਸੀ ਉੱਦਾਂ ਨਹੀਂ ਉਹ ਵੀ ਤਾਂ ਹਾਰਮੋਨ ਇੰਬੈਲੈਂਸ ਵੀ ਹੋ ਜਾਂਦਾ ਨਾ ਈਗੋ ਤਾਂ ਛੱਡ ਹੀ ਦਿਉ ਹੁਣ ਹਾਰਮੋਨਸ ਇੱਕ ਜਿਹੜਾ ਤੁਹਾਡੀ ਬੋਡੀ ਆਪਣਾ ਅੰਦਰੋਂ ਆਪ ਬਣਾਉਣ ਦੀ ਤੁਸੀਂ ਬਾਹਰੋਂ ਲੈਣਾ ਸ਼ੁਰੂ ਕਰਤਾ ਬੋਡੀ ਨੇ ਘੱਟ ਕਰਤਾ ਸ਼ਟ ਕਰਤਾ ਉਹਦੀ ਬਾਹਰੋਂ ਲੈ ਰਹੇ ਉਹ ਬੋਡੀ ਨੇ ਬਣਾਉਣੇ ਬੰਦ ਕਰਤਾ ਹੁਣ ਤੁਸੀਂ ਛੱਡਤਾ ਬੋਡੀ ਨੂੰ ਹੈ ਕਿ ਬਾਹਰੋਂ ਲੈ ਹੀ ਲੈਣਾ ਇਹਨੇ ਫਿਰ ਟਾਈਮ ਲੱਗਦਾ ਉਹਨੂੰ ਫਿਰ ਵਾਪਸ ਆਉਣ 'ਤੇ ਪਰ ਬੰਦੇ ਉਦੋਂ ਤੱਕ ਡਿਪਰੈਸ਼ਨ 'ਚ ਚੱਲ ਜਾਂਦੇ ਹੋਇਆ ਸਾਡਾ ਵੀ ਹੋਇਆ ਸਾਰਾ ਕੰਮ ਸਾਰਾ ਹੁੰਦੀਆਂ ਚੀਜ਼ਾਂ ਸ਼ੁਰੂ ਸ਼ੁਰੂ 'ਚ ਹੁੰਦਾ ਸੀ ਕੀ ਹੋ ਗਿਆ ਦੁਖੀ ਹੋ ਜਾਂਦਾ ਸੀ ਪਰ ਹੌਲੀ ਹੌਲੀ ਸਮਝ ਆਈ ਕਿ ਨਹੀਂ ਇੱਦਾਂ ਨਹੀਂ ਬਾਕੀ ਹਾਂ ਜਿਹਨੂੰ ਨਾਲ ਹੋ ਤੁਹਾਡੀ ਮੈਂਟਲ ਸਟੇਟ ਇੱਕ ਉਹ ਜਿੱਥੇ ਹੈ ਤੁਹਾਡੀ ਉੱਥੇ ਰਹਿਣੀ ਹਾਂਜੀ ਸਹੀ ਗੱਲ ਹੈ ਜੇ ਆਪਾਂ ਲੈਂਦੇ ਪਿਆ ਤਾਂ ਵਿਗੜਦਾ ਪਿਆ ਕੰਮ ਤਾਂ ਉਹ ਇੰਨਾ ਕਿ ਜੇ ਤੁਸੀਂ ਇਹਦੇ ਤੋਂ ਪੈਸੇ ਵੀ ਨਹੀਂ ਬਣਾਉਂਦੇ ਪਏ ਇਹ ਤੋਂ ਕੁਛ ਕਰਦੇ ਵੀ ਨਹੀਂ ਪਏ ਤੁਸੀਂ ਕਿਉਂ ਮੈਂਟਲੀ ਅਪਸੈਟ ਹੋਣਾ ਚਾਹੁੰਦੇ ਹੋ ਜ਼ਿਆਦਾ ਮੈਨੂੰ ਲੱਗਦਾ ਹੈ ਕਿ ਐਜ਼ ਅ ਨੈਚੁਰਲ 1.5 ਆਵਰ ਜਿਮ ਲੱਗਦਾ ਮੈਨੂੰ ਵੀ ਜਦੋਂ ਮੈਂ ਜ਼ਿਆਦਾ 1.5 ਘੰਟਾ ਕਿੱਥੇ 1.5 ਘੰਟਾ ਨਿਕਲਦਾ ਤੇ ਹਾਂ ਬਹੁਤ ਮੈਂ ਹਾਂ ਸਾਰਾ ਕੁਛ ਮੇਰਾ 1.5 ਘੰਟਾ ਲੱਗਦਾ ਸਾਰਾ ਪਾ ਕੇ 1 ਘੰਟੇ ਤੋਂ ਬਾਅਦ ਮੇਰੇ 'ਚ ਨਹੀਂ ਜਾਣ ਹੁੰਦੀ ਕਿ ਮੈਂ ਹੋਰ ਵੇਟ ਲਾਵਾਂ ਕਈ ਮੈਂ ਵੇਖੇ 5-5 ਘੰਟੇ ਲੱਗੇ ਰਹਿੰਦੇ ਮੈਂ ਕਿਹਾ ਤੁਹਾਡੇ ਲਾਈਫ ਦੇ ਇੰਨੇ ਆਵਰਸ ਤੁਸੀਂ ਕਿਉਂ ਖਰਾਬ ਕਰ ਰਹੇ ਹੋ ਹੁਣ ਆਪਾਂ ਪੰਪ ਕਰਨ ਜਾਂਦੇ ਹਾਂ ਉੱਥੇ ਹਾਂ ਪੰਪ ਠੀਕ ਹੈ ਨਾ ਹੁਣ ਕਈ ਵਾਰ ਮੈਂ ਵਰਕਆਊਟ ਲਾਉਣ ਜਾਂਦਾ ਅਤੇ ਮੈਂ ਬਾਈਸੈਪ ਕਰਲ ਦੇ 10 ਸੈੱਟ ਲਾ ਜਾਂਦਾ ਆ ਗਿਆ ਘਰ ਕਈ ਵਾਰ ਮੈਂ ਚੈਸਟ ਡੰਬਲ ਪ੍ਰੈਸ ਡੰਬਲ ਫਲਾਈ ਦੇ 10 ਸੈੱਟ ਲਾ ਜਾਂਦਾ ਵੱਖਰਾ ਵੱਖਰਾ ਜੋ ਮਨ ਕਰਦਾ ਉੱਦਾਂ ਮੈਂ ਕਰਨਾ ਮੈਨੂੰ ਐਵੇਂ ਨਹੀਂ ਹੁੰਦਾ ਕਿ ਅੱਜ ਮੈਨੂੰ ਅੱਜ ਪਤਾ ਹੀ ਨਹੀਂ ਮੈਂ ਅੱਜ ਜਿਮ ਕੀ ਲਾਉਣਾ ਜਾ ਕੇ ਜੋ ਮਨ ਕਰੇਗਾ ਲਾਵਾਂਗਾ ਉਹ ਬਾਕੀ ਹਾਂ ਜਦੋਂ ਕੰਪੈਟੀਟਿਵ ਬੋਡੀ ਬਿਲਡਿੰਗ ਆਉਂਦੀ ਉਦੋਂ ਥੋੜ੍ਹਾ ਲੱਗ ਲੋਕ ਇਹਨਾਂ ਚੀਜ਼ਾਂ 'ਚ ਬੜਾ ਫਸ ਗਏ ਨੇ ਉਹ ਤਾਂ ਮੈਂ ਤੁਹਾਨੂੰ ਕਹਿੰਦਾ ਅੱਗੇ ਕਹਿਣੇ ਕਿ ਬੜੀ ਛੋਟੀ ਚੀਜ਼ ਬਣਾ ਦਿੱਤੀ ਗਈ ਯਾਰ ਇਹਨੂੰ ਜੀ ਇਹ 'ਚ ਮਜ਼ਾ ਲੱਭਣਾ 'ਚ ਦੁੱਖ ਥੋੜ੍ਹਾ ਲੱਭਣੇ ਉਹ ਮੇਰੇ ਮੈਕਰੋਸ ਪੂਰੇ ਨਹੀਂ ਹੋਏ ਯਾਰ ਮੇਰੇ ਮੈਕਰੋਸ ਪੂਰੇ ਨਹੀਂ ਹੋਏ ਉਹ ਮੇਰੀ ਵਰਕਆਊਟ ਰਿੰਗ ਨਹੀਂ ਕਲੋਜ਼ ਹੋਈ ਉੱਥੇ ਇਹ ਚੀਜ਼ਾਂ ਤੋਂ ਥੋੜ੍ਹਾ ਪੈਣਾ ਆਪਾਂ ਵਰਕਆਊਟ ਕਰਨੇ ਪਏ ਆਪਾਂ ਰਿਲੈਕਸ ਰਹੀਏ ਆਪਾਂ ਹੈਲਦੀ ਰਹੀਏ ਰਾਈਟ ਉਹਦੀ ਸਟ੍ਰੈਸ ਲਈ ਜਾਣ ਦਿਓ ਤੁਸੀਂ ਮੈਂਟਲੀ ਤੁਹਾਨੂੰ ਬੜਾ ਫਿੱਟ ਰਹਿਣਾ ਪੈਣਾ ਗੱਲ ਹੈ ਹੀ ਮੈਂਟਲੀ ਦੀ ਹੈ ਗੱਲ ਫਿਜ਼ੀਕ ਜਿੱਦ ਬੋਡੀ ਤੁਹਾਡੀ ਉੱਧਰ ਜਾਏਗੀ ਜਿੱਧਰ ਤੁਹਾਡੀ ਮਾਇੰਡ ਜਾਣੀ ਮੈਨੂੰ ਲੱਗਾ 5 ਘੰਟੇ ਹੋ ਜਾਣੇ ਭਾਜੀ ਭਾਜੀ ਮੈਨੂੰ ਲੱਗਦਾ ਤੁਹਾਨੂੰ ਦੁਬਾਰਾ ਇੱਕ ਐਪੀਸੋਡ ਕਰਾਂਗੇ ਤੇ ਆਪਾਂ ਕਿੰਨੇ ਵਜੇ ਸ਼ੁਰੂ ਕੀਤਾ ਸੀ ਆਈ ਡੋਨਟ ਨੋ ਭਾਜੀ ਬਹੁਤ ਮੈਂ 2 ਵਜੇ ਆਏ ਨਾ 2:15 ਸ਼ੁਰੂ ਕਰਤਾ ਹੁਣ 1.5 ਘੰਟੇ ਹੋ ਗਿਆ ਹਾਂਜੀ ਕਿਸੇ ਨੂੰ ਸੁਣਨਾ 1.5 ਘੰਟੇ ਦਾ ਨਹੀਂ ਭਾਜੀ ਬਹੁਤ ਇੰਟਰਸਟਿੰਗ ਸੀਗਾ ਜਾਂ ਤਾਂ ਅੰਦਰ ਕੋਈ ਕੰਟਰੋਵਰਸੀ ਬੰਦਾ ਪਾਉਂਦਾ ਨਿਕਲੇ ਪਰ ਉਸਨੇ ਇਸਕੇ ਬਾਰੇ ਮੈਂ ਇਹ ਬੋਲਾ ਨਹੀਂ ਨਹੀਂ ਬਹੁਤ ਮਜ਼ਾ ਆਇਆ ਭਾਜੀ ਥੈਂਕ ਯੂ ਸੋ ਮਚ ਨਹੀਂ ਭਾਜੀ ਦੁਬਾਰਾ ਕਰਾਂਗੇ ਜਦੋਂ ਤੁਸੀਂ ਹਾਂਜੀ ਤੇ ਉਹਦੇ 'ਚ ਵੀ ਇੱਕ ਵਾਰੀ ਸਾਨੂੰ 3-4 ਐਪੀਸੋਡ ਕਰਨੇ ਪੈਣੇ ਫਿਰ ਹੋਊਗਾ ਕਲਿੱਪ ਕਲਿੱਪ ਪਾਉਂਦੇ ਛੋਟੇ ਛੋਟੇ ਕਰਕੇ ਵਧੀਆ ਸੀ ਕਿ ਜਦੋਂ ਇੱਕ ਵਾਰ ਸੋਚ ਹੁੰਦੀ ਨਾ ਹਾਂਜੀ ਆਈ ਹੋਪ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ ਸਾਨੂੰ ਤਾਂ ਬਹੁਤ ਮਜ਼ਾ ਆਇਆ ਬਚਪਨ ਦੀਆਂ ਯਾਦਾਂ ਸਾਰੀਆਂ ਤਾਜ਼ੀਆਂ ਹੋ ਗਈਆਂ ਵੈਜ ਅਤੇ ਨੋਨ ਵੈਜ ਡਾਇਟ ਬਾਰੇ ਪਤਾ ਲੱਗਿਆ ਬੋਡੀ ਬਿਲਡਿੰਗ ਬਾਰੇ ਪਤਾ ਲੱਗਿਆ ਐਨਾਬੋਲਿਕਸ ਬਾਰੇ ਪਤਾ ਲੱਗਿਆ ਕਿ ਕਿੰਨੇ ਕੁ ਜ਼ਿਆਦਾ ਨੁਕਸਾਨਦਾਇਕ ਨੇ ਸਾਡੀ ਬੋਡੀ ਵਾਸਤੇ ਜੇ ਤੁਹਾਡੇ ਕਿਸੇ ਨੂਨ ਨੂੰ ਬੋਡੀ ਬਿਲਡਿੰਗ ਬਾਰੇ ਡਾਇਟ ਬਾਰੇ ਐਨਾਬੋਲਿਕਸ ਬਾਰੇ ਨੌਲੇਜ ਚਾਹੀਦੀ ਹੈ ਤਾਂ ਉਹਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਐਂਡ ਪਲੀਜ਼ ਲਾਈਕ ਸ਼ੇਅਰ ਸਬਸਕ੍ਰਾਈਬ ਔਨ ਆਰ ਚੈਨਲ This is CanCast by Sohang Rajput. See you in the next video.